ਲੈਸੈ ਜਿੰਦ ਕੋ ਆਓ ਕਰ ਆਸਨ ਡਿਠੋ ਜਾਓ ਕਰ ਆਸਨ ਡਿਠੋ ਜਾਓ। ਪੌੜੀ ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ ਦੁਏ ਕੁਦਰਤ ਸਾਜੀਏ ਕਰ ਆਸਨ ਡਿਠੋ ਚਾਓ। ਦਾਤਾ ਕਰਤਾ ਆਪ ਤੂੰ ਤੁਸ ਦੇ ਵੇ ਕਰੇ ਪਸਾਓ ਤੂੰ ਜਾਣੋ ਸੱਸੇ ਦੇ ਲੈਸਨ ਜਿੰਦ ਕਵਾਓ ਕਰ ਆਸਨ ਡਿਠੋ ਚਾਓ ਕਰ ਆਸਨ ਡਿਠੋ ਚਾਓ। ਹਰ ਪ੍ਰੇਮ ਬਾਣੀ ਮਨ ਮਾਰਿਆ ਅਣਿਆ ਲੈ ਅਣਿਆ ਰਾਮ ਰਾਜੇ ਜਿਸ ਲਾਗੇ ਪੀਰ ਪੀਰਮ ਕੀ ਸੋ ਜਾਣੈ ਜਰੀਆ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ ਜਨ ਨਾਨਕ ਸਤਿਗੁਰ ਮੇਲ ਹਰ ਜਨ ਨਾਨਕ ਸਤਿਗੁਰ ਮੇਲ ਹਰ ਜਗਤ ਉਤਰ ਤਰਿਆ ਜਗਤ ਉਤਰ ਤਰਿਆ। ਸ਼ਲੋਕ ਮਹਲਾ ਪਹਿਲਾ। ਸੱਚੇ ਤੇਰੇ ਖੰਡ ਸੱਚੇ ਬ੍ਰਹਮਣ ਸੱਚੇ ਤੇਰੇ ਲੋ ਸੱਚੇ ਆਕਾਰ ਸੱਚੇ ਤੇਰੇ ਕਰਨੇ ਸਰ ਵਿਚਾਰ ਸੱਚਾ ਤੇਰਾ ਅਮਰ ਸੱਚਾ ਦੀਵਾਨ ਸੱਚਾ ਤੇਰਾ ਹੁਕਮ ਸੱਚਾ ਫਰਮਾਨ ਸੱਚਾ ਤੇਰਾ ਕਰਮ ਸੱਚਾ ਨਿਸ਼ਾਨ ਸੱਚੇ ਤੁਧੀ ਆਖੇ ਲੱਖ ਕਰੋੜ ਸੱਚੇ ਸਭ ਤਾਣ ਸੱਚੇ ਸਭ ਜੋਰ ਸੱਚੀ ਤੇਰੀ ਸਿਫਤ ਸੱਚੀ ਸਾਲਾ ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ ਨਾਨਕ ਸਤਿ ਸੱਚ ਜੋ ਮਰ ਜਮੇ ਸੋ ਕਚ ਨਿਕਚ ਮਹਲਾ ਪਹਿਲਾ। ਵੱਡੀ ਵਡਿਆਈ ਜਾਂ ਵੱਡਾ ਨਾਉ ਵੱਡੀ ਵਡਿਆਈ ਜਾਂ ਸਚਨਿਆ ਵੱਡੀ ਵਡਿਆਈ ਜਾਣੇ ਚਲ ਥਾਓ ਵੱਡੀ ਵਡਿਆਈ ਜਾਣੇ ਲਾਓ ਵੱਡੀ ਵਡਿਆਈ ਪੂਜੈ ਸਭ ਭਾਓ ਵੱਡੀ ਵਡਿਆਈ ਜਾਂ ਪੁੱਛਣਾ ਦਾਤ ਵੱਡੀ ਵਡਿਆਈ ਜਾਂ ਆਪੇ ਆਪ ਨਾਨਕ ਕਾਰ ਨ ਕਥਨੇ ਜਾਏ ਕੀਤਾ ਕਰਨਾ ਸਰਬ ਰਜਾਏ ਮਹਲਾ ਦੂਜਾ। ਇਹ ਜਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿਚਵਾਸ ਇਕ ਨਾ ਹੁਕਮ ਸਮਾਇ ਲੈ ਇਕ ਨਾ ਹੁਕਮੇ ਕਰੇ ਵਿਨਾਸ਼ ਇਕ ਨਾ ਪਾਣੇ ਕੱਢ ਲੈ ਇਕ ਨਾ ਮਾਇਆ ਵਿੱਚ ਨਿਵਾਸ ਇਹ ਪਿਆਕ ਨ ਜਾਪਈ ਜੇ ਕਿਸੇ ਆਣੇ ਰਾਓ ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪਰਗਾਸ ਪੜਿ ਨਾਨਕ ਜੀ ਉਪਾਏ ਕੈ ਲਿਖਣਾ ਵੈ ਧਰਮ ਬਹਾਲੇ ਅਤੇ ਸੱਚੇ ਸੱਚ ਨਿਬੜੈ ਜੁਨ ਵਖ ਕਟੇ ਜਜਮਾਲਿਆ ਖਾਨ ਪਾਣ ਕੁੜਿਆ ਮੋਹ ਕਾਲੈ ਦੋਜਕ ਚਲ ਤੇਰੇ ਨਾਲ ਤਿਸ ਜਿਨ ਗਏ ਹਾਰ ਗਏ ਸੇ ਠਗਨ ਵਾਲਿਆ ਲਿਖਣਾ ਵੇ ਧਰਮ ਬਹਾਲਿਆ ਧਰਮ ਬਹਾਲਿਆ ਧਰਮ ਬਹਾਲਿਆ। ਪੌੜੀ ਨਾਨਕ ਜੀ ਉਪਾਏ ਕਾ ਲਿਖਣਾ ਮੈਂ ਧਰਮ ਬਹਾਲਿਆ ਉੱਥੇ ਸੱਚੇ ਹੀ ਸੱਚ ਨਿਬੜੇ ਚਨ ਵਖ ਕੱਢੇ ਜਜਮਾਲਿਆ ਥਾਉ ਨਾ ਪਾਇਨ ਕੂੜਿਆ ਮੁਕਾਲੇ ਦੋ ਜਗ ਚਾਲਿਆ ਤੇਰੇ ਨਾਏ ਦਿੱਤੇ ਸੇ ਜਿਨ ਗਏ ਹਾਰ ਗਏ ਸੇ ਠੱਗਣ ਵਾਲਿਆ ਲਿਖ ਨਾਵੇਂ ਧਰਮ ਬਹਾਲਿਆ ਲਿਖ ਨਾਵੇਂ ਧਰਮ ਬਹਾਲਿਆ। ਹਮ ਰਖਮੋ ਗਦ ਸ਼ਰਣਾਗਤੀ ਮਿਲ ਗੋਬਿੰਦ ਰੰਗਾ ਰਾਮ ਰਾਜੇ ਗੁਰਪੁਰੈ ਹਰ ਪਾਇਆ ਹਰ ਭਗਤ ਇਕ ਮੰਗਾ ਮੇਰਾ ਮਨ ਤਨ ਸ਼ਬਦ ਵਿਗਾਸਿਆ ਜਪ ਅਨੰਤ ਤਰੰਗਾ ਮਿਲ ਸੰਤ ਜਨਾ ਹਰ ਪਾਇਆ ਮਿਲ ਸੰਤ ਜਨਾ ਹਰ ਪਾਇਆ ਨਾਨਕ ਸਤ ਸੰਗਾ ਸਤ ਸੰਗਾ। ਸ਼ਲੋਕ ਮਹਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨਾਗੇ ਫਨੇ ਜੰਤ ਵਿਸਮਾਦ ਪੌਣ ਵਿਸਮਾਦ ਪਾਣੀ ਵਿਸਮਾਦ ਅਗਨੀ ਖੇਡੀ ਬਿਡਾੜੀ ਵਿਸਮਾਦ ਧਰਤੀ ਵਿਸਮਾਦ ਖਾਣੀ ਵਿਸਮਾਦ ਸਾ ਲਗੇ ਪ੍ਰਾਣੀ
विस्माद संजोग विस्माद विजोग विस्माद पुख विस्माद भोग विस्माद स्मित विस्माद सलाह विस्माद उजड़ विस्माद रा विस्माद नड़े विस्माद दूर विस्माद के हाथ राजू वे उड़ान रहा विस्माद नानक पूजन पूरे भाग महला पहला। ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖਸਾਰ ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਵ ਆਕਾਰ ਕੁਦਰਤ ਵੇਦ ਪ੍ਰਾਣ ਕਦੇਪਾ ਕੁਦਰਤ ਸਰਵ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਵ ਪਿਆਰ ਕੁਦਰਤ ਜਾਤੀ ਜਿਨਸੇ ਰੰਗੀ ਕੁਦਰਤ ਜੀ ਜਹਾਨ ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਿਮਾਨ ਕੁਦਰਤ ਪਵਨ ਬਾਣੀ ਬਸੰਤਰ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਹੀਂ ਪਾਕ ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾ ਕੋ ਧਾਗ ਪੜਿਆ ਬਿਨ ਭੋਗ ਭੋਗ ਕੈ ਹੋਏ ਪਸਵੜ ਪੌਰ ਸਿਧਾਇਆ ਬਟਾ ਹੋਵਾ ਦੁਨੀ ਦਾ ਕਲ ਸੰਗਲ ਤਤ ਜਲਾਇਆ ਬਿਕਰਨ ਕਿਰਤ ਵਾਚੀਐ ਮੈਂ ਲੇਖਾ ਹਰ ਸਮਝਾਇਆ ਥਣ ਹੋਇ ਪੰਦਈ ਹੁਣ ਸੁਣੀਐ ਪਿਆਰ ਆਇਆ ਮਨ ਅੰਤੇ ਜਨਮ ਗਵਾਇਆ ਜਨਮ ਗਵਾਇਆ ਜਨਮ ਗਵਾਇਆ। ਪੌੜੀ ਆਪੀ ਨੇ ਭੋਗ ਭੋਗ ਕੇ ਹੋਏ ਪਸਮਣ ਭੌਰ ਸਦਾਇਆ ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ ਅੱਗਾ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ ਥਾਉ ਨਾ ਹੋਵੇ ਪਾਉਂਦੀ ਹੁਣ ਸੁਣਿਆ ਕਿਆ ਰੁਆਇਆ ਮਨ ਅੰਧਾ ਜਨਮ ਗਵਾਇਆ ਮਨ ਅੰਧਾ ਜਨਮ ਗਵਾਇਆ। ਦੀਨ ਦਇਆ ਸੁਨ ਬੇਨਤੀ ਦੀਨ ਦਇਆ ਸੁਨ ਬੇਨਤੀ ਹਰ ਪ੍ਰਭ ਹਰ ਰਾਇਆ ਰਾਮ ਰਾਜੇ ਹਰ ਪ੍ਰਭ ਹਰ ਰਾਇਆ ਰਾਮ ਰਾਜੇ ਹੋ ਮੰਗੋ ਸ਼ਰਨ ਹਰ ਨਾਮ ਕੀ ਹੋ ਮੰਗੋ ਸ਼ਰਨ ਹਰ ਨਾਮ ਕੀ ਹਰ ਹਰ ਮੁਖ ਪਾਇਆ ਹਰ ਹਰ ਮੁਖ ਪਾਇਆ ਭਗਤ ਵਸ਼ਲ ਹਰ ਬਿਰਦ ਹੈ ਹਰ ਲਾਜ ਰਖਾਇਆ ਜਨ ਨਾਨਕ ਸ਼ਰਣਾਗਤੀ ਜਨ ਨਾਨਕ ਸ਼ਰਣਾਗਤੀ ਹਰ ਨਾਮ ਤਰਾਇਆ ਸ਼ਲੋਕ ਮਹਲਾ ਪਹਿਲਾ। ਪੈ ਵਿੱਚ ਪਵਨ ਬਹਿ ਸਦਵਾਓ ਪੈ ਵਿੱਚ ਚੱਲੇ ਲਖ ਦਰਿਆ ਪੈ ਵਿੱਚ ਗਗਨ ਕਟੇ ਵੇਗਾਰ ਪੈ ਵਿੱਚ ਧਰਤੀ ਦਬੀ ਪਾਰ ਪੈ ਵਿੱਚ ਇੰਦ ਫਿਰੇ ਸਿਰ ਪਾਰ ਪੈ ਵਿੱਚ ਰਾਜਾ ਧਰਮ ਦੁਆਰ ਪੈ ਵਿੱਚ ਸੂਰਜ ਪੈ ਵਿੱਚ ਚੰਦ ਕਹੋ ਕਰੋੜੀ ਚਲਤ ਨਾ ਅੰਤ ਪੈ ਵਿੱਚ ਸਿਧ ਬੁਸਰਨਾਥ ਪੈ ਵਿੱਚ ਆਡਾਨੀ ਆਕਾਸ਼ ਪੈ ਵਿੱਚ ਜੋਤ ਮਾਵੇ ਸੂਰ ਪੈ ਵਿੱਚ ਆਵੇ ਜਾਵੇ ਪੂਰ ਸਗਲਿਆ ਪਉ ਲਿਖਿਆ ਸਰਲੇ ਨਾਨਕ ਨਿਰਭਉ ਨਿਰੰਕਾਰ ਸਚ ਏਕ ਮਹਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ ਕੇਤੀਆਂ ਕਨ ਕਹਾਣੀਆਂ ਕੇਤੇ ਵੇਦ ਵਿਚਾਰ ਕੇਤੇ ਨੱਚੇ ਮੰਗਤੇ ਗਿੜਮੁੜ ਤਾਲ ਬਾਜ਼ਾਰੀ ਬਾਜ਼ਾਰ ਮੈਂ ਹਾਏ ਕਢੈ ਬਾਜ਼ਾਰ ਗਾਵੇ ਰਾਜੇ ਰਾਣੀਆਂ ਬੋਲੇ ਹਾਲ ਪਤਾ ਲੱਖ ਟੱਕਿਆਂ ਕੇ ਮੁੰਦੜੇ ਲੱਖ ਟੱਕਿਆਂ ਕੇ ਹਾਰ ਜਿਤਨ ਪਾਈਐ ਨਾਨਕਾ ਸੇ ਤਨ ਹੋਵੇ ਛਾਰ ਗਿਆਨ ਨ ਗਲੀ ਢੂੰਡਿਆ ਕਤਨਾ ਕਰੜਾ ਸਾਰ ਕਰਮ ਮਿਲੈ ਤਾਂ ਪਾਈਐ ਹੋਰ ਹਕਮਤ ਹੁਕਮ ਖਵਾਰ ਪੋੜੀ ਨਦਰ ਕਰੇ ਜੇ ਆਪਣੀ ਤਾਨਤ ਲਈ ਸਤਿਗੁਰ ਪਾਇਆ ਜਬਤ ਜਨ ਭ੍ਰਮਿਆ
ਤਾਂ ਸਤਿਗੁਰ ਸ਼ਬਦ ਸੁਣੈ ਸਤਿਗੁਰ ਜੇ ਵਰਦਾਤਾ ਕੋ ਨਹੀਂ ਸਭ ਸੁਣਿਓ ਲੋਕ ਸਭਾ ਸਤਿਗੁਰ ਮਿਲੇ ਸੱਚ ਪਾਇਆ ਜਿਨ ਵਿੱਚੋਂ ਆਪ ਗਵਾਇਆ ਜਿਨ ਸਚੋ ਸੱਚ ਬੁਝਾਇਆ ਸੱਚ ਬੁਝਾਇਆ ਸੱਚ ਬੁਝਾਇਆ। ਪੌੜੀ ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਇਹ ਜੀਉ ਬੋਤੇ ਜਨਮ ਭਰਮਿਆ ਤਾਂ ਸਤਿਗੁਰ ਸ਼ਬਦ ਸੁਨਾਇਆ। ਸਤਿਗੁਰ ਜੇਵੜ ਦਾਤਾ ਕੋ ਨਹੀਂ ਸਭ ਸੁਣਿਓ ਲੋਕ ਸੁਭਾਇਆ। ਸਤਿਗੁਰ ਮਿਲਿਏ ਸੱਚ ਪਾਇਆ ਜਿਨ ਵਿੱਚੋਂ ਆਪ ਗਵਾਇਆ। ਜਿਨ ਸੱਚੋ ਸੱਚ ਬੁਝਾਇਆ ਜਿਨ ਸੱਚੋ ਸੱਚ ਬੁਝਾਇਆ। ਹਰ ਰਾਮ ਨਾਮ ਜਪ ਲਾਹਾ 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 ਹਰ ਰਾਮ ਨਾਮ ਜਪ ਲਾਹਾ। ਗਤ ਪਾਵੇ ਸੁਖ ਸਹਿਜ ਅਨੰਦਾ ਸਦਾ ਆਨੰਦ ਰਹਿ ਦਿਨ ਰਾਤੀ ਗੁਣਵੰਤਿਆ ਪਾਚਾਰ ਮਹੱਲਾ ਪਹਿਲਾ। ਮਿੱਟੀ ਮੁਸਲਮਾਨ ਕੀ ਪੇੜਾ ਪੇ ਕੁਮਿਆ ਘੜ ਭਾਂਡੇ ਟਕੀਆਂ ਜਲਦੀ ਕਰੇ ਪੁਕਾਰ ਜਲ ਜਲ ਰੋਵੇ ਬਪੜੀ ਝੜ ਝੜ ਪਵੇ ਅੰਗਿਆ ਜਿਨ ਕਰਤੈ ਕਾਰਨ ਕੀਆ ਸੋ ਜਾਣੈ ਕਰ ਤਾਰ ਪੋੜੀ ਬਿਨ ਸਤਿਗੁਰ ਕਿਨੇ ਨਾ ਪਾਇਓ ਬਿਨ ਸਤਿਗੁਰ ਕਿਨੇ ਨਾ ਪਾਇਆ ਸਤਿਗੁਰ ਵਿੱਚ ਰੱਖਿਓ ਕਰ ਪ੍ਰਗਟ ਆਪ ਸੁਣਾਏ ਸਤਿਗੁਰ ਮਿਲਿਆ ਸਦਾ ਮੁਕਤ ਹੈ ਜਿਨ ਵਿੱਚੋਂ ਮੋਹ ਚੁਕਾਇਆ ਮੇ ਵਿਚਾਰ ਹੈ ਜਿਨ ਸੱਚੇ ਸੋ ਚਿਤ ਲਾਇਆ ਜਗ ਜੀਵਨ ਦਾਤਾ ਪਾਇਆ ਦਾਤਾ ਪਾਇਆ ਦਾਤਾ ਪਾਇਆ। ਗੁਰਮੁਖ ਪਿਆਰੇ ਆਏ ਮਿਲ ਮੈਂ ਚੇਰੀ ਵਿਛੁਨੇ RAM ਰਾਜੇ ਮੇਰਾ ਮਨ ਤਨ ਬਹੁਤ ਬੈਰਾਗਿਆ ਹਰ ਨੈਣ ਰਸ ਪਿੰਨੇ ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮਨੇ ਹਉ ਮੂਰਖ ਕਰੈ ਲਾਈਆ ਨਾਨਕ ਹਰ ਕੰਮੇ ਹਰ ਕੰਮੇ ਹਰ ਕੰਮੇ। ਸ਼ਲੋਕ ਮਹਲਾ ਪਹਿਲਾ। ਹਾਂ ਵਿੱਚ ਆਇਆ ਹਾਂ ਵਿੱਚ ਗਿਆ ਹਾਂ ਵਿੱਚ ਜੰਮਿਆ ਹਾਂ ਵਿੱਚ ਮੁਆ ਹਾਂ ਵਿੱਚ ਦਿੱਤਾ ਹਾਂ ਵਿੱਚ ਲਿਆ ਹਾਂ ਵਿੱਚ ਛੱਟਿਆ ਹਾਂ ਵਿੱਚ ਗਿਆ ਹਾਂ ਵਿੱਚ ਸਚਿਆਰ ਕੁੜਿਆਰ ਹਾਂ ਵਿੱਚ ਪਾਪ ਪੁੰਨ ਵਿਚਾਰ ਹਾਂ ਵਿੱਚ ਨਰਕ ਸੁਰਗ ਅਵਤਾਰ ਹਾਂ ਵਿੱਚ ਹੱਸੇ ਹਾਂ ਵਿੱਚ ਰੋਵੇ ਹਾਂ ਵਿੱਚ ਭਰੀਏ ਹਾਂ ਵਿੱਚ ਧੋਵੇ ਹਾਂ ਵਿੱਚ ਜਾਤੀ ਜਿਨਸੀ ਖੋਵੇ ਹਾਂ ਵਿੱਚ ਮੂਰਖਾਂ ਵਿੱਚ ਸਿਆਣਾ ਮੋਖ ਮੁਕਤ ਕੀ ਸਾਰ ਨਾ ਜਾਣਾ ਹਾਂ ਵਿੱਚ ਮਾਇਆ ਹਾਂ ਵਿੱਚ ਆਇਆ ਹਾਂ ਮੈਂ ਕਰ ਕਰ ਜੰਤੁ ਪਾਇਆ ਹਾਂ ਮੈਂ ਬੂਝੈ ਤਾਂ ਦਰ ਸੁਝੈ ਗਿਆਨ ਵਿਹੂਣਾ ਕਤ ਕਤ ਰੁਝੈ ਨਾਨਕ ਹੁਕਮ ਲਿਖਿਆ ਲੇ ਜਿਹਾ ਵਿਖੈ ਤੇਹਾ ਵੇਖ ਮਹੱਲਾ ਦੂਜਾ। ਹਉ ਮੈਂ ਹਾ ਜਾਤ ਹੈ ਹਉ ਮੈਂ ਕਰਮ ਕਮਾਹੇ ਹਉ ਮੈਂ ਬੰਦਨਾ ਫਿਰ ਜੋ ਨਹੀਂ ਪਾਹੇ ਹਉ ਮੈਂ ਕਿਥੋਂ ਉਪਜੈ ਕਿ ਸੰਜਮੇ ਜਾਏ ਹਉ ਮੈਂ ਹੁਕਮੈ ਪੈ ਕਿਰਤ ਫਿਰਾਹੇ ਹਉ ਮੈਂ ਦਿਰਗ ਰੋਗ ਹੈ ਦਾਰੂ ਪੀ ਸਮਾਏ ਕਿਰਪਾ ਕਰੇ ਜੇ ਆਪਣੀ ਤਾ ਗੁਰ ਕਾ ਸ਼ਬਦ ਕਮਾਏ ਨਾਨਕ ਕਹੈ ਸੁਨੋ ਜਨੋ ਇਤ ਸੰਜਮ ਦੁਖ ਜਾਏ ਬੋੜੀ ਸੇਵ ਕਿਤ ਸੰਤੋਖਈ ਜਿਨ ਸੱਚੋ ਸੱਚ ਤੇ ਆਇਓ ਨਿਮਨ ਦਾ ਪਹਿਲਾ ਰੱਖਿਓ ਕਰ ਸੁਕ੍ਰਿਤ ਧਰਮ ਕਮਾਇਓ ਨੀ ਦੁਨੀਆ ਥੋੜੇ ਬੰਦਨਾ ਧਨ ਪਾਣੀ ਥੋੜਾ ਖਾਇਆ ਬਖਸ਼ੀ ਅਗਲਾ ਦੇਵੇ ਚੜ੍ਹੇ ਸਵਾਇਆ ਵਟ
ਗੁਰ ਅੰਮ੍ਰਿਤ ਪਿਲਨੀ ਦੇ ਹੋਰੀ ਅੰਮ੍ਰਿਤ ਪੁਰ ਕੇ RAM ਰਾਜੇ ਜਿਨਾ ਗੁਰਬਾਣੀ ਮਨ ਪਾਇਆ ਅੰਮ੍ਰਿਤ ਛਕ ਛਕੇ ਗੁਰ ਤੁਠੇ ਹਰ ਪਾਇਆ ਜੋ ਕੇ ਧੱਕ ਧੱਕੇ ਹਰ ਜਨ ਹਰ ਹਰ ਹੋਇਆ ਹਰ ਜਨ ਹਰ ਹਰ ਹੋਇਆ ਨਾਨਕ ਹਰ ਇਕੇ ਹਰ ਇਕੇ ਸ਼ਲੋਕ ਮਹਲਾ ਪਹਿਲਾ ਪੁਰਖਾ ਬਿਰਖਾ ਤੀਰਥਾਂ ਤੱਟਾਂ ਮੇਗਾ ਖੇਤਾਂ ਦੀਪਾਂ ਲੋਆ ਮੰਡਲਾਂ ਖੰਡਾ ਵਰ ਭੰਡਾ ਅੰਡਜ ਜੇਰਿਤ ਪਜਾ ਖਾਣੀ ਸੇ ਤਜਾ ਸੋ ਮਿਤ ਜਾਣੇ ਨਾਨਕਾ ਸਰਾ ਮੇਰਾ ਜਨਤਾ ਨਾਨਕ ਜੰਤ ਉਪਾਇ ਕੇ ਸੰਭਾਲੇ ਸਭਨਾ ਜਿਨ ਕਰਤੇ ਕਰਣਾ ਕੀਆ ਚਿੰਤਾ ਭੇ ਕਰਨੀਤਾ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਤਿਸ ਦੁਆਰੀ ਸਵਸਤਿਸ ਤਿਸ ਦੀਵਾਨ ਅਪਗ ਨਾਨਕ ਸੱਚੇ ਨਾਮ ਕਿਆ ਟਿਕਾ ਕਿਆ ਤਗ ਮਹਲਾ ਪਹਿਲਾ ਲਖ ਨੇਕੀਆਂ ਚੰਗਿਆਈਆਂ ਲਖ ਪੁਨਾ ਪ੍ਰਵਾਨ ਲਖ ਤਪ ਉਪਰ ਤੀਰਥਾਂ ਸਹਿ ਜੋਗ ਬਿਬਾਨ ਲਖ ਸੂਰਤਨ ਸੰਗਰਾਮ ਰਣ ਮੈਂ ਛੁਟੈ ਪ੍ਰਾਨ ਲਖ ਸੁਰਤੇ ਲਖ ਗਿਆਨ ਧਿਆਨ ਪੜਿਐ ਪਾਠ ਪੁਰਾਨ ਜਿਨ ਕਰਤੈ ਕਰਨਾ ਕੀਆ ਲਿਖਿਆ ਬਨ ਜਾਨ ਨਾਨਕ ਨਾਨਕ ਮਤੀ ਮਿਥਿਆ ਕਰਮ ਸਚਾ ਨੇ ਜਾਣ ਪੋੜੀ ਸੱਚਾ ਸਭ ਏਕ ਤੂੰ ਜਿਨ ਸਚੋ ਸਚ ਵਰਤਾਇਆ ਜਿਤ ਤਿਸ ਮਿਲੈ ਸਚ ਤਿੰਨੀ ਸਚ ਕਮਾਇਆ ਸਤਿਗੁਰ ਮਿਲੇ ਸਚ ਪਾਇਆ ਜਿਨ ਕੇ ਹਿਰਦੈ ਸਚ ਵਸਾਇਆ ਮੂਰਖ ਸਚ ਨ ਜਾਣਨੀ ਮਨ ਮੁਖੀ ਜਨਮ ਗਵਾਇਆ ਵਿੱਚ ਦੁਨੀਆ ਕਾਹੇ ਆਇਆ ਕਾਹੇ ਆਇਆ ਕਾਹੇ ਆਇਆ ਪੌੜੀ ਸੱਚਾ ਸਾਹਿਬ ਏਕ ਤੂੰ ਜਿਨ ਸੱਚੇ ਸੱਚ ਵਰਤਾਇਆ ਜਿਸ ਤੂੰ ਦੇ ਤਿਸ ਮਿਲੇ ਸੱਚ ਤਤ ਨਹੀਂ ਸੱਚ ਕਮਾਇਆ ਸਤਿਗੁਰ ਮਿਲੇ ਸੱਚ ਪਾਇਆ ਜਿਨ ਕੇ ਹਿਰਦੈ ਸੱਚ ਵਸਾਇਆ ਮੂਰਖ ਸੱਚ ਨਾ ਜਾਣਨੀ ਮਨ ਮੁਖੀ ਜਨਮ ਗਵਾਇਆ ਵਿੱਚ ਦੁਨੀਆ ਕਾਹੇ ਆਇਆ ਵਿੱਚ ਦੁਨੀਆ ਕਾਹੇ ਆਇਆ ਮਰਤਾ ਮਰਤਾ ਜਗ ਮੁਆ ਕਬੀਰ ਮਰਤਾ ਮਰਤਾ ਜਗ ਮੁਆ ਮਰਤਾ ਮਰਤਾ ਜਗ ਮੁਆ ਕਬੀਰ ਮਰਤਾ ਮਰਤਾ ਜਗ ਮੁਆ ਮਰ ਪੇ ਨਾ ਜਾਣੈ ਮਰ ਤੇ ਨਾ ਜਾਣੈ ਕੋਏ ਮਰਤਾ ਮਰਤਾ ਜਗ ਮੁਆ ਕਬੀਰ ਮਰਤਾ ਮਰਤਾ ਜਗ ਮੁਆ ਮਰਤਾ ਮਰਤਾ ਜਗ ਮੁਆ ਜਗ ਜਗ ਮੁਆ ਮਰਤਾ ਮਰਤਾ ਜਗ ਮੁਆ ਕਬੀਰ ਮਰਤਾ ਮਰਤਾ ਜਗ ਮੁਆ ਮਰਤਾ ਮਰਤਾ ਜਗ ਮੁਆ ਮਰਤਾ ਮਰਤਾ ਜਗ ਮੁਆ ਜਗ ਮੁਆ ਜਗ ਮੁਆ
ਐਸੀ ਮਰਣੀ ਜੋ ਮਰੇ, ਐਸੀ ਮਰਣੀ ਜੋ ਮਰੇ, ਐਸੀ ਮਰਨੀ ਜੋ ਬਜੈ, ਜੋ ਮਰੇ, ਜੋ ਮਰੇ, ਐਸੀ ਮਰਨੀ ਜੋ ਮਰੇ, ਐਸੀ ਮਰਨੀ ਜੋ ਮਰੇ, ਐਸੀ ਮਰਣੀ ਜੋ ਮਰੇ, ਐਸੀ ਐਸੇ ਐਸੀ ਮਰਣੀ ਜੋ ਮਰੇ, ਐਸੀ ਮਰਣੀ ਜੋ ਮਰੇ, ਐਸੀ ਮਰਣੀ ਜੋ ਮਰੇ, ਐਸੀ ਮਰਨੀ ਜੋ ਮਰੇ, ਐਸੀ ਮਰਨੀ ਜੋ ਮਰੇ, ਜੋ ਮਰੇ, ਐਸੀ ਮਰਨੀ ਜੋ ਮਰੇ, ਐਸੀ ਮਰਣੀ ਜੋ ਮਰੇ, ਐਸੀ ਮਰਣੀ ਮਰਣੀ ਐਸੀ ਮਰਣੀ ਜੋ ਮਰੇ, ਐਸੀ ਮਰਣੀ ਜੋ ਮਰੇ, ਐਸੀ ਮਰਣੀ ਜੋ ਮਰੇ, ਐਸੀ ਮਰਣੀ ਜੋ ਮਰੇ, ਬੋਰ ਨਾ ਮਰਨਾ ਹੋਏ, ਐਸੀ ਮਰਣੀ ਜੋ ਮਰੇ, ਬੋਰ ਨਾ ਮਰਨਾ ਹੋਏ, ਐਸੀ ਮਰਣੀ ਜੋ ਮਰੇ, ਐਸੀ ਮਰਣੀ ਜੋ ਮਰੇ, ਐਸੀ ਮਰਣੀ, ਐਸੀ ਮਰਣੀ ਜੋ ਮਰੇ, ਐਸੀ ਮਰਣੀ ਜੋ ਮਰੇ, ਐਸੀ ਮਰਣੀ, ਐਸੀ ਮਰਣੀ ਜੋ ਮਰੇ, ਬੋਰ ਨਾ ਮਰਨਾ ਹੋਏ, ਬੋਰ ਨਾ ਮਰਨਾ ਹੋਏ, ਬੋਰ ਨਾ ਮਰਨਾ ਹੋਏ, ਐਸੀ ਮਰਣੀ ਜੋ ਮਰੇ, ਬੋਰ ਨਾ ਮਰਨਾ ਹੋਏ, ਮਰਤਾ ਮਰਤਾ ਜਗ ਮੁਆ ਕਵੀ, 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 ਮਰ ਬਿਨਾ ਜਾਣੈ ਕੋਇ, ਮਰ ਬਿਨਾ ਜਾਣੈ ਓਏ, ਮਰਤਾ ਮਰਤਾ ਜਗ ਮੁਆ ਕਵੀ, ਮਰਤਾ ਮਰਤਾ ਜਗ ਮੁਆ ਕਵੀ, ਮਰਤਾ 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 ਜਗ ਮੁਆ, ਜਗ ਮੁਆ, ਜਗ ਮੁਆ। ਆਸਾ ਮਹਲਾ ਚੌਥਾ। ਤਨ ਤਨ ਰਾਮਦਾਸ ਗੁਰ ਮਹਾਰਾਜ। ਹਰ ਅੰਮ੍ਰਿਤ ਭਗਤ ਭੰਡਾਰ ਹੈ। ਹਰ ਅੰਮ੍ਰਿਤ ਭਗਤ ਭੰਡਾਰ ਹੈ। ਗੁਰ ਸਤਿਗੁਰ ਵਾਸੇ ਰਾਮ ਰਾਜੇ, ਗੁਰ ਸਤਿਗੁਰ ਸੱਚਾ ਪਾਤਸ਼ਾਹ ਹੈ। ਸਿੱਖ ਦੇ ਹਰ ਰਾਸੇ, ਤਨ ਤਨ ਵਣਜਾਰਾ ਵਣਜ ਹੈ। ਗੁਰ ਸ਼ਾਹ
ਖਾਸੇ ਜਨ ਨਾਨਕ ਗੁਰ ਤਿਨਿ ਪਾਇਆ। ਸ਼ਲੋਕ ਮਹਲਾ ਪਹਿਲਾ। ਪੜ ਪੜ ਗੱਡੀ ਲੱਦੀਏ, ਪੜ ਪੜ ਭਰੀਏ ਸਾਥ, ਪੜ ਪੜ ਬੇੜੀ ਪਾਈਏ, ਪੜ ਪੜ ਗੜੀਏ ਕਾ, ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਥ, ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ। ਨਾਨਕ ਲਿਖੇ ਇੱਕ ਗੱਲ, ਹੋਰ ਹਉਮੈ ਚਖਣਾ। ਚਾਪ ਮਹਲਾ ਪਹਿਲਾ। ਲਿਖ ਲਿਖ ਬੜਿਆ ਤੇ ਤਾਕੜਿਆ ਬੋ ਤੀਰਥ ਭਵਿਆ ਤੇ ਤੋ ਲਵਿਆ। ਉਹ ਬੇਕੀਆ ਦੇਹੀ ਦੁਖ ਦੀਆ ਸੋ ਵੇਜ ਆਪਣਾ ਕੀਆ। ਅੰਨ ਨਾ ਖਾਇਆ ਸਦ ਗਵਾਇਆ, ਬੋਧ ਪਾਇਆ ਦੂਜਾ ਭਾਇਆ। ਬਸਤਰ ਨਾ ਪਹਿਰੇ ਐਨਿਸ ਕਹਿ ਰਿਹਾ ਮੋਨ ਵਿਗੂਤਾ। ਕਿਉਂ ਜਾਗੈ ਗੁਰਬਿਨ ਸੂਤਾ, ਪਾਪਿਓ ਪਿਤਾਣਾ ਆਪਣਾ ਕੀਆ ਕਮਾਣਾ। ਅਲਮਲ ਖਾਈ ਸਿਰਸ਼ਾਈ ਪਾਈ, ਮੂਰਖ ਅੰਧੈ ਪਤ ਗਵਾਈ। ਵਿਨ ਨਾਮੈ ਕਿਸ ਥਾਇ ਨਾ ਪਾਈ, ਰਹਿ ਬਬਾਣੀ ਮੜੀ ਮਸਾਣੀ। ਅੰਦਰ ਨਾ ਜਾਣੈ ਫਿਰ ਪਛਤਾਣੀ। ਸਤਿਗੁਰ ਭੇਟੇ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਇਆ, ਸੰਦੇਸੇ ਤੇਨੇ ਕੇਵਲ। ਹਉਮੈ ਸ਼ਬਦ ਜਲਾਏ, ਪੋੜੀ ਭਗਤ ਰੇ ਮਨ ਭਾਵਦੇ। ਦਰ ਸੋਹਣ ਕੀਰਤ ਗਾਵਦੇ, ਨਰ ਕਰਮ ਵਾਲੇ। ਦਰ ਢੋ ਨਾਲੇ ਦੀ ਤਾਪ ਦੇਖ ਮੁਲਾ ਬੁਝਨੇ ਆਪਣਾ। ਅਣ ਹੋਤਾ ਆਪ ਬਿਣਾਏ ਦੇ ਹਟਾ ਟਿਕਾ ਨੀਚ ਜਾ। ਹੋਰੇ ਉਤਮ ਜਾਤ ਸਦਾਏ ਦੇ, ਤਿਨ ਮੰਗਾ। ਜੇ ਤੁਝੇ ਤੇ ਆਏ ਦੇ, ਤੁਝੇ ਤੇ ਆਏ ਦੇ, ਤੁਝੇ ਤੇ ਆਏ ਦੇ। ਸੱਚ ਸ਼ਾਹ ਹਮਾਰਾ ਤੂੰ ਧਣੀ, ਸਭ ਜਗਤ ਵਨਜਾਰਾ ਰਾਜੇ। ਭਾਂਡੇ ਤੁਲੇ ਸਾਜਿਆ, ਵਿੱਚ ਵਸ ਹਰ ਥਾਰਾ। ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਜਨ ਨਾਨਕ ਸਤਿਗੁਰ ਮੇਲ ਹੈ, ਜਨ ਨਾਨਕ ਸਤਿਗੁਰ ਹਰ ਭਗਤ ਭੰਡਾਰਾ ਭੰਡਾਰਾ। ਸ਼ਲੋਕ ਮਹਲਾ ਪਹਿਲਾ। ਕੂੜ ਰਾਜਾ ਕੂੜ ਪ੍ਰਜਾ, ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ, ਕੂੜ ਬੈਸਣਾਰ। ਕੂੜ ਸੋਇਨਾ ਕੂੜ ਰੂਪਾ, ਕੂੜ ਪਹਿਨਣਾਰ। ਕੂੜ ਕਾਇਆ ਕੂੜ ਕਪੜ, ਕੂੜ ਰੂਪਾ ਪਾਰ। ਕੂੜ ਮੀਆਂ ਕੂੜ ਬੀਬੀ ਖਾ ਪੋਏ ਖਾਰ। ਕੂੜ ਕੂੜੇ ਨੇ ਹੋ ਲਗਾ, ਵਿਸਰਿਆ ਕਰਤਾਰ। ਕਿਸ ਨਾਲ ਕੀਚੈ ਦੋਸਤੀ, ਸਭ ਜਗ ਚਲਣਹਾਰ। ਕੂੜ ਮਿੱਠਾ ਕੂੜ ਮਾਖਿਓ ਕੋ, ਡੁਬੇ ਪੋਰ। ਨਾਨਕ ਪਖਾਣੇ ਬੇਨਤੀ, ਤੁਧ ਬਾਜ ਕੂੜੋ ਕੋ। ਮਹਲਾ ਪਹਿਲਾ। ਸੱਚ ਤਾਂ ਪਰ ਜਾਣੀਐ, ਜਦ ਹਿਰਦੈ ਸੱਚਾ ਹੋਏ। ਕੂੜ ਕੀ ਮਲ ਉਤਰੈ, ਤਨ ਕਰੇ ਹੱਛਾ ਤੋਏ। ਸੱਚ ਤਾਂ ਪਰ ਜਾਣੀਐ, ਜਾ ਸੱਚ ਧਰੇ ਪਿਆਰ। ਨਾ ਸੁਨ ਮਨ ਰਸੀਐ, ਤਾਂ ਪਾਏ ਮੋਖ ਦੁਆ। ਸੱਚ ਤਾਂ ਪਰ ਜਾਣੀਐ, ਜਾ ਜੁਗਤ ਜਾਣਾ ਜਿਉ। ਤਰਤ ਕਾਇਆ ਸਾਧਕੈ, ਵਿੱਚ ਦੇ ਕਰਤਾ ਵੀ। ਸੱਚ ਤਾਂ ਪਰ ਜਾਣੀਐ, ਜਾ ਸਿੱਖ ਸੱਚੀ ਲੇ। ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ, ਜਾ ਤਮ ਤੀਰਥ ਕਰੇ ਨਿਵਾਸ। ਸਤਿਗੁਰ ਨੋ ਪੁੱਛ ਕੇ, ਵੈ ਰਹਿ ਕਰੇ ਨਿਰਾਸ। ਸੱਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਨਾਨਕ ਵਖਾਣੈ ਬੇਨਤੀ, ਜਿਨ ਸੱਚ ਪੱਲੇ ਹੋਏ ਪੋੜੀ। ਦਾਨ ਮਹਿੰਡਾ ਤਲਿਕਾ ਜੇ ਮਿਲੈ, ਤਾਂ ਮਸਤਕ ਲਾਈਐ। ਕੁੜ ਲਲ ਛੜੀਐ, ਹੋਏ ਇੱਕ ਮਨ। ਅਲਖ ਤੇ ਆਈਏ, ਫਤਿਹ ਪਾਈਏ। ਜੀਵੇ ਹੀ ਕਾਰ ਕਮਾਈਐ, ਜਿਹੋਵਾ ਪੁਰਬ ਲਿਖਿਆ। ਤਾਂ ਤੋੜ ਤਿਨਾ ਦੀ ਪਾਈਐ, ਮਤ ਥੋੜੀ। ਸੇਵ ਗਵਾਈਐ, ਸੇਵ ਗਵਾਈਐ, ਸੇਵ ਗਵਾਈਐ। ਪੌੜੀ ਦਾਨ ਮਹਿੰਡਾ ਤੇ ਲਿਖਾ, ਜੇ ਮਿਲੇ ਤਾਂ ਮਸਤਕ ਲਾਈਐ। ਕੂੜਾ ਲਾਲ ਛੱਡਿਓ ਹੋਏ, ਇੱਕ ਮਨ ਅਲਖ ਧਿਆਈਐ। ਫਲ ਤੇ ਵੇਹੋ ਪਾਈਏ, ਜਿਵੇਂ ਹੀ ਕਰ ਕਮਾਈਐ।
ਜੇ ਹੋਵੇ ਪੁਰਬ ਲਿਖਿਆ ਤਾਂ ਧੂੜ ਤਿਨਾ ਦੀ ਪਾਈਐ। ਮਤ ਥੋੜੀ ਸੇਵ ਗਵਾਈਐ, ਮਤ ਥੋੜੀ ਸੇਵ ਗਵਾਈਐ। हम क्या गुण तेरे विथरे स्वामी, तू अपर अपारो राम राजे। हर नाम सलाहे दिन रात, हे हायात अधारो। हम मूर्ख किछु न जान केव पावे पारो। जन नानक हर का दास है, हर दास पर हारो पन हारो। ਸ਼ਲੋਕ ਮਹਲਾ ਪਹਿਲਾ। ਸੱਚ ਕਾਲ ਕੂੜ ਵਰਤਿਆ, ਕਲ ਕਾਲ ਪੇਤਾਕ। ਸੱਚ ਕਾਲ ਕੂੜ ਵਰਤਿਆ, ਕਲ ਕਾਲ ਪੇਤਾਕ। ਬਿਓ ਬੀਜ ਪਤਲੇ ਗਏ ਅਬ ਕਿਉਂ ਗੁਵੇ ਦਾਲ। ਜੇ ਕੋਈ ਤਾਂ ਗੁਵੇ ਰੁੱਤੀ ਰੁੱਤ ਹੋਏ, ਨਾਨਕ ਪਾਏ ਬਾਰਾ ਕੋਰੇ ਰੰਗ ਨਾ ਸੋਏ। ਪੈ ਵਿੱਚ ਖੁਮ ਚੜਾਈ ਐ ਸ਼ਰਮ ਪਾਉ ਤਨ ਹੋਏ। ਨਾਨਕ ਭਗਤੀ ਜੇ ਰਪੈ ਕੂੜੇ, ਸੋਏ ਨਾ ਕੋਈ ਮਹੱਲਾ ਪਹਿਲਾ। ਲਵ ਬਾਪ ਦੇ ਰਾਜਾ ਮਹਿਤਾ ਕੂੜ ਹੋਆ ਸਿਕਦਾ। ਕਾਮ ਨੇ ਸਦ ਪੁੱਛੀਐ, ਬੈ ਬੈ ਕਰੇ ਵਿਚਾਰ। ਅੰਧੀ ਰੀਤ ਗਿਆਨ में होनी ਭਾਏ ਪਰੇ ਮੁਰਦਾਰ। ਗਿਆਨੀ ਨਚੈ ਵਾਜੇ ਵਾਵੇ ਰੂਪ ਕਰੇ ਸਿੰਗਾ। ਉੱਚੇ ਕੂਕੇ ਵਾਦਾ ਗਾਵੇ, ਜੋਦਾ ਕਾ ਵਿਚਾਰ। ਮੂਰਖ ਪੰਡਤ ਹਕਮਤ ਹੁਜਤ ਸੰਜੈ ਕਰੇ ਪਿਆਰ। ਧਰਮੀ ਧਰਮ ਕਰੇ ਗਵਾਵੇ, ਛੱਡ ਬੈ ਕਰ ਬਾਰ। ਸਭ ਕੋ ਪੂਰਾ ਆਪੇ ਹੋਵੇ, ਘਟ ਨਾ ਕੋਈ ਆਖੈ ਪਤ ਪਰਵਾਣਾ ਪਿੱਛੇ ਪਾਈਐ। ਤਾ ਨਾਨਕ ਤੋਲਿਆ ਜਾਪੈ ਮਹਲਾ ਪਹਿਲਾ। ਵਧੀ ਸਵਜਗ ਨਾਨਕਾ, ਸੱਚਾ ਵੇਖੇ ਸੋਏ। ਸਭ ਨੀ ਛਾੜਾ ਮਾਰੀਆਂ, ਕਰਤਾ ਕਰੇ ਸੋ ਹੋਏ। ਅੱਗੇ ਜਾਤ ਨਾ ਜ਼ੋਰ ਹੈ, ਅੱਗੇ ਜਿਉ ਨਵੇ। ਜਿਨ ਕੀ ਲਿਖੈ ਪਤ ਪਵੈ, ਚੰਗੇ ਸੇ ਕੇ ਪੋੜੀ ਤੁਰ ਕਰਮ ਜਿਨਾ ਕੋ ਤੁਧ ਪਾਇਆ। ਤਾ ਤਿੰਨੀ ਖਸਮ ਧਿਆਇ ਨ ਜੰਤਕ ਵਸ ਕਿਛ ਨਾਈ। ਤੁਧ ਵੇਖੀ ਜਗਤ ਉਪਾਇਆ, ਇਕ ਨੂੰ ਤੁ ਮਿਲੈ ਇਕ ਆਪੋ। ਤੁਧ ਖਵਾਇਆ ਗੁਰ ਕਿਰਪਾ ਤੇ ਜਾਣਿਆ, ਜਿਥੈ ਤੁਧ ਆਪ 부ਝਾਇਆ। ਸਹਿਜੇ ਹੀ ਸਚ ਸਮਾਇਆ, ਸਚ ਸਮਾਇਆ, ਸਚ ਸਮਾਇਆ। ਜੋ ਭਾਵੇ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਜੋ ਭਾਵੇ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਹਮ ਭੂਲ ਮਿਗਾੜੇ ਦਿਨ ਸਰਾ, ਹਰ ਲਾਜ ਰਖਾਏ। ਹਮ ਬਾਰਿਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਜਨ ਨਾਨਕ ਦਾਸ ਹਰ ਕਾਂਡਿਆ, ਜਨ ਨਾਨਕ ਦਾਸ ਹਰ ਕਾਂਡਿਆ। ਹਰ ਬੈਜ ਰਖਾਏ, ਬੈਜ ਰਖਾਏ। ਸਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਇ। ਤੂੰ ਕਰਤਾ ਕਰਣਾ ਮੈਂ ਨਾਹੀ, ਜਹਾਂ ਕਰਿ ਨਾ ਹੋਇ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਇ ਲਖਿਆ ਰਹਾਉ। ਜਾਤ ਮੈਂ ਜੋ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਹੈ। ਤੂੰ ਸੱਚਾ ਸਾਹਿਬ ਸਿਫਤ ਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਮਹੱਲਾ ਦੂਜਾ। जोग शब्दं ज्ञान शब्दं वेद शब्दं ब्राह्मणे। खत्री शब्दं सूर शब्दं शूद्र शब्दं प्राकृत।
सर्व शब्दं एक शब्दं जे को जाने भयो, नानक का दास है सोए निरंजन देव महला दूजा। एक कृष्णन सर्व देवा देव देवता आत्मा, आत्मा वासुदेव से को जाने भयो, नानक का दास है सोई निरंजन देव महला पहला। कुंभे बदा जल रहे, जल बिन कुंभ ना होए, ज्ञान का बदा मन रहे, गुर बिन ज्ञान न होए, पोड़ी पड़ा होवे गुणगार। आयो मी साधन हमारी है जे अकल करना, देवे हो नाव पचारी है, सिलन खेड़ी है जित दरगा, गया हरि है पढ़िया ते होंगिया, विचार अगे विचारी है वो चले सो अगे मारिए, अगे मारिए वो चले सो अगे मारिए। ਪੌੜੀ ਪੜਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧਨ ਮਾਰੀਐ, ਜਿਹਾ ਕਾਲੇ ਕਾਲਣਾ ਤੇ ਵੇਹੁ ਨਾ ਪਚਾਰੀਐ, ਐਸੀ ਕਲਾ ਨੇ ਖੇਡੀਏ ਜਿੱਧਰ ਗਾ ਗਿਆ ਹਾਰੀਐ, ਪੜਿਆ ਤੇ ਓਮੀਆਂ ਵਿਚਾਰ ਅੱਗੇ ਵਿਚਾਰੀਐ, ਮੋਹ ਚਲੇ ਸੋ ਅੱਗੇ ਮਾਰੀਐ, ਮੋਹ ਚਲੇ ਸੋ ਅੱਗੇ ਮਾਰੀਐ। ਹੋਏ ਦਾਤੇ ਦੁਖ ਕਾਟਨ ਹਾਰ, ਹੋਏ ਦਾਤੇ ਦੁਖ ਕਾਟਨ ਹਾਰ, ਹੋਏ ਦਾਤੇ ਦੁਖ ਕਾਟਨ जाके संग तरै संसार, जाके संग तरै संसार, होए दाते दुख काटन हार, होए दाते काटन बिस्मन बिस्म पए बिस्माद, बिस्मन बिस्म पए बिस्माद, जिन बुझिया आया तिस स्वाद, प्रभ के रंग राज जन रहे, प्रभ के रंग राज जन रहे, गुर के बचन पदार्थ
पदार्थ लहे गुर के बचन पदार्थ लहे होए दाते दुख काटन हार होए दाते दुख काटन हार जाके संग तरै संसार जाके संग तरै संसार होए दाते दुख काटन हार होए दाते दुख काटन हार जन का सेवक सोवट भागी जन के संग एक लिव लागी जन का सेवक सो वड भागी सो सो वड भागी सो वड भागी सो वड भागी जन का सेवक सोवट भागी जन के संग एक लिव लागी गुण गोबिंद गावे गुण गोबिंद कीर्तन जन गावे गुर प्रसाद नानक फल पावे गुर प्रसाद नानक फल पावे गुर प्रसाद नानक फल पावे होए दाते दुख काटन हार होए दाते दुख काटन हार जाके संग तरै संसार जाके संग तरै संसार होए दाते दुख काटन हार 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 दुख काट हार दुख काट हार आसा महला चौथा तन
ਰਾਮਦਾਸ ਗੁਰ ਮਹਾਰਾਜ। ਜਿਨ ਮਸਤਕ ਤੁਰ ਹਰ ਲਿਖਿਆ, ਜਿਨ ਮਸਤਕ ਤੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ RAM ਰਾਜੇ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ ਭਲਿਆ। ਹਰ ਲਤਾ ਰਤਨ ਪਦਾਰਥੋ, ਹਰ ਲਤਾ ਰਤਨ ਪਦਾਰਥੋ। ਫਿਰ ਬੋਹੜਣਾ ਚਲਿਆ, ਜਨ ਨਾਨਕ ਸਤਿਗੁਰ ਭੇਟਿਆ। ਜਨ ਨਾਨਕ ਨਾਮ ਆਰਾਧਿਆ, ਆਰਾਧ ਹਰ ਮਿਲਿਆ, ਹਰ ਮਿਲਿਆ, ਹਰ ਮਿਲਿਆ। ਸਲੋਕ ਮਹਲਾ ਪਹਿਲਾ। ਨਾਨਕ ਮੇ ਸਰੀਰ ਕਾ ਇਕਰਤ ਕਰਤਵਾ, ਜੁਗ ਜੁਗ ਫੇਰ ਵਟਾਈਐ ਗਿਆਨੀ ਬੁਝੈ ਤਾਇ। ਸਤ ਜੁਗ ਰਾ ਸੰਤੋਖਾ ਧਰਮ ਕਿਰਤ ਵਾਉ, ਤ੍ਰਿਤੇ ਰਾਜ ਤੇ ਕਾਜੋਰ ਗਿਰਤ ਵਾਉ। ਦੁਆਪਰ ਤਪੈ ਕਾ ਸਤ ਗਿਰਤ ਵਾਉ, ਕਲ ਜੁਗ ਰਤਗਨ ਕਾ ਕੂੜ ਗਏ ਰਤਵਾਉ। ਮਹਲਾ ਪਹਿਲਾ। शाम कै सितंबर स्वामी, सच में अच्छे साच रहे। सबको सच समावे रिकेरा भरपूर। राम नाम देवा में सूर, न ले पराशत जाए। नानक तुम खंतर पाए, जुज में जोर चली चंद्रावल। कान कृष्ण जादम फया, पार जात गोपी ले आया। बिंद्रा बन में रंग किया, कल में बेद अथर्मण हुआ। नाओ खुदाई हलो बया, नील वस्त्र ले कपड़े पहरे। तुर्क पठानी अमल किया, चारे वेद होए सचियार। पढ़े गुणे तिन चार विचार, पाव भगत का नीच सदाए। तो नानक मुखंतर पाए, पोड़े सतगुर बिट्टो वारिया। जित मिले खसम संभाले, जिन कर अंजन दिया। तेरी नेतरी जगत ने हालिया, खसम छोड़ दूजे लगे डूबे। सेवन जारिया, सतगुर है बोए था बिरले। किने विचारिया कर कृपा, पार उतारिया, पार उतारिया, पार उतारिया। जिनी ऐसा हर नाम ना चेते हो, से काहे जग आए राम राजे। जिनी ऐसा हर नाम न चेते हो, से काहे जग आए राम राजे। ये मानस जन्म दुलंभ है, नाम बिना बिरथा सब जाए। हुन मत हर नाम न बिचयो, अगे भुखा क्या खाए। मन मुखानो फिर जन्म है, मन मुखानो फिर जन्म है। नानक हर भाए, हर भाए, हर भाए। सलोक महला पहला। सिमल रुख रायरा अत दीर्घ आत्मोच। ओए जी आवे आस कर, जाए निराश कित। फल फिके फुल बक बके, कम न आवे पत। मिठत नीवे नानका, गुण चंगियाइयां तत। सबको निवे आपको, पर को निवे न कोय। तर तराजू तो निये, निवे सो गौरा होए। अपराधी दुणा निवे, जो हंता मिर्गाय। शीस नुवाय क्या थिए, जा हृदय सुधय जाय। महला पहला। पढ़ पुस्तक संध्या बादम,
ਸਿਲ ਪੂਜ ਸਭਗਲ ਸਮਾਦੰ ਮੁਖ ਜੋੜ ਵਿਭੂਕੰ ਸਾਰੰ ਪ੍ਰਪਾਲ ਤਿਹਾਰ ਵਿਚਾਰੰ ਗਲ ਮਾਲਾ ਤਿਲਕ ਲਿਲਾਟੰ ਦੁਇ ਧੋਤੀ ਬਸਤਰ ਕਪਾਟੰ ਜੇ ਜਾਨਸ ਬ੍ਰਹਮੰ ਕਰਮੰ ਸਭ ਫੁਕਟ ਨਿਚੋ ਕਰਮੰ ਕਹੁ ਨਾਨਕ ਨੇ ਚੋ ਧਿਆਵੇ ਬਿਨ ਸਤਿਗੁਰ ਵਾਟ ਨ ਪਾਵੇ ਪੋੜੀ ਕੱਪੜ ਰੂਪ ਸੁਹਾਵਨਾ ਛੱਡ ਦੁਨੀਆ ਅੰਦਰ ਜਾਵਨਾ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ ਹੁਕਮ ਕੀਏ ਮਨ ਭਾਵ ਦੇ ਪ੍ਰਭੀੜੈ ਅੱਗੇ ਜਾਵਣਾ ਨੰਗਾ ਤੋਂ ਜਿਗ ਚਾਲਿਆ ਤਾਂ ਦਿਸੈ ਕਿਹੜਾ ਡਰਾਵਣਾ ਕਰਿਓ ਕਨ ਪਛੋਤਾਵਣਾ ਕਰਿਓ ਕਨ ਪਛੋਤਾਵਣਾ ਪੌੜੀ ਕੱਪੜ ਰੂਪ ਸੁਹਾਵਨਾ ਛੜ ਦੁਨੀਆ ਅੰਦਰ ਜਾਵਣਾ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਨਾ ਹੁਕਮ ਕੀਏ ਮਨ ਭਾਵਦੇ ਦਾ ਭੀੜੇ ਅੱਗੇ ਜਾਵਨਾ ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਨਾ ਕਰ ਯੋਗਨ ਪਛੋਤਾਵਨਾ ਕਰ ਯੋਗਨ ਪਛੋਤਾਵਨਾ ਤੂੰ ਹਰ ਤੇਰਾ ਸਭ ਕੋ ਸਭ ਤੁਧ ਉਪਾਏ ਰਾਮ ਰਾਜੇ ਕਿਛ ਹਾਥ ਕਿਸੇ ਦੇ ਕਿਛ ਨਹੀਂ ਸਭ ਚੱਲੇ ਚਲਾਏ ਜਿਨ ਤੂੰ ਮੇਲੇ ਪਿਆਰੇ ਸੇ ਤੁਧ ਮਿਲੇ ਜੋ ਹਰ ਮਨ ਭਾਏ ਜਨ ਨਾਨਕ ਸਤਿਗੁਰ ਭੇਟਿਆ ਜਨ ਨਾਨਕ ਸਤਿਗੁਰ ਭੇਟਿਆ ਹਰ ਨਾਮ ਤਰਾਏ ਤਰਾਏ ਸਲੋਕ ਮਹਲਾ ਪਹਿਲਾ ਦਇਆ ਕਪਾ ਸੰਤੋਖ ਸੂਤ ਜਤ ਗੰਢੀ ਸਤ ਵਟ ਏ ਜਨਿਉ ਜੀ ਕਾ ਹਈ ਤਾਂ ਪਾਂਡੇ ਕਤ ਨਾ ਏ ਟੁੱਟੇ ਨਾ ਮਨ ਲਗੇ ਨਾ ਏ ਜਲੇ ਨਾ ਜਾਏ ਤਨ ਸੁਮਨ ਨਾਨਕਾ ਜੋਗਲ ਚਲੇ ਪਾਏ ਚੌਕੜ ਮਲਣ ਆਇਆ ਬਹਿ ਚੌਕੇ ਪਾਇਆ ਸਿੱਖਾਂ ਕੰਨ ਚੜਾਈਆ ਗੁਰ ਬ੍ਰਾਹਮਣ ਥੀਆ ਓ ਮੁਆਉ ਚੜ ਪਿਆ ਵੇ ਤਗਾ ਆ ਗਿਆ ਮਹਲਾ ਪਹਿਲਾ ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੂੜੀਆਂ ਲੱਗਾ ਲੱਖ ਠੱਗੀਆਂ ਪੈ ਨਾਮੀਆਂ ਰਾਜਨਸ ਜੀ ਨਾਲ ਤੱਕ ਬੌਕਤੀਆ ਬਾਮਨ ਵਟਿਆਏ ਕੋਈ ਵਕਰਾ ਰਨ ਖਾਇਆ ਸਭ ਕੋ ਆਖੇ ਪਾਏ ਹੋਏ ਬਰਾਣਾ ਸੁਟਿਆ ਪੀ ਫਰਮਾਇਆ ਹੋ ਨਾਨਕ ਤੱਕ ਨਾ ਟੁੱਟੇ ਜੇ ਤਗ ਹੋਵੇ ਜ਼ੋਰ ਮਹਲਾ ਪਹਿਲਾ ਨਾਇ ਮਨੀਏ ਪਤ ਉਪਜੇ ਸਾਲਾਹੀ ਸਸੂ ਤੇ ਦਰਗੇ ਅੰਦਰ ਪਾਈਏ ਤਗ ਨਾ ਤੂੜ ਸਪੂਤ ਮਹਲਾ ਪਹਿਲਾ ਤਗ ਨਾ ਇੰਦਰੀ ਤਗ ਨਾ ਨਾਰੀ ਪਲਕੇ ਥੁੱਕ ਪਵੈ ਨਿਤ ਦਾੜੀ ਤਗ ਨਾ ਪੈਰੀ ਤਗ ਨਾ ਹੱਥੀ ਤਗ ਨਾ ਜਿਹਵਾ ਤਗ ਨਾ ਅੱਖੀ ਵੇ ਤੱਗਾ ਆਪੇ ਵੱਤੈ ਵਟ ਧਾਗੇ ਅਵਰਾ ਘਤੈ ਲੈ ਫਾੜ ਕਰੇ ਵਿਆਹੋ ਕੜਕਾ ਗਲ ਦੱਸੇ ਰਾ ਸੁਣ ਵੇਖੋ ਲੋਕਾਏ ਵਿੜਾ ਮਨ ਅੰਦਾ ਨਾ ਸਜਾਣ ਪੋੜੀ ਸਾਹਿਬ ਹੋਏ ਦਿਆਲ ਕਿਰਪਾ ਕਰੇ ਤਸੈ ਕਰ ਕਰਾਏ ਸੀ ਸੋ ਸਿਰ ਸੇਵਾ ਕਰੇ ਜਿਸਨੋ ਹੁਕਮ ਮਨਾਏ ਸੀ ਹੁਕਮ ਨੇ ਹੋਰ ਕਰਵਾਰ ਤਾ ਖਸਮੇ ਕਾਮਲ ਪਾਏ ਸੀ ਖਸਮ ਖਾਲਾ ਸੋ ਕਰੇ ਮਨ ਚੰਦਿਆ ਸੋ ਫਲ ਪਾਏ ਸੀ ਤਾਂ ਕਰਕੇ ਪੈਦਾ ਜੈਸੀ ਤਦਰ ਕਾ ਪੈਦਾ ਜਾਇਸੀ ਕੋਈ ਗਾਵੇ ਰਾਗੀ ਨਾਦੀ ਬੇਦੀ ਕੋ ਪਾਤ ਕਰ ਕੋਈ ਗਾਵੇ ਰਾਗੀ ਨਾਦੀ ਬੇਦੀ ਕੋ ਪਾਤ ਕਰ ਨਹੀਂ ਹਰ ਹਰ ਪੀਜੇ ਰਾਮ ਰਾਜੇ ਜਨ ਅੰਤਰ ਕਪਟ ਵਿਕਾਰ ਹੈ ਦਿਨਾ ਹੋਏ ਕਿਆ ਕੀਜੈ ਹਰ ਕਰਤਾ ਸਭ ਕਿਛ ਜਾਣਦਾ ਸਿਰ ਰੋਗ
ਨਾਨਕ ਗੁਰਮੁਖ ਹਿਰਦਾ ਸ਼ੁੱਧ ਹੈ, ਜਿਨ ਨਾਨਕ ਗੁਰਮੁਖ ਹਿਰਦਾ ਸ਼ੁੱਧ ਹੈ। ਹਰ ਭਗਤ ਹਰ ਲੀਜੈ, ਹਰ ਲੀਜੈ। श्लोक महला पहला। गौ ब्राह्मण को कर लाभ, गोबर तर न जाय। तोती टिकाते जप माली, तार मले चाखाय। अंतर पूजा पड़े कते बा, संजम तुरका पाई। छोड़ी ले पखंडा, नाम ले ਜਾਹੇ ਤਰੰਦਾ ਮਹਲਾ ਪਹਿਲਾ। ਮਾਨਸ ਖਾਣੇ ਕਰੇ ਨਿਵਾਜ, ਸ਼੍ਰੀ ਵਗਾਇਨ ਤਿਨ ਗਲਤਾ। ਤਿਨ ਘਰ ਬ੍ਰਾਹਮਣਪੁਰੈ ਨਾਦ, ਹੁਣ ਆਪ ਹੀ ਆਵੈ ਸਾਧ ਕੁੜੀ ਰਾਸ ਕੂੜਾ ਵਪਾਰ ਕੂੜ ਬੋਲ ਕਰੈ ਆਹਾਰ। ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਾ ਬਰਬੂਰ। ਮਥੈ ਟਿਕਾ ਤੇੜ ਧੋਤੀ ਕਾ ਖਾਈ। ਹੱਥ ਸ਼੍ਰੀ ਜਗਤ ਕਾ ਸਾਈ, ਨੀਲ ਵਸਤਰ ਪੈਰ ਹੋਵੇ ਪ੍ਰਮਾਣ। ਅਮਲੀਸ਼ ਤਾਣ ਲੈ ਪੂਜੈ ਪ੍ਰਾਣ। ਅਬ ਆਖਿਆ ਕਾ ਕੁੱਠਾ ਬੱਕਰਾ ਖਾਣਾ, ਚੌਂਕੇ ਉੱਪਰ ਕਿਸ ਨਾ ਜਾਣਾ। ਦੇਖੈ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੁੜਿਆਰ। ਮਤ ਪਿਟੈ ਵੇ ਮਤ ਪਿਟੈ, ਇਹ ਅਨ ਸਾਡਾ ਫਿਟੈ। ਤਨ ਫਿਟੈ ਫੇੜ ਕਰੇਨ, ਮਨ ਜੂਠੈ ਚੁਲੀ ਪ੍ਰੇਨ। ਕਹੋ ਨਾਨਕ ਸੱਚ ਧਿਆਈਐ, ਸੁਚ ਹੋਵੇ ਤਾਂ ਸੱਚ ਪਾਈਐ। ਪੋੜੀ ਚਿੱਤੇ ਅੰਦਰ ਸਭ ਕੋ ਵੇਖ ਨਦਰੀ, ਹੇਠ ਚਲਾਏ ਦਾ ਆਪਦੇ ਵਡਿਆਈਆਂ। ਆਪੇ ਹੀ ਕਰਮ ਕਰਾਏ ਦਾ ਡੋੜ ਡੋੜ ਮਿਦਨੀ। ਸਿਰੇ ਸਿਰ ਕੰਦੇ ਲਾਏ ਦਾ ਨੰਦਰ ਪੱਟੀ ਜੇ ਕਰੇ। ਸੁਲਤਾਨਾ ਕਹੋ ਕਰਾਏ ਦਾ ਧਰਮੰਗਲ। ਵੇਖਣਾ ਪਾਇਦਾ, ਵੇਖਣਾ ਪਾਇਦਾ, ਵੇਖਣਾ ਪਾਇਦਾ। ਪੌੜੀ ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ। ਆਪੇ ਦੇ ਵਡਿਆਈਆਂ, ਆਪੇ ਹੀ ਕਰਮ ਕਰਾਇਂਦਾ। ਵੱਡੋ ਵੱਡਾ ਵੱਡ ਮੇਦਨੀ ਸਿਰੈ ਸਿਰ ਧੰਦੇ ਲਾਇਂਦਾ। ਨਦਰ ਉਪੱਠੀ ਜੇ ਕਰੇ, ਸੁਲਤਾਨਾ ਕਾਹ ਕਰਾਇਂਦਾ। ਦਰ ਮੰਗਨ ਭਿਖ ਨਾ ਪਾਇਦਾ, ਦਰ ਮੰਗਨ ਭਿਖ ਨਾ ਪਾਇਦਾ। ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ। ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ। ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ। ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਸੂਰਾ ਸੋ ਪਹਿਚਾਨੀਏ, ਜੋ ਲਰੈ ਦੀਨ ਕੇ ਹੇਤ। ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ। ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ। ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ। ਜੋ ਲਰੈ ਦੀਨ ਕੇ ਹੇਤ, ਜੋ ਲਰੈ ਦੀਨ ਕੇ ਹੇਤ।
ਪਰਿਓ ਨਿਸ਼ਾਨੇ ਖਾਓ ਗਗਨ ਤਮਾਮਾ ਬਾਜਿਓ ਪਰਿਓ ਨਿਸ਼ਾਨੇ खेत जो मांडयो सूरमा अब जूझन को दाओ खेत जो मांडयो सूरमा अब जुजन को दाओ अब जूझन को दाओ अब जूझन को दाओ अब जूझन को दाओ अब जूझन को दाओ जोलर दीन के हेत जोलर दीन के हेत जोलर दीन के हेत जोलर दीन के हेत सूरा सो पहचानिए जोलर दीन के हेत सूरा सो पहचानिए दुलर दीन के हेत पुरजा कट मरे कबहू ना छाटे खेत पुरजा कट मरे कबहू ना छाटे हेत कबहू ना छाटे खेत कबहू ना छाटे खेत कबहू ना छाटे खेत कबहू ना छाटे खेत जोलर दीन के हेत जोलर दीन के हेत जोलर दीन के हेत दुलर दीन के हेत पहला मरण कबूल जीवन की छठ आस पहला मरण कबूल जीवन की चढ़ियास जीवन की छठियास जीवन की जीवन की छठियास छठ आस पहला मरण कबूल जीवन की छठ आस पहला मरण कबूल जीवन की चढ़ियास हो सबना की रेणुका तो आओ हमारे पास हो सबना की रेणुका तो आओ हमारे पास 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 जोलर दीन के हेत दुलर दीन के हेत जोलर दीन के हेत दुलर दीन के हेत सूरा सो पहचानिए जोलर दीन के हेत सूरा सो पहचानिए दुलर दीन के हेत पुरजा कट मरे कबहू ना छाटे खेत पुरजा कट मरे कबहू ना छाटे खेत कबहू ना छाटे खेत कबहू ना छाटे खेत कबहू ना छाटे खेत
कबहू न छाड़े खेत। जो लगे दीन के हेत, जो लगे दीन के हेत, जो लगे दीन के हेत, जो लरे दीन के हेत, जो लगे दीन के हेत, जो लगे दीन के हेत। वाहे गुरु जी। आसा महला चौथा। तन तन रामदास गुरु महाराज। जिन अंतर हर हर प्रीत है, ते जन सुगड़ सियाणे राम राजे। ते बारो पुल चुक बोल दे, भीखरे हर पाणे। हर संतानो होर आओ नहीं, हर मान निमाणे। जन नानक नाम दीवान है, हर दान सताणे तान सताणे। श्लोक महला पहला। जे मोह का कर्म है कर्म पितरी दे, अगे वस्त आणिए पितरी चोर करे। वडिया दलाल के मुस्फिए करे, नानक अगे सो मिले जे खटे काले दे। महला पहला। जो जोरू सिर नावणी आवे वारो वार, झूठे झूठा मुख वसै। नित नित होए खुआर, सूचे ना खिए व्यंज पिंडा धोए। सूचे से ही नानका, जिन मन वसया सोए पोड़ी तोरे पलाने बोण वे। हर रंगी हर मसवारिया, कुठ मंड माड़िया लाए बैठे। कर पसारिया जी करमन भाव दे। हर बोझ नाही हारिया, कर फरमाइश खाया। वेख मैलत मरण विसारिया, जर आई जो बन हारिया, जो बन हारिया, जो बन हारिया। सो थान सुहावा राम राजे, सो थान सुहावा। सो थान सुहावा राम राजे, सो थान सुहावा राम राजे। जिथै जाए बहे मेरा सतगुरु, जिथै जाए बहे मेरा सतगुरु। सो थान सुहावा राम राजे, सो थान सुहावा राम राजे। सो थान सुहावा राम राजे, सो थान सुहावा राम राजे। गुर सिੱਖੀ सो थान पालिया, ले दुर्मुख लावा। गुर सिੱਖਾ की कार थाए पई, जिन हर नाम ते आवा। जिन नानक सतगुर पूजया, तिन हर पूज करावा। सो थान सुहावा राम राजे, सो थान सुहावा राम राजे। सो थान सुहावा राम राजे, सो थान सुहावा राम राजे। जिथै जाए बहे मेरा सतगुरु, जिथै जाए बहे मेरा सतगुरु। सो थान सुहावा राम राजे, सो थान सुहावा राम राजे। सो थान सुहावा राम राजे, सो थान सुहावा राम राजे। सो थान सुहावा राम राजे, सो थान सुहावा राम राजे। श्लोक महला पहला। जेकर सूतक मनिए सब ते सूतक गोहे
ਤੇ ਲੱਕੜੀ ਅੰਦਰ ਕਿਡੋਏ, जेते दाने अन के जिया बाज न कोय। पहला पानी जियो है जितरिया सब कोय, सूत क्यों कर रखिए सूत पवेर सोय, नानक सूत के न उतरे ज्ञान उतारे थोए। महला पहला। ਮਨ ਕਾ ਸੁਤ ਕਲੋਭ ਹੈ ਜੇਵਾ ਸੁਤ ਕੂੜ, ਅੱਖੀ ਸੁਤਕ ਵੇਖਣਾ ਪਰ ਤਨ ਰੂਪ। ਕੰਨੀ ਸੁਤਕ ਕੰਨ ਪੈ ਲੈ ਤਬਾਰੀ ਖਾਹੇ, ਨਾਨਕ ਹੰਸਾ ਆਦਮੀ ਬਦੇ ਜੰਪੁਰ ਜਾਏ। ਮਹਲਾ ਪਹਿਲਾ। सबो सुत परम है दूजे लगे जाय, जमन मरण हुक्म है पाने आवे जाय। खाना पीना पवित्र है दिता रिजक संभाय। ਨਾਨਕ ਜਿਨੇ ਗੁਰਮੁਖ ਬੂਝਿਆ ਤਿੰਨਾ ਸੂਤਕ ਨਾਏ ਪੌੜੀ। ਸਤਿਗੁਰ ਵੱਡਾ ਕਰ ਸਲਾਹੀ ਹੈ ਜਿਸ ਵਿੱਚ ਵੱਡੀਆਂ ਵਡਿਆਈਆਂ ਸ਼ਮਲਤ ਨਦਰੀ ਆਈਆਂ। ਜਾਤ ਸੁਭਾਣਾ ਤਮਨ ਵਸਾਈਆਂ ਕਰ ਹੁਕਮਸਤ ਖਤ ਤਰ ਵਿੱਚੋਂ ਮਾਰ ਵੱਡੀਆਂ ਵਡਿਆਈਆਂ। ਜੈ ਟੁੱਟੇ ਨੋਨਦ ਪਾਈਆਂ ਨੋਨਦ ਪਾਈਆਂ ਨੋਨਦ ਪਾਈਆਂ। ਪੌੜੀ ਸਤਿਗੁਰ ਵੱਡਾ ਕਰ ਸਲਾਹੀ ਹੈ ਜਿਸ ਵਿੱਚ ਵੱਡੀਆਂ ਵਡਿਆਈਆਂ। ਸ਼ਹਿ ਮੇਲੇ ਤਾਂ ਨਦਰੀਆਂ ਆਈਆਂ, ਜਤ ਸੁਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਾਈਆਂ। ਸ਼ਹਿ ਤੁਠੈ ਨੋ ਨਿਦ ਪਾਈਆ, ਸ਼ਹਿ ਤੁਠੈ ਨੋ ਨਿਦ ਪਾਈਆ। ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ RAM ਰਾਜੇ। ਹਰ ਸੇਵੈ ਪੂਰਾ ਸਤਿਗੁਰੂ, ਭੁੱਖ ਜਾਏ ਲੈ ਮੇਰੀ। ਗੁਰਸਿੱਖਾਂ ਕੀ ਭੁੱਖ ਸਭ ਗਈ, ਤੇਰੇ ਪਿੱਛੇ ਹੋਰ ਖਾਏ ਕਨੇਰੀ। ਜਨ ਨਾਨਕ ਹਰ ਪੁਨ ਬੀਜਿਆ, ਫਿਰ ਟੋਟ ਨਾ ਆਵੇ ਹਰ ਪੁਨ ਕੇਰੀ। ਹਰ ਪੁਨ ਕੇਰੀ। श्लोक महला पहला। पहला सुचा आप होए सुचे बैठो आए, सुचे अगे रखियो कोई ना पिटियो जाए। सुचा एक जेविया लगा पन श्लोक, कहती जाए सटिया किस ए लगा दो। अन्न देवता पानी देवता वे संतर देवता लूण। पंजवा पाया किरता हुआ पाक पित, पापी स्यों तन गड्डिया तुक्का पइया तित। जित मुख नाम ना उच्चरे बिना वे रस खाए, नानके वे जानिए तित मुख थुक्का पाए। महला पहला। ਪੰਡ ਜੰਮੀਆਂ ਬਣ ਨਿਮੀਆਂ ਬਣ ਮੰਗਣ ਵਿਆਹ, ਭੰਡੋ ਹੋਵੇ ਦੋਸਤੀ ਭੰਡੋ ਚਲੇ ਰਾਹ। ਭੰਡ ਮੁਆ ਭੰਡ ਭਾਲੀਐ ਭੰਡ ਹੋਵੇ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜਮੈ ਰਾਜ਼ਾਨ। ਭੰਡੋ ਹੀ ਭੰਡ ਉਪਜੈ ਭੰਡੈ ਬਾਜ ਨਾ ਕੋਏ। ਨਾਨਕ ਪੰਡੈ ਬਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਐ ਭਾਗਾ ਰਤੀ ਚਾ। ਨਾਨਕ ਤੇ ਮੁਖ ਉਜਲੇ ਤਿਤ ਸਚੈ ਦਰਬਾਰ। ਪੌੜੀ ਸਭ ਕੋ ਆਖੇ ਆਪਣਾ, ਜਿਸ ਨਾਹੀ ਸੋਚੁਨ ਕੱਢੀਐ ਕੀਤਾ ਆਪੋ ਆਪਣਾ। ਆਪੇ ਹੀ ਲੇਖਾ ਛੱਡੀਐ ਜਲਣ ਨਹੀਂ ਐਤ ਜਗ ਤਾਂ ਕਾਇਤ। ਕਾਰ ਬਹੰਡੀਏ ਮਦਕ ਚ ਨਾ ਆਖੀਐ, ਪੜ ਅੱਖਰ ਇਹੋ 부ਜੀਐ ਮੂਰਖੈ। ਨਾਲ ਨਾ ਲੁਜੀਐ ਨਾਲ ਨਾ ਲੁਜੀਐ ਨਾਲ ਨਾ ਲੁਜੀਐ। ਪੌੜੀ ਸਭ ਕੋ ਆਖੇ ਆਪਣਾ ਜਿਸ ਨਾਹੀ ਸੋਚੁਨ ਕੱਢੀਐ। ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਡੀਐ। ਜਾ ਰਹਿਣਾ ਨਹੀਂ ਐਤ ਜਗ ਤਾਕਾ ਐਤਗਾਰ ਬਹੰਡੀਐ। ਮੰਦਾ ਕਿਸੇ ਨਾ ਆਖੀਐ ਪੜ ਅੱਖਰ ਇਹੋ 부ਜੀਐ। ਮੂਰਖ ਨਾਲ ਨਾ ਲੁਜੀਐ।
ਮੂਰਖੇ ਨਾਲ ਨ ਲੁਜੀਏ। ਗੁਰਸਿੱਖਾਂ ਮਨ ਵਧਾਈਆਂ ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਗੁਰਸਿੱਖਾਂ ਮਨ ਵਧਾਈਆਂ ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਕਰ ਸੁਣਾਵੇ ਹਰ ਨਾਮ ਕੀ ਸੋ ਲੱਗੇ ਗੁਰਸਿੱਖਾਂ ਮਨ ਮਿਠਾ। ਹਰ ਦਰਗਹਿ ਗੁਰਸਿੱਖ ਪਹਿਨਾਈਐ ਜਿਨਾ ਮੇਰਾ ਸਤਿਗੁਰ ਤੁਠਾ। ਜਨ ਨਾਨਕ ਹਰ ਹਰ ਹੋਇਆ, ਜਨ ਨਾਨਕ ਹਰ ਹਰ ਹੋਇਆ। ਹਰ ਹਰ ਮਨ ਬੁੱਠਾ, ਮਨ ਬੁੱਠਾ। ਸ਼ਲੋਕ ਮਹਲਾ ਪਹਿਲਾ। ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ। ਫਿੱਕੋ ਫਿੱਕਾ ਸਦੀਏ ਫਿੱਕੇ ਫਿੱਕੀ ਸੋਏ। ਫਿੱਕਾ ਦਰਗੇ ਸਟੀਏ ਮੋ ਤੁੱਕਾ ਫਿੱਕੇ ਪਾਏ। ਫਿੱਕਾ ਮੂਰਖ ਆਖੀਐ ਪਾਣਾ ਲਏ। ਸਜਾਏ ਮਹਲਾ ਪਹਿਲਾ। ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ। 68 ਤੀਰਥ ਜੇ ਨਾਵੈ ਉਤਰੈ ਨਾਹੀ ਮੈਲ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਤਿਨ ਨੇ ਹੋ ਲੱਗਾ ਰਬ ਸੇਤੀ ਦੇਖਣੇ ਵਿਚਾਰ। ਰੰਗ ਹੱਸੈ ਰੰਗ ਰੋਵੈ ਚੁੱਪ ਪੀ ਕਰ ਜਾਹੇ। ਪਰਵਾਹ ਨਹੀਂ ਕਿਸੈ ਕੇਰੀ ਬਾਜ ਸਚੇ ਨਾਹ। ਦਰਵਾਟ ਉੱਪਰ ਖਰਚ ਮੰਗਾ ਜਬੇ ਦੇਤਾ ਖਾਹੇ। ਦੀਵਾਨੇ ਕੋ ਕਲਮ ਕਾ ਹਮ ਤੁਮ ਮੇਲ। ਦਰ ਲੈ ਲੇਖਾ ਪੀੜ ਛੁਟੈ। ਨਾਨਕਾ ਜਿਉ ਤੇਲ ਪੋੜੀ ਆਪੇ ਕਰਨਾ ਕਿਓ। ਕਾਲੇ ਆਪੇ ਕੀਤੇ ਧਾਰੀਐ ਦੇਖੇ ਕੀਤਾ ਆਪਣਾ। ਧਰ ਕਚੀ ਪੱਕੀ ਸਾਰੀਐ ਜੋ ਐਸ ਕਲ ਸੇ। ਸਭ ਕੋਈ ਆਈ ਵਾਰੀ ਹੈ ਜਿਸਕੇ ਜੀ ਪ੍ਰਾਣ ਹੈ। ਜੋ ਸਾਹਿਬ ਮਨੋ ਵਿਸਾਰੀਏ ਆਪਨ ਹਤੀ ਆਪਣਾ। ਆਪੇ ਹੀ ਕਸ ਵਾਰੀਏ ਕਸ ਵਾਰੀਏ ਬਿਕਾਜ ਵਾਰੀਏ। ਪੌੜੀ ਆਪੇ ਹੀ ਕਰਨਾ ਕਿਉ ਕਲ ਆਪੇ ਹੀ ਤੈ ਧਾਰੀਐ। ਦੇਖਿਆ ਕਿਤਾ ਆਪਣਾ ਧਰ ਕੱਚੀ ਪੱਕੀ ਸਾਰੀਐ। ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀਐ। जिसके जी प्राण है क्यों साहे मन विसारिए। आपन हथी अपना आपे ही काज सवारिए। ਹਰ ਹਰ ਨਾਮ ਔਖਦ ਮੁਖ ਦੇਵੈ। ਕਾਟੈ ਜਮ ਕੀ ਫੰਦਾ। ਮੇਰਾ ਬੈਤ ਗੁਰੂ ਗੋਵਿੰਦਾ। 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 ਮੇਰਾ ਬੈਤ ਗੁਰੂ ਗੋਬਿੰਦਾ। ਮੇਰਾ ਬੈਤ ਗੁਰੂ ਗੋਵਿੰਦਾ। ਮੇਰਾ ਬੈਤ ਗੁਰੂ ਗੋਵਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ। ਹਰ ਹਰ ਨਾਮ ਔਖਦ ਮੁਖ ਦੇਵੈ। ਕਾਟੈ ਜਮ ਕੀ ਫੰਦਾ। ਮੇਰਾ ਬੈਤ ਗੁਰੂ ਗੋਬਿੰਦਾ। ਮੇਰਾ ਬੈਤ ਗੁਰੂ ਗੋਬਿੰਦਾ। ਮੇਰਾ ਬੈਤ ਗੁਰੂ ਗੋਬਿੰਦਾ। ਮੇਰਾ ਬੈਤ ਗੁਰੂ ਗੋਬਿੰਦਾ।
जन्म के दुख निवारे, सूका मन साधारे। जन्म जन्म के दुख निवारे, सुख मन साधारे। दर्शन पेटत होत निहाला, हर का नाम विचारे। दर्शन पेटत होत निहाला, हर का नाम विचारे। हर हर नाम ओखद मुख देवै, हर हर नाम औखद मुख देव। काटे जम की फंदा, मेरा वैद गुरु गोविंदा, मेरा वैद गुरु गोविंदा, मेरा वैद गुरु गोविंदा, मेरा वैद गुरु गोविंदा। हर हर नाम ओखद मुख देवै, हर हर नाम औखद मुख देव। काटे जम की फंदा, मेरा वैद गुरु गोविंदा, मेरा वैद गुरु गोविंदा, मेरा वैद गुरु गोविंदा, मेरा वैद गुरु गोविंदा। समरथ पुरख पुरन विदाते, आपे करने हारा। समरथ पुरख पूरन विदाते, पूरन विदाते। आपे करने हारा, आपे करने हारा, आपे करने हारा। आपे करने हारा। समरथ पुरख पुरन विदाते, आपे करने हारा। समरथ पुरख पुरन विदाते, आपे करने हारा। अपना दास हर आप उबारिया, नानक नाम अधारा। अपना दास हर आप उबारिया, नानक नाम अधारा। हर हर नाम ओखद मुख देवै, हर हर नाम औखद मुख देव। काटे जम की फंदा, मेरा वैद गुरु गोविंदा, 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 मेरा वैद गुरु गोविंदा। हर हर नाम ओखद मुख देवै, हर हर नाम ओखद मुख देवै। काटे जम की फंदा, मेरा वैद गुरु गोविंदा, मेरा वैद गुरु गोविंदा, मेरा वैद गुरु गोविंदा, मेरा वैद गुरु गोविंदा। मेरा मेरा गुरु गोविंदा,
ਮੇਰਾ ਵੈਗੁਰੂ ਗੋਵਿੰਦਾ, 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 ਮੇਰਾ ਵੈਗੁਰੂ ਗੋਵਿੰਦਾ ਗੋਵਿੰਦਾ। ਆਸਾ ਮਹਲਾ ਚੌਥਾ। ਧੰਨ ਧੰਨ ਰਾਮਦਾਸ ਗੁਰ ਮਹਾਰਾਜ। ਜਿਨਾ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਹਰ ਨਾਮ ਦ੍ਰਿੜਾਵੈ ਰਾਮ ਰਾਜੇ। ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ, ਜੋ ਹਰ ਨਾਮ ਤੇ ਆਵੇ। ਜੋ ਹਰ ਹਰ ਨਾਮ ਧਿਆਏ ਦੇ, ਤਿਨ ਜਮ ਨੇੜ ਨ ਆਵੇ। ਜਨ ਨਾਨਕ ਕੋ ਹਰ ਕਿਰਪਾ ਕਰ, ਨਿਤ ਜਪੈ ਹਰ ਨਾਮ ਤੇਰਾ ਵੈ। ਸਲੋਕ ਮਹਲਾ ਦੂਜਾ। ਏਕ ਨਹੀਂ ਆਸ਼ਿਕੀ ਦੂਜੇ ਲਗੇ ਜਾਏ, ਨਾਨਕ ਆਸ਼ਿਕ ਕਾਂਡੀਐ ਸਦੀ ਰਹਿ ਸਮਾਏ। ਚੰਗੇ ਚੰਗਾ ਕਰਮ ਨੇ, ਮੰਦੇ ਮੰਦਾ ਹੋ, ਆਸ਼ਕੀ ਨਾ ਆਖੀਐ, ਜੇ ਲਿਖੇ ਵਰਤੈ ਸੋਏ ਮਹਲਾ ਦੂਜਾ। ਸਲਾਮ ਜਵਾਬ ਦੋਵੇਂ ਕਰੇ, ਮੁਡੋ ਕੁਥਾ ਜਾਏ। ਨਾਨਕ ਦੋਵੇਂ ਕੁੜੀਆਂ, ਨਾਨਕ ਦੋਵੇਂ ਕੁੜੀਆਂ। ਥਾਇ ਨ ਕਾਈ ਪਾਏ ਪੜ, ਜਿਤ ਸੇਵਿਐ ਸੁਖ ਪਾਈਐ। ਸੋ ਸਾਹਿਬ ਸਦਾ ਸੰਭਲ, ਜਿਤ ਕੀ ਤਬਾਏ ਆਪਣਾ। ਸਾਕਾਰ ਬੁਰੀ ਕਿਉਂ ਕਾਲੀਐ, ਮੰਦਾ ਮੁਨ ਕੀਚਈ। ਦੇ ਲੰਮੀ ਨਦਰ ਨਿਹਾਲੀਐ, ਜੋ ਸਰਨਾ ਨ ਹਾਰੀਐ। ਦੇਵੇ ਹਾ ਪਾਸਾ ਢਾਲੀਐ, ਕਿਛ ਲਾਹੇ ਉਪਰ ਘਾਲੀਐ, ਉਪਰ ਘਾਲੀਐ, ਉਪਰ ਘਾਲੀਐ। ਜਿਨਿ ਗੁਰਮੁਖ ਨਾਮ ਤੇ ਆਇਆ, ਤਿਨਾ ਫਿਰ ਬਿਘਨ ਨ ਹੋਈ ਰਾਮ ਰਾਜੇ। ਜਿਨਿ ਸਤਿਗੁਰ ਪੁਰਖ ਮਨਾਇਆ, ਤਿਨ ਪੂਜੇ ਸਭ ਕੋਈ। ਜਿਨ ਸਤਿਗੁਰ ਪਿਆਰਾ ਸੇਵਿਆ, ਤਿਨਾ ਸੁਖ ਸਦ ਹੋਈ। ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ, ਤਿਨਾ ਮਿਲਿਆ, ਤਿਨਾ ਮਿਲਿਆ। ਹਰ ਸੋਈ, ਹਰ ਸੋਈ, ਹਰ ਸੋਈ। ਸਲੋਕ ਮਹਲਾ ਦੂਜਾ। ਚੱਕਰ ਲੱਗੇ ਚਾਕਰੀ ਨਾਲੇ ਗਾਰ ਬਿਬਾ, ਗੱਲਾਂ ਕਰੇ ਕਨੇਰੀਆਂ ਆਖ ਸੁਨਾ ਪਾਏ ਸਾਥ। ਆਪ ਵੈ ਸੇਵਾ ਕਰੇ ਤਾਂ ਕਿਛ ਪਾਏ ਮਾਨ। ਨਾਨਕ ਜਿਸ ਨੂੰ ਲੱਗਾ, ਨਾਨਕ ਜਿਸ ਨੂੰ ਲੱਗਾ ਤਿਸ ਮਿਲੇ, ਲੱਗਾ ਸੋ ਪ੍ਰਵਾਨ ਮਹਲਾ ਦੂਜਾ। ਜੋ ਜੀ ਹੋਏ ਸੋਗ ਵੈ, ਮੋਕਾ ਕਇਆ ਵਾ। ਵਿਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆ ਮਹਲਾ ਦੂਜਾ। ਨਾਲ ਆਣੇ ਦੋਸਤੀ ਕਦੇ ਨਾ ਆਵੇ ਰਾਤ, ਜਿਹਾ ਜਾਣੇ ਤੇ ਹੋ ਵਰਤੇ। ਵੇਖੋ ਕੋ ਕਰਨ ਜਾਤ, ਜਿਹਾ ਜਾਣੇ ਤੇ ਹੋ ਵਰਤੇ। ਵੇਖੋ ਕੋ ਨਿਰਜਾਤ, ਵਸਤੂ ਅੰਦਰ ਵਸ ਸਮਾਵੇ ਦੂਜੀ ਵੇਰਾਸ। ਵਸਤੂ ਅੰਦਰ ਵਸ ਸਮਾਵੇ ਦੂਜੀ ਹੋਵੇ ਪਾਸ। ਨਾਨਕ ਸਾਹਿਬ ਸੇਤੀ ਪੁਨਾ ਚੱਲੇ ਕਈ ਬਣੇ ਅਰਦਾਸ। ਨਾਲ ਆਣੇ ਦੋਸਤੀ
ਵਡਾਰੂ ਸਿਉਨੇ ਪਾਣੀ ਅੰਦਰ ਲੀਕ ਜੋ ਤਿਸਦਾ ਥਾਵਣਾ ਤੇ ਉਹ ਮਹਲਾ ਦੂਜਾ ਹੋਏ ਇਆਣਾ ਕਰੇ ਕੰਮ ਆਨ ਨਾ ਸਕਰਾਸ ਜੇ ਕਦ ਚੰਗੀ ਕਰੇ ਦੂਜੀ ਪੀਵੇ ਰਾਸ ਪੜੀ ਚੱਕ ਲੱਗੇ ਚੱਕਰੀ ਜੇ ਚੱਲੇ ਖਸਮੇ ਪਾਏ ਹੁਰਮਤ ਸੁਨੋ ਅਗਲੀ ਹੋ ਵਜੋ ਦੂਣਾ ਖਾਏ ਖਸਮ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ ਵਜੋ ਗਵਾਏ ਅਗਲਾ ਮੋਹੇ ਮੋਹ ਪਾਣਾ ਖਾਏ ਜਿਦਾ ਦਿੱਤਾ ਖਾਵਣਾ ਤਿਸ ਕਈ ਐਸਾ ਬਾਸ ਨਾਲ ਘੁੰਮਣਾ ਚੱਲੇ ਨਾਲ ਖਸਮ ਚਲੇ ਅਰਦਾਸ ਚਲੇ ਅਰਦਾਸ ਚਲੇ ਅਰਦਾਸ ਪੌੜੀ ਚੱਕਰ ਲੱਗੇ ਚੱਕਰੀ ਜੇ ਚੱਲੇ ਖਸਮੇ ਭਾਏ ਹੁਰਮਤ ਤਿਸਨੂੰ ਅਗਲੀ ਉਹ ਵਜੋ ਵੀ ਦੁਨਾ ਖਾਏ ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ ਵਜੋ ਗਵਾਏ ਅਗਲਾ ਮੂਹੇ ਮੂੰਹ ਪਾਣਾ ਖਾਏ ਜਿਸ ਦਾ ਦਿੱਤਾ ਖਾਵਨਾ ਤਿਸ ਕਹੀਏ ਸਾਬਾ ਨਾਨਕ ਹੁਕਮ ਨ ਚੱਲੇ ਨਾਲ ਖਸਮ ਚਲੇ ਅਰਦਾਸ ਜਨ ਅੰਤਰ ਗੁਰਮੁਖ ਪ੍ਰੀਤ ਹੈ ਤਿਨ ਹਰ ਰਖਨ ਹਰ ਰਾਮ ਰਾਜੇ ਜਨ ਅੰਤਰ ਗੁਰਮੁਖ ਪ੍ਰੀਤ ਹੈ ਤਿਨ ਹਰ ਰਖਨ ਹਰ ਰਾਮ ਰਾਜੇ ਤਿਨ ਕੀ ਨਿੰਦਾ ਕੋਈ ਕਿਆ ਕਰੇ ਜਿਨ ਹਰ ਨਾਮ ਪਿਆਰਾ ਜਿਨ ਹਰ ਸੇਤੀ ਮਨ ਮਾਨਿਆ ਸਭ ਦੁਸ਼ਟ ਚੱਕ ਮਾਰਾ ਜਨ ਨਾਨਕ ਨਾਮ ਤੇ ਆਇਆ ਜਨ ਨਾਨਕ ਨਾਮ ਤੇ ਆਇਆ ਹਰ ਰਖਨ ਹਾਰਾ ਰਖਨ ਹਾਰਾ ਸ਼ਲੋਕ ਮਹਲਾ ਦੂਜਾ ਏਕ ਨਹੀਂ ਦਾਤ ਆਪਸ ਤੇ ਜੋ ਪਾਈਏ ਨਾਨਕ ਸਾਕਰਮਾਤ ਸਾਹਿਬ ਤੁਠੇ ਜੋ ਮਿਲੇ ਮਹਲਾ ਦੂਜਾ ਏਕ ਨਹੀਂ ਚਾਕਰੀ ਜਿਤ ਬੋ ਖਸਮ ਨਾ ਜਾਏ ਨਾਨਕ ਸੇਵਕ ਕਾਂਡੀਐ ਨਾਨਕ ਸੇਵਕ ਕਾਂਡੀਐ ਜਸੇ ਤੀ ਖਸਮ ਸਮਾਏ ਪੋੜੀ ਨਾਨਕ ਅੰਤਰਾ ਜਾਪਣੀ ਹਰ ਤਾਕੇ ਪਾਰਾਵਾਰਿਆ ਕਰੇ ਸਾਖਤੀ ਫਿਰ ਆਪ ਕਰਾਏ ਮਾਰਗ ਨਾ ਗਲੀ ਜੰਜੀਰੀਆਂ ਇੱਕ ਤੁਰੇ ਚੜੇ ਵਿਸਿਆਰ ਆਪ ਕਰਾਏ ਕਰਿਆ ਹੋਂ ਕੈਸੋ ਕਰੀ ਪੁਕਾਰ ਨਰਕ ਨ ਜਿਨਗੀਆ ਫਿਰ ਤਿਸਹੀ ਕਰਨੀ ਸਾਰ ਕਰਨੀ ਸਾਰ ਕਰਨੀ ਸਾਰ ਪੌੜੀ ਨਾਨਕ ਅੰਤ ਨ ਜਾਪਣੀ ਹਰਤਾ ਕੇ ਪਾਰਾਵਾ ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਂ ਇੱਕ ਨਾ ਗਲੀ ਜੰਜੀਰੀਆਂ ਇੱਕ ਤੁਰੀ ਚੜੇ ਮਿਸਿਆ आप कराए करे आप हो कैसों करी पुकार नानक करना जिन किया फिर तिस ही करनी सा मोहे मरने का चाओ है कबीर मोहे मरने का चाओ है मरो हर के मरुता हर के द्वार मरुता हर के द्वार मरुता हर के द्वार मोहे मरने का चाव है कबीर मोहे मरने का चाव है मरुता हर के द्वार मरुता हर के द्वार मत हर पूछे
कौन है मत हर पूछे कौन है, पर हमारे पर हमारे पास। मोह मरने का चाव है, मोह मरने का चाव है। मरुता हर के द्वार, मरुता हर के द्वार, मरुता हर के द्वार, मरुता हर के द्वार। गगन दमामा बाजियो पर्यो निशाने खाओ, गगन तमामा बजियो पर्यो निशाने खाओ। खेत जो मांडे सूरमा अब जूझन को दाओ, खेत जो मांडे सूरमा अब जूझन को दाओ। सूरा सो पहचानिए जोलर दीन के हेत, सूरा सो पहचानिए जोलर दीन के हेत। पुरजा पुरजा कट मरे कबहू न छाटे खेत, पुरजा पुरजा कट मरे कबहू ना छाड़े खेत। जो तो प्रेम खेलन का चाओ, जा तो प्रेम खेलन का जो चाओ। तो प्रेम खेलन का चाओ, सिर तर तली गली मेरी आओ। जा तो प्रेम खेलन का चाओ, सिर तर तली गली मेरी आओ। इत मार्ग पैर तरी जय, सिर दी जय कान न की जय, इत मार्ग पैर तरी जय। सिर दीजे कान की जय। पहला मरण कबूल जीवन की छठ आस, पहला मरण कबूल जीवन की छड़ियास। सबना की रेणुका तो आओ हमारे पास, ओ सबना की रेणुका तो तो आओ हमारे पास। मोह मरने का चाव है कभी, मोह मरने का चाव है। मरुता हर के द्वार, मरुता हर के द्वार, मरुता हर के द्वार, मरुता हर के द्वार। मोह मरने का चाव है, मोह मरने का चाव है। मोह मरने का चाव है कभी, मोह मरने का चाव है। मरुता हर के द्वार, मरुता हर के द्वार, मरुता हर के मोहे मरने का हर के द्वार। चाव है, मोहे मरने का हर के द्वार। हाँ, हर के चाव है, द्वार। चाव है। मरुता हर के द्वार, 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 मरुता हर के द्वार। मरोता हर के द्वार। हर जुग जुग भगत उपाया, हर जुग जुग भगत उपाया। पैज रखदाया राम राजे, हर नाखश दुष्ट हार मारया। प्रहलाद तराया हंकारी अनेंद का पिट दे। नाम देव मुख लाया, जन नानक ऐसा हर सेवया। अंत लय छुड़ाया, जन नानक ऐसा हर, जन नानक ऐसा हर, जन नानक ऐसा हर सेवया। सानो महला पहला आपे
ਭਾਂਡੇ ਸਾਜਨ ਆਪੇ ਪੂਰਨ ਦੇ ਇੱਕ ਨੀ ਦੁੱਧ ਸਮਾਈ ਇੱਕ ਚੁੱਲੇ ਰਹਿਣ ਚੜੇ ਇੱਕ ਨਿਹਾਲੀ ਪੈ ਸਬਨ ਇੱਕ ਪਰਣ ਖੜੇ ਤਿਨਾ ਸਵਾਰੇ ਨਾਨਕਾ ਜਿਨ ਕੋ ਨਜ਼ਰ ਕਰੇ ਮਹੱਲਾ ਦੂਜਾ ਆਪੇ ਸਾਜੇ ਕਰਿਆ ਜਾਈ ਪੀ ਰਖੈ ਆਪ ਤਿਸ ਵਿੱਚ ਜੰਤੂ ਪਾਏ ਕੈ ਦੇਖੈ ਥਾ ਪਿਉ ਥਾ ਕਿਸਨੋ ਕਹੀਏ ਨਾਨਕਾ ਸਭ ਕਿਛ ਆਪੇ ਆਪੜੀ ਵੱਡੇ ਕੀਆਂ ਵੱਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ ਸੋ ਕਰਤਾ ਕਾਦਰ ਕਰੇ ਤੇ ਜੀਆਂ ਰਿਜਕ ਸਮਾਏ ਸਾਈ ਕਰ ਕਮਾਵਣੀ ਦੁਰ ਛੋੜੀ ਤਿੰਨੇ ਪਾਏ ਨਾਨਕੇ ਕੀ ਵਾਰੀ ਹੋਰ ਦੂਜੀ ਨਾਹੀ ਜਾਏ ਸੋ ਕਰੇ ਜਿਤ ਸੇ ਰਜ਼ਾਏ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਗੁਰਬਰ ਅਕਾਲ ਤੇਰੀ ਮਹਿਮਾ ਪਰੰਪਾਰ ਨਦਰੋ ਨਦਰ ਨਿਹਾਲ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ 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 ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿਣ ਨਾ ਜਾਏ ਸੋ ਕਰਤਾ ਕਾਦਰ ਕਰੀਏ ਦੇ ਜੀਆਂ ਰਿਤ ਸੰਭਾਏ ਸਾਈ ਕਰ ਕਮਾਵਣੀ ਤੁਰ ਛੋਡੀ ਤਨੇ ਪਾਏ ਨਾਨਕੇ ਕੀ ਬਾਰੀ ਹੋਰ ਦੂਜੇ ਨਾਹੀ ਜਾਏ ਸੋ ਕਰੇ ਜੇ ਤਿਸ ਰਜ਼ਾਏ ਸੋ ਕਰੇ ਜੇ ਤਿਸ ਰਜ਼ਾਏ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੋਇ ਦਾਈ ਦਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ ਅਚਲ ਮੂਰਤ ਅਨਭਉ ਪ੍ਰਕਾਸ਼ ਸਮਤੋਜ ਕਹੀਜੈ ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਾਨ ਗਣੀਜੈ ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕਹਿਤ
ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਬਰਨਤ ਸੁਮਤ ਜਿਹਵਾ ਏਕ ਕਵਨ ਗੁਣ ਕਹੀਐ ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ ਸੋ ਕਹੋ ਟਲ ਗੁਰ ਸੇ ਮੀਐ ਅਹਨਸ ਸਹਿਜ ਸੁਭਾਏ ਦਰਸ਼ਨ ਪਰਸੇ ਜਨਮ ਮਰਨ ਹੋਵੇ ਸਿਫਤ ਸਸੰਬੰਧੀ ਨੂਰ ਅਰਸੋਂ ਕੁਰਸੋਂ ਚਟੀਆ ਤੁਧ ਡਿਠੇ ਸੱਚੇ ਮਲ ਜਨਮ ਜਨਮ ਦੀ ਸੱਜਣ ਸੱਚਾ ਸਿਰ ਸ਼ਾਹੰਦ ਜਿਸ ਪਾਸ ਬੈਠਿਆ ਸੋਹੀ ਹੈ ਸਭ ਵਾਹਿਗੁਰੂ ਸਾਹਿਬ ਜੀ ਸੂਹੀ ਮਹੱਲਾ ਪਹਿਲਾ ਭਾਂਡਾ ਹੱਛਾ ਸੋਏ ਜੋ ਤਿਸ ਭਾਵ ਸੀ ਭਾਂਡਾ ਆਤਮਲੀਨ ਧੋਤਾ ਹੱਛਾ ਨਾ ਹੋਏ ਸੀ ਭਾਂਡਾ ਹੱਛਾ ਸੋਏ ਜੋ ਤਿਸ ਭਾਵ ਸੀ ਭਾਂਡਾ ਆਤਮਲੀਨ ਧੋਤਾ ਹੱਛਾ ਨਾ ਹੋਏ ਸੀ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ ਏਤ ਦੁਆਰਾ ਧੋਏ ਹੱਛਾ ਏਤ ਦੁਆਰਾ ਧੋਏ ਹੱਛਾ ਹੋਏ ਸੀ ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ ਮਤ ਕੋ ਜਾਣੈ ਜਾਏ ਅੱਗੇ ਪਾਏ ਸੀ ਜਿਹੇ ਕਰਮ ਕਮਾਏ ਤਿਹਾ ਹੋਏ ਸੀ ਅੰਮ੍ਰਿਤ ਹਰਿ ਕਾ ਨਾਉ ਆਪ ਵਰਤਾਏ ਸੀ ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ ਮਾਨਸ ਕਿਆ ਵਿਚਾਰਾ ਤਿਹ ਲੋਕ ਸੁਣਾਏ ਸੀ ਨਾਨਕ ਆਪ ਨਿਹਾਲ ਸਭ ਕੁਲ ਤਾਰ ਸੀ ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ ਮਾਨਸ ਕਿਆ ਵਿਚਾਰਾ ਤਿਹ ਲੋਕ ਸੁਣਾਏ ਸੀ ਨਾਨਕ ਆਪ ਨਿਹਾਲ ਸਭ ਕੁਲ ਤਾਰ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਗਰੀਬ ਨਿਵਾਜ਼ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਧੰਨ ਬਾਬਾ ਫਤਿਹ ਸਿੰਘ ਜੀ ਧੰਨ ਮਾਤ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਅਸਥਾਨ ਤੇ ਅਦਬ ਸਤਕਾਰ ਪਿਆਰ ਵਿੱਚ ਸਜੀ ਸਾਧ ਸੰਗਤ ਗੁਰੂ ਸਾਹਿਬ ਜੀ ਨੇ ਬੇਅੰਤ ਬਖਸ਼ਿਸ਼ ਕੀਤੀ ਸਾਡੇ ਸਾਰਿਆਂ ਉੱਤੇ ਪਵਿੱਤਰ ਪਾਵਨ ਬਚਨ
ਹੁਕਮ ਰੂਪ ਵਿੱਚ ਜੋ ਆਪ ਜੀ ਨੇ ਸਰਵਣ ਕੀਤਾ, ਸਤਿਗੁਰਾਂ ਅੰਮ੍ਰਿਤ ਵੇਲੇ ਟੁੱਟ ਕੇ ਸਾਨੂੰ ਬਖਸ਼ਿਆ। ਸਾਧ ਸੰਗਤ, ਆਪ ਜੀ ਨੇ ਲਗਾਤਾਰ 6 ਪੋਹ ਤੋਂ 13 ਪੋਹ ਤੱਕ ਵਿਸ਼ੇਸ਼ ਕਥਾ, ਜੋ ਪੜਾਅ ਵਾਈਜ਼, ਪੜਾਅ ਦਰ ਪੜਾਅ, ਧੰਨ ਦਸ਼ਮੇਸ਼ ਪਾਤਸ਼ਾਹ ਜੀ ਦੇ ਸਰਬੰਸ ਦੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਚਾਲੇ ਪਾ ਕੇ ਤੇ 13 ਪੋਹ ਨੂੰ ਸਾਰੇ ਸਰਬੰਸ ਦੀ ਕੁਰਬਾਨੀ ਤੱਕ ਦੀ ਵਿਥਿਆ ਕੱਲ ਆਪ ਜੀ ਨੇ ਸੁਣੀ। ਤੋ ਕੱਲ ਸੰਪੂਰਨਤਾ ਹੋਈ, ਪਰ ਆਪਾਂ ਗੁਰੂ ਸਾਹਿਬ ਜੀ ਦੀਆਂ ਬਾਤਾਂ ਸਦਾ ਸਾਂਝੀਆਂ ਕਰਦੇ। ਸਤਿਗੁਰੂ ਟੁੱਟ ਕੇ ਸਾਡੇ ਉੱਤੇ ਕਿਰਪਾ ਕਰ ਰਹੇ। ਜੋ ਹੁਕਮ ਆਪ ਜੀ ਨੇ ਸੁਣਿਆ, ਇਹ ਧੰਨ ਗੁਰੂ ਨਾਨਕ ਹਜ਼ੂਰ ਦੇ ਮੁਖਾਰਬਿੰਦ ਤੋਂ ਬਖਸ਼ਿਸ਼ ਹੋਇਆ। ਤੇ ਸਤਿਗੁਰੂ ਜੀ ਨੇ ਇੱਥੇ ਭਾਂਡਾ ਸਾਡੀ ਜ਼ਿੰਦਗੀ ਨੂੰ ਕਿਹਾ। ਤੁਲਨਾ ਹੈ, ਮਹਾਰਾਜ ਨੇ ਨਾ ਤਸ਼ਬੀਹ ਦਿੱਤੀ ਹੈ, ਤੁਲਨਾ ਕੀਤੀ ਹੈ। ਗੁਰੂ ਸਾਹਿਬ ਜੀ ਕਹਿੰਦੇ ਵੀ ਤੁਹਾਡੇ ਚੁੱਲ੍ਹੇ ਚੌਂਕਿਆਂ 'ਚ ਬਰਤਨ ਹੁੰਦੇ ਆ, ਹਰ ਮਨੁੱਖ ਦੇ ਘਰ ਬਰਤਨ ਹੈ, ਭਾਂਡੇ ਹਨ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਜੇ ਕੋਈ ਮਨੁੱਖ, ਜੇ ਕੋਈ ਸੁਆਣੀ, ਜੇ ਕੋਈ ਬੀਬੀ ਬਾਹਰੋਂ ਬਰਤਨ ਨੂੰ, ਭਾਂਡੇ ਨੂੰ ਮਾਂਜ ਕੇ ਚਮਕਾ ਕੇ ਰੱਖੇ ਤੇ ਅੰਦਰੋਂ ਗੰਦਗੀ ਸਾਫ਼ ਹੀ ਨਾ ਕਰੇ, ਉਹ ਨਿਤਾ ਪ੍ਰਤੀ ਗੰਦਗੀ ਲੱਗੀ ਜਾਵੇ, ਗੰਦਗੀ ਲੱਗੀ ਜਾਵੇ, ਤੇ ਕੀ ਉਹਦੀ ਬਾਹਰਲੀ ਸਫਾਈ ਜਿਹੜੀ ਹੈ, ਬਰਤਨ ਬਾਹਰੋਂ ਚਮਕ ਰਿਹਾ, ਫਿਰ ਉਹ ਪ੍ਰਵਾਨ ਹੈ ਵੀ ਅੰਦਰੋਂ ਭਾਵੇਂ ਨਾ ਸਾਫ਼ ਕਰੇ। ਕਿਉਂਕਿ ਇਸ ਧਰਤੀ ਤੇ ਜਿਹੜਾ ਕਰਮਕਾਂਡ ਸੀ ਨਾ ਜੀ, ਪ੍ਰਾਚੀਨ ਸੋਚ ਦੇ ਅਨੁਸਾਰ, ਉਹ ਕਹਿੰਦੇ ਸੀ ਤੀਰਥਾਂ ਤੇ ਨਹਾ ਲਓ ਤੇ ਫਿਰ ਪਾਪ ਉਤਰ ਜਾਣਗੇ। ਤੀਰਥਾਂ ਤੇ ਕੌਣ ਨਹਾਉਂਦਾ ਸੀ? ਸਰੀਰ। ਗੁਰੂ ਸਾਹਿਬ ਜੀ ਕਹਿੰਦੇ ਕਾਇਆ ਨੂੰ ਤੇ ਮਾਂਜ ਕੇ ਭਾਂਡੇ ਵਾਂਗੂ ਲਿਸ਼ਕਾ ਲੈ, ਤੇ ਜੇ ਅੰਦਰ ਅੰਤਸ਼ਕਰਨ ਨਹੀਂ ਸ਼ੁੱਧ ਹੋਇਆ ਤੇ ਫਿਰ ਬਾਹਰ ਦੀ ਤੁੰਬੜੀ ਨੂੰ ਧੋਣ ਦਾ ਕੀ ਫਾਇਦਾ? ਜ਼ਹਿਰ ਤੇ ਅੰਦਰ ਹੈ। ਤੋ ਗੱਲ ਇੱਥੇ ਭਾਂਡਾ ਕਹਿ ਕੇ ਕੀਤੀ, ਪਰ ਕੀਤੀ ਸਾਡੇ ਜੀਵਨ ਦੀ ਹੈ। ਇਸ ਵਿਚਾਰ ਨੂੰ ਬਿਲਕੁਲ ਰੱਦ ਕੀਤਾ ਮਹਾਰਾਜ ਨੇ। ਅਸਲ 'ਚ ਜੇ ਸੱਚ ਪੁੱਛੋ ਨਾ ਵੀ ਤੁਸੀਂ ਕਿ ਗੁਰੂ ਸਾਹਿਬ ਤੇ ਹਮਲੇ ਕਿਉਂ ਹੋਏ, ਅਨੰਦਪੁਰ ਸਾਹਿਬ ਦੀਆਂ ਜੰਗਾਂ ਕਿਉਂ ਹੋਈਆਂ, ਆਹ ਉਹਦਾ ਕਾਰਨ ਹੈ ਜੋ ਗੁਰੂ ਨਾਨਕ ਸਾਹਿਬ ਕਹਿ ਰਹੇ। ਹੁਣ ਜਿਹੜੇ ਲੋਕ ਸਦੀਆਂ ਤੋਂ ਇਸ ਸੋਚ ਦੇ ਧਾਰਨੀ ਸਨ ਕਿ ਇੰਨੇ ਤੀਰਥਾਂ ਤੇ ਨਹਾਓ ਤੇ ਜ਼ਿੰਦਗੀ ਪਵਿੱਤਰ, ਸਾਰੀ ਜ਼ਿੰਦਗੀ ਪਾਪ ਕਰੋ, ਤੇ 68 ਗਿਣੇ ਹੋਏ ਆ, 68 ਗਿਣੇ ਹੋਏ ਆ, ਉਦਣ ਜਿੱਦਣ ਪੂਰੇ ਹੋ ਗਏ ਨਹਾ ਕੇ, ਉਦਣ ਸਾਰੀ ਜ਼ਿੰਦਗੀ ਪਵਿੱਤਰ। ਗੁਰੂ ਸਾਹਿਬ ਕਹਿੰਦੇ ਨਾ ਨਾ, ਤੀਰਥ ਨਦੀਆਂ ਦੇ ਤੱਟ ਦੇ ਉੱਤੇ ਨਹੀਂ ਬਣਿਆ। ਮਹਾਰਾਜ ਕਹਿੰਦੇ ਜਿਹੜੇ ਤੀਰਥ ਨਾਲ ਜ਼ਿੰਦਗੀ ਪਵਿੱਤਰ ਹੋਣੀ ਹੈ, ਸਿੱਖਾਂ ਵਾਸਤੇ ਕੀ ਹੁਕਮ ਹੈ? ਸਿੱਖ ਵੀ ਕਿਸੇ ਨਦੀ ਨਾਲੇ ਤੇ ਜਾਏ। ਆਹ ਚੀਜ਼ ਰੜਕੀ ਸੀ ਸਾਧ ਸੰਗਤ। ਇਹ ਵਿਚਾਰ ਤਾਂ ਮੈਂ ਬੇਨਤੀ ਕਰਦਾ ਹੁੰਦਾ ਕਿ ਹਥਿਆਰ ਤੇ ਸਿਰਫ ਲੋੜ ਸੀ, ਅਸਲ 'ਚ ਜੰਗ ਤੇ ਵਿਚਾਰ ਦੀ ਸੀ। ਗੁਰੂ ਨਾਨਕ ਸਾਹਿਬ ਦੀ ਵਿਚਾਰ ਸਦਾ ਰੜਕਦੀ ਸੀ ਤੇ ਸਦਾ ਰੜਕਦੀ ਰਹੇਗੀ। ਹੁਣ ਗੁਰੂ ਨਾਨਕ ਸਾਹਿਬ ਦੀ ਵਿਚਾਰ ਨੇ ਜਦੋਂ ਇਹ ਕਿਹਾ ਵੀ ਤੀਰਥ ਸ਼ਬਦ ਵਿਚਾਰ, ਕਿਸੇ ਨਦੀ ਤੇ ਜਾਣ ਦੀ ਲੋੜ ਨਹੀਂ, ਕਿਤੇ ਤੁਹਾਨੂੰ ਭਟਕਣ ਦੀ ਲੋੜ ਨਹੀਂ, ਕਿਤੇ ਗਿਣਤੀਆਂ ਪੂਰੀਆਂ ਕਰਕੇ 68 ਗਿਣਨ ਦੀ ਲੋੜ ਨਹੀਂ। ਜੇ ਅੰਤਸ਼ਕਰਨ ਸ਼ੁੱਧ ਕਰਨਾ ਹੈ ਤੇ ਜ਼ਿੰਦਗੀ ਅੰਦਰ ਸ਼ਬਦ ਦੀ ਵਿਚਾਰ ਆਏਗੀ, ਸਮਝ ਲਓ ਸਾਡਾ ਜੀਵਨ ਪਵਿੱਤਰ। ਇਹ ਬਹੁਤ ਵੱਡਾ ਬਚਨ ਸੀ ਜਿਹੜਾ ਮਹਾਰਾਜ ਨੇ ਕਿਹਾ। ਉਹ ਵਕਤ ਦੇ ਸਦੀਆਂ ਦੀ ਮਨੌਤ ਉੱਤੇ ਕਰਾਰੀ ਚੋਟ ਸੀ। ਜਦੋਂ ਐਡੀ ਵੱਡੀ ਚੋਟ ਲੱਗੀ ਤੇ ਅਗਲਾ ਤਿਲ ਮਿਲਾ ਉੱਠਦਾ ਵੀ ਹਾਏ ਮੇਰੀ ਵਿਚਾਰ, ਹਾਏ ਮੇਰੀ ਸੋਚ ਕੱਟੀ ਗਈ। ਉਸ ਹਨੇਰੇ ਅੰਦਰ ਜਿਹੜਾ ਸੂਰਜ ਸਤਿਗੁਰੂ ਜੀ ਨੇ ਉਦੈ ਕੀਤਾ ਨਾ, ਉਹ ਸੂਰਜ ਨਹੀਂ ਸੀ ਪਾਉਂਦਾ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਗੁਰ ਗਿਆਨ ਸਾਚਾ ਥਾਨ ਤੀਰਥ। ਸਿੱਖ ਵਾਸਤੇ ਤੀਰਥ ਕਿਹੜਾ ਜੀ? ਆਓ ਨਹਾਈਏ। ਬਾਣੀ ਮੇਰਾ ਕਥਨ ਨਹੀਂ ਹੈ, ਮੇਰੀ ਵਿਚਾਰ ਨਹੀਂ ਹੈ ਸਾਧ ਸੰਗਤ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿਚਾਰ ਅਰਥ ਤੁਸੀਂ ਕਰਿਓ। ਹਜ਼ੂਰ ਕਹਿੰਦੇ ਗੁਰ ਗਿਆਨ ਸਾਚਾ ਥਾਨ ਤੀਰਥ। ਨਾ ਤੇ ਸਿੱਖ ਕਿਤੇ ਤਰਬੈਣੀ ਲੱਭਦਾ ਹੈ, ਨਾ ਕਿਤੇ ਹੋਰ ਦੇਸ਼ ਦੇਸ਼ਾਂਤਰਾਂ 'ਚ ਭਟਕਦਾ ਹੈ। ਸਿੱਖ ਦਾ ਤੇ ਗੁਰੂ ਗਿਆਨ ਹੀ ਸੱਚਾ ਤੀਰਥ ਹੈ ਭਾਈ। ਕੁਦਰਤੀ ਹੈ ਨਾ ਜੀ, ਜਦੋਂ ਕਿਸੇ ਵੀ ਰਵਾਇਤ ਦੇ ਵਿਰੁੱਧ, ਤੁਸੀਂ ਹਕੀਕਤ ਵਿਰੁੱਧ ਦੀ ਗੱਲ ਨਹੀਂ ਹੈ, ਮਹਾਰਾਜ ਨੇ ਸੱਚਾਈ ਪੇਸ਼ ਕੀਤੀ। ਕਿਉਂ ਭਟਕ ਰਹੇ ਹੋ ਤੁਸੀਂ?
ਜਿੱਦਣ ਜਪਜੀ ਸਾਹਿਬ ਵੀ ਦ੍ਰਿੜ ਕਰਾਇਆ ਉਦਣ ਹੀ ਮਹਾਰਾਜ ਕਹਿੰਦੇ ਵੀ ਜੇ ਤੀਰਥ ਬਣਾਉਣਾ ਤੇ ਆਪਣੇ ਅੰਤਸ਼ਕਰਨ ਨੂੰ ਬਣਾ, ਇਹਨੂੰ ਪਵਿੱਤਰ ਕਰ। ਬਾਹਰ ਕਿੱਥੋਂ ਲੱਭ ਰਿਹਾ? ਮਨ ਮੰਦਰ, ਤਨ ਵੇਸ ਕਲੰਦਰ, ਤੇ ਕਿੱਥੇ ਨਹਾਉਣ ਜਾਈਏ ਜੀ? ਘੱਟ ਹੀ ਤੀਰਥ ਨਾਵਾ, ਘੱਟ ਹੀ ਤੀਰਥ। ਅੰਤਸ਼ਕਰਨ ਮਾਂਜਣ ਦੀ ਗੱਲ ਕਰ ਰਹੇ ਆ। ਹੁਣ ਇਹ ਜਦੋਂ ਗੱਲਾਂ ਹੋਈਆਂ, ਜਦੋਂ ਇਹ ਗਿਆਨ ਬਖਸ਼ਿਆ, ਜਦੋਂ ਇਹ ਵਿਵੇਕ ਬੁੱਧੀ ਦਿੱਤੀ, ਕਹਿੰਦੇ ਕਮਾਲ ਹੋ ਗਈ। ਕੋਈ ਬੁੱਤਾਂ ਨੂੰ ਪੂਜ ਕੇ ਕਹਿ ਰਿਹਾ ਵੀ ਮੈਂ ਰੱਬ ਨੂੰ ਪਾ ਲੈਣਾ, ਕੋਈ ਦਿਸ਼ਾਵਾਂ ਨੂੰ ਪੂਜ ਕੇ ਕਹਿ ਰਿਹਾ ਮੈਂ ਰੱਬ ਨੂੰ ਪਾ ਲੈਣਾ। ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਉਹੀ ਸੋਚ ਜਿਹੜੇ ਪਹਿਲੇ ਜਾਮੇ ਤੋਂ ਪ੍ਰਗਟ ਹੋ ਰਹੀ ਸੀ, ਉਹਨੂੰ ਪ੍ਰਗਟ ਕਰਕੇ ਹੋਰ ਉਜਾਗਰ ਕਰਕੇ ਕਿਹਾ ਕਿ ਇਹਨੂੰ ਤੁਸੀਂ ਕੀ ਕਹੋਗੇ? ਧਰਮ ਦਾ ਰਸਤਾ ਹੈ। ਇਹਨੂੰ ਕੀ ਕਹੋਗੇ? ਭਗਵਾਨ ਦੀ ਬੰਦਗੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹ ਕੂੜ ਦੀ ਕਿਰਿਆ ਹੈ। ਉਹਨਾਂ ਸੱਚ ਤੇ ਬੋਲਿਆ ਹੀ ਨਹੀਂ ਜਾਂਦਾ ਸਾਡੇ ਕੋਲੋਂ, ਮੈਂ ਤੇ ਨਹੀਂ ਬੋਲ ਸਕਦਾ। ਜਿੰਨਾ ਸੱਚ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਪਾਤਸ਼ਾਹ ਜੀ ਪ੍ਰਗਟ ਕਰ ਰਹੇ ਆ ਪਖੰਡ ਦੇ ਵਿਰੁੱਧ, ਗੁਰੂ ਗੋਬਿੰਦ ਸਿੰਘ ਹਜ਼ੂਰ ਦਾ ਪ੍ਰਗਟ ਕੀਤਾ ਹੋਇਆ ਬੋਲਣ ਦੀ ਹਿੰਮਤ ਨਹੀਂ ਪੈਂਦੀ। ਉਹ ਸੱਚ ਨਹੀਂ ਸੀ ਪਾਉਂਦਾ। ਜੇ ਕੋ ਬੋਲਿਆ ਸੱਚ, ਕੂੜਾ ਜਲ ਜਾਵੇ। ਇਹੀ ਤੇ ਗੱਲ ਸਾਹਿਬਜ਼ਾਦਿਆਂ ਨੇ ਕਹੀ ਸੀ ਕਿ ਤੁਸੀਂ ਸਾਡੇ ਸਰੀਰਾਂ ਨੂੰ ਨਹੀਂ ਮਿਟਾਉਣਾ ਚਾਹੁੰਦੇ, ਤੁਸੀਂ ਸੱਚ ਨੂੰ ਮਿਟਾਉਣਾ ਚਾਹੁੰਦੇ ਹੋ। ਤੇ ਸਾਨੂੰ ਸਰੀਰ ਮਿਟਣ ਦਾ ਦੁੱਖ ਵੀ ਕੋਈ ਨਹੀਂ ਹੈ। ਸਰੀਰ ਤੇ ਸਾਰਿਆਂ ਦੇ ਇੱਕ ਦਿਨ ਮਿਟ ਜਾਣੇ ਆ, ਉਹਦੀ ਕੋਈ ਚਿੰਤਾ ਨਹੀਂ ਹੈ। ਪਰ ਇੱਕ ਗੱਲ ਸੁਣ ਲਓ ਜ਼ਬਰ ਜ਼ੁਲਮ ਕਰਨ ਵਾਲਿਓ, ਸੱਚ को मिटाओगे तो मिटोगे जहान से। डरता नहीं अकाल शहनशाह की शान से, बात अपनी सुन लो दिल के कान से। कह रहे हैं हम तुम्हें खुदा की जुबान से। सच रब दी भाषा है, रब दी बोली है, वाहिगुरु दे बचन ने। इनू कोई दुनिया की ताकत नहीं मिटा सकती। ਹੁਣ ਇਹ ਸੱਚ ਦੇ ਵਿਰੁੱਧ ਦੁਸ਼ਮਣੀ ਕਦੋਂ ਤੋਂ ਸ਼ੁਰੂ ਹੋਈ ਸੀ? ਜਿੱਦਣ ਗੁਰੂ ਨਾਨਕ ਸਾਹਿਬ ਨੂੰ ਕੰਧ ਥੱਲੇ ਸੁੱਟ ਕੇ, ਕੰਧ ਥੱਲੇ ਦੇ ਕੇ ਮਾਰਨ ਦਾ ਯਤਨ ਕੀਤਾ ਗਿਆ। ਇਹ ਮਹਿਜ਼ ਕੋਈ ਮਸ਼ਕਰੀ ਥੋੜੀ ਸੀ ਗੁਰੂ ਨਾਨਕ ਸਾਹਿਬ ਨਾਲ ਜੋ ਬਟਾਲੇ ਚ ਬੀਤਿਆ। ਇਹ ਕੋਈ ਮਜ਼ਾਕ ਨਹੀਂ ਸੀ ਸਾਧ ਸੰਗਤ ਜੀ। ਮੋਟੇ ਏਡੇ ਏਡੇ ਲਿਆਂ ਦੀਆਂ ਕੰਧਾਂ ਹੁੰਦੀਆਂ ਸੀ, ਪੁਰਾਣੀਆਂ ਕੰਧਾਂ ਕੱਚੀਆਂ। ਤੇ ਕਦੀ ਇਸ ਤਰ੍ਹਾਂ ਦੀ ਮਸ਼ਕਰੀ ਕਿਸੇ ਨੇ ਕੀਤੀ ਹੈ ਵੀ ਮਣਾ ਮੂੰਹ ਭਾਰ ਦੇ ਥੱਲੇ ਦੇ ਕੇ ਕਿਸੇ ਨੂੰ ਮਾਰਨ ਦਾ ਯਤਨ ਕੀਤਾ ਜਾਏ? ਇਸ ਜੇ ਤੁਸੀਂ ਸਮਝਣ ਦਾ ਯਤਨ ਕਰੋ ਨਾ, ਤੇ ਇਹ ਕੰਧ ਦਾ ਹੀ ਸਫ਼ਰ ਹੈ, ਬਟਾਲੇ ਦੀ ਕੰਧ ਤੋਂ ਸਰਹੰਦ ਦੀ ਕੰਧ ਤੱਕ ਦਾ। ਉੱਥੇ ਵੀ ਸੱਚ ਨੂੰ ਮਾਰਨ ਦਾ ਯਤਨ ਕੀਤਾ ਸੀ, ਇੱਥੇ ਵੀ ਸੱਚ ਨੂੰ ਮਾਰਨ ਦਾ ਯਤਨ ਕੀਤਾ ਸੀ। ਤੇ ਦੋਨੋਂ ਕੰਧਾਂ ਆਪਣੀ ਗਵਾਹੀ ਦੇਣ ਵਾਸਤੇ ਆਪ ਖੜੀਆਂ ਨੇ ਕਿ ਸੱਚ ਨਹੀਂ ਮਿਟਿਆ ਜੀ, ਸੱਚ ਨਹੀਂ ਮਿਟਿਆ। ਇਹਨੂੰ ਜਦੋਂ ਸੂਤਰਧਾਰ ਜੋੜੋਗੇ ਤੇ ਫਿਰ ਸਮਝ ਆਏਗੀ ਕਿ ਭਾਵੇਂ ਸਦੀਆਂ ਦਾ ਵਕਫਾ ਹੈ, ਭਾਵੇਂ ਸਰੀਰਾਂ ਦਾ ਅੰਤਰ ਹੈ, ਪਰ ਹਕੀਕਤ ਕੀ ਹੈ, ਵਿਰੋਧ ਕੀ ਹੈ, ਜੰਗ ਕਾਹਦੀ ਹੈ? ਵਿਚਾਰ ਦੀ। ਉਸ ਦਿਨ ਵੀ ਗੁਰੂ ਨਾਨਕ ਦੀ ਵਿਚਾਰ ਨਹੀਂ ਸੀ ਪਾਉਂਦੀ, ਤੇ ਅੱਜ ਵੀ ਗੁਰੂ ਨਾਨਕ ਦੀ ਵਿਚਾਰ ਨਹੀਂ ਸੀ ਪਾਉਂਦੀ। ਜਦੋਂ ਫਿਰ ਇੱਕ ਦੀਵਾਰ ਸੱਚ ਨੂੰ ਦੱਬਣ ਦਾ ਯਤਨ ਕਰ ਰਹੀ ਹੈ, ਉਦੋਂ ਵੀ ਦੀਵਾਰ ਨੇ ਸੱਚ ਨੂੰ ਦੱਬਣ ਦਾ ਯਤਨ ਕੀਤਾ ਸੀ। ਬਹੁਤ ਵੱਡੀ ਗੱਲ ਸੀ, ਇਨਕਲਾਬ ਸੀ ਧਰਮ ਦੀ ਦੁਨੀਆ 'ਚ। ਜਦੋਂ ਮਹਾਰਾਜ ਨੇ ਸਾਰੇ ਕਰਮ ਕਾਂਡਾਂ ਤੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਤੇ ਕੂੜ ਦੀ ਕਿਰਿਆ, ਇਹ ਨਹੀਂ ਗੱਲ ਕਹਿ ਦੇਣੀ ਅੱਜ ਬਬੇਲਾ ਮੱਚ ਜਾਏਗਾ। ਮਾਫ ਕਰਿਓ, ਸਾਡੇ ਬਾਣੇ ਨੂੰ ਅੱਜ ਬਹੁਤ ਦੁਰਵਰਤੋਂ ਕੀਤੀ ਜਾ ਰਹੀ, ਬਾਣੇ ਦੀ ਸਾਡੀ। ਤੇ ਲੋਕਾਂ ਦੇ ਮਨਾਂ 'ਚ ਭਰਮ ਪੈਦਾ ਹੋ ਜਾਂਦਾ, ਕਿਉਂਕਿ ਸਧਾਰਨ ਜੇ ਸਿੱਖ ਦੀ ਭਾਵੇਂ ਪਹਿਚਾਨ ਛੁਪੀ ਰਹਿ ਜਾਏ, ਜਦੋਂ ਬਾਣਾ ਸੁੰਦਰ ਸੋਹਣਾ ਦਮਾਲਾ ਸੀਸ ਉੱਤੇ ਤੇ ਇਸ ਵਿਸ਼ੇਸ਼, ਫਿਰ ਤੇ ਪ੍ਰਤੱਖ ਹੀ ਹੁੰਦਾ ਨਾ ਵੀ ਅਕਾਲੀ ਫੌਜ ਹੈ। ਤੇ ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦਾ ਵੀ ਕੂੜ ਦੀ ਕਿਰਿਆ ਚੁਰਜੇ ਹੋਇਆ, ਤੇ ਕੂੜ ਦੀ ਕਿਰਿਆ ਨੂੰ ਉਤਸ਼ਾਹਿਤ ਕਰਨ ਵਾਸਤੇ ਅਸੀਂ ਬਾਣੇ ਪਾ ਕੇ ਕਹੀਏ ਕਿ ਅਸੀਂ ਉੱਥੇ ਲੰਗਰ ਲਾਉਣ ਚੱਲੇ ਹਾਂ। ਕੋ ਬੁਤਾਨ ਕੋ ਪੂਜਤ ਹੈ। ਇਸ ਕਿਰਿਆ ਨੂੰ ਸਤਿਗੁਰੂ ਜੀ ਨੇ ਕੀ ਕਿਹਾ ਵੀ ਬੜੀ ਧਰਮ ਦਾ ਕੰਮ ਹੋ ਰਿਹਾ, ਬੜੀ ਇਬਾਦਤ ਹੋ ਰਹੀ ਹੈ, ਚਲੋ ਅਸੀਂ ਚੱਲੀਏ ਸੇਵਾ ਕਰੀਏ, ਚਲੋ ਅਸੀਂ ਚੱਲੀਏ ਉਹਨਾਂ ਦੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ, ਭਾਵਨਾ ਦੇ ਨਾਲ ਅਸੀਂ ਵੀ ਯੋਗਦਾਨ ਪਾਈਏ। ਸੱਚੇ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਆ, ਮੇਰੇ ਅਰਥ ਕੀਤੇ ਹੋਏ ਨਹੀਂ ਹਨ ਸਾਧ ਸੰਗਤ। ਕਹਾਂ ਪਇਓ ਜੋ ਦਲੋਚਨ ਮੂੰਦ ਕੇ ਬੈਠ ਰਹੇ ਹੋ। ਬੈਠਾ ਤੀਰਥ ਦੇ ਉੱਤੇ ਤਾਂ ਕੀ ਹੋਇਆ? ਨਦੀ ਦੇ ਤੱਟ ਉੱਤੇ ਤੇ ਬਗਲਾ ਵੀ ਬੈਠਾ ਹੋਇਆ। ਇਕਾਗਰ ਚਿੱਤ ਤੇ ਬਗਲਾ ਵੀ ਬੜਾ, ਸਤਿਗੁਰੂ ਜੀ ਕਹਿੰਦੇ
ਇੱਕ ਲੱਤ ਦੇ ਭਾਰ ਤੇ ਬਗਲਾ ਵੀ ਖੜਾ, ਧਿਆਨ ਤੇ ਉਹਦਾ ਵੀ ਬੜਾ ਟਿਕਿਆ ਹੋਇਆ, ਪਰ ਉਹਦੇ ਧਿਆਨ ਟਿਕਣ ਦੇ ਪਿੱਛੇ, ਉਹਦੀ ਇਕਾਗਰਤਾ ਪਿੱਛੇ, ਉਹਦੀ ਸਮਾਧੀ ਦੇ ਪਿੱਛੇ ਮਕਸਦ ਕੀ ਹੈ? ਕਿਸੇ ਨੂੰ ਨਿਗਲ ਜਾਣਾ। ਸਿੱਖ ਭਾਵੇਂ ਖੇਤਾਂ 'ਚ ਕੰਮ ਕਰ ਰਿਹਾ, ਉਹ ਧਿਆਨ ਨਹੀਂ ਲਾ ਰਿਹਾ, ਭਾਵੇਂ ਮਜ਼ਦੂਰੀ ਕਰ ਰਿਹਾ, ਉਹ ਸਮਾਧੀ 'ਚ ਨਹੀਂ ਬੈਠਾ ਹੋਇਆ, ਭਾਵੇਂ ਉਹ ਕਿਰਤ ਕਰ ਰਿਹਾ, ਕਲਮ ਚਲਾ ਰਿਹਾ, ਦਫ਼ਤਰ 'ਚ ਬੈਠਾ, ਉਹ ਇੱਕ ਲੱਤ ਦੇ ਭਾਰ ਨਹੀਂ ਖੜਾ। ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਸਿੱਖ ਜਿੰਨਾ ਜਿਉਂਦਾ ਹੈ ਉਹਦਾ ਧਰਮ ਕਰਮ ਕੀ ਹੈ? ਕਿਸੇ ਨੂੰ ਨਿਗਲਣਾ ਨਹੀਂ, ਬਗਲੇ ਵਾਂਗ ਸਮਾਧੀਆਂ ਦਿਖਾ ਕੇ ਨਿਗਲਣਾ ਨਹੀਂ, ਬਲਕਿ ਸਿੱਖ ਨੇ ਕੀ ਕਹਿਣਾ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਵਾਸਤੇ ਸਿੱਖ ਕਿਉਂ ਜਾ ਕੇ ਉਹਨਾਂ ਤੱਟਾਂ ਤੇ ਸਮਾਧੀਆਂ ਲਾਵੇ? ਕਹਾਂ ਭਇਓ ਜੋ ਦੋ ਲੋਚਨ, ਲੋਚਨ ਦਾ ਅਰਥ ਹੁੰਦਾ ਅੱਖਾਂ। ਬੜੀ ਸਮਾਧੀ ਲੱਗੀ ਹੋਈ ਹੈ, ਪਰ ਕਾਦੇ ਲਈ ਲੱਗੀ ਹੈ? ਸਤਿਗੁਰੂ ਜੀ ਨੇ ਜਦੋਂ ਇਹ ਭਰਮ ਦੇ ਛਾੜ ਕੱਟੇ, ਲੋਕਾਂ ਨੂੰ ਅੰਧ ਵਿਸ਼ਵਾਸ ਚੋਂ ਕੱਢਿਆ, ਪਖੰਡੀਆਂ ਦੀ ਪੂਜਾ ਤੋਂ ਹਟਾਇਆ, ਉਹ ਭੋਲੇ ਲੋਕੋ ਜਿਨ੍ਹਾਂ ਨੂੰ ਤੁਸੀਂ ਸਮਾਧੀਆਂ ਸਮਝ ਰਹੇ ਹੋ, ਇਹ ਠੱਗ ਬੈਠੇ ਹੋਏ ਆ। ਅੱਖੀ ਤਾਂ ਮੀਟਾ, ਨਾਕ ਪਕੜਾ, ਠੱਗਣ ਕੋ ਅੱਜ ਨਾ ਸਾਨੂੰ ਡਰ ਆਉਂਦਾ ਵੀ ਹਾਏ ਜੇ ਗੱਲ ਕਹਿ ਦਿੱਤੀ ਤੇ ਫਲਾਣਾ ਬੰਦਾ ਤੇ ਬੜਾ ਧਰਮਾਤਮਾ ਦਿਸਦਾ, ਉਹਦੀ ਨਿੰਦਿਆ ਹੋ ਜਾਣੀ ਹੈ। ਮੇਰਾ ਗੁਰੂ ਕਹਿੰਦਾ ਲੋਕੋ ਬਚ ਜਾਓ, ਲੋਕੋ ਬਚ ਜਾਓ, ਪਖੰਡ ਨਹੀਂ ਪੂਜੀ ਦਾ। ਅੰਧੀ ਰਈਅਤ ਗਿਆਨ ਵਿਹੂਣੀ। ਅੰਨੀ ਹੋਈ ਰਈਅਤ ਮਤਲਬ ਦੁਨੀਆ। ਕਿਉਂ ਅੰਨੀ ਹੈ? ਅੱਖਾਂ ਤੋਂ ਵੀ ਹੋਣੀ ਨਹੀਂ, ਗਿਆਨ ਤੋਂ ਵੀ ਹੋਣੀ। ਅੱਖਾਂ ਤੋਂ ਵੀ ਹੋਣਾ ਬੰਦਾ ਹੋਏ ਨਾ ਤੇ ਉਹਨੂੰ ਅੰਦਰ ਦੀ ਲੋਭ ਬੜੀ ਹੁੰਦੀ ਹੈ, ਬੜਾ ਕੁਝ ਜਾਣ ਜਾਂਦਾ। ਪਰ ਜਿਹੜੇ ਗਿਆਨ ਤੋਂ ਵੀ ਹੋਣੇ ਅੰਧੇ ਨੇ ਨਾ, ਅੰਧੀ ਰਈਅਤ ਗਿਆਨ ਵੀ ਹੋਣੀ, ਉਹਨਾਂ ਨੂੰ ਕੌਣ ਸਮਝਾਏਗਾ ਫਿਰ? ਤੇ ਸਤਿਗੁਰੂ ਜੀ ਨੇ ਜਦੋਂ ਇਹ ਸੱਚ ਦਾ ਹੋਕਾ ਦਿੱਤਾ ਸੀ, ਫਿਰ ਵਿਰੋਧ ਹੋਇਆ ਸੀ, ਫਿਰ ਦੁਸ਼ਮਣ ਬਣੇ ਸੀ ਵੈਰੀ ਸਾਧ ਸੰਗਤ। ਮਹਾਰਾਜ ਨੇ ਥਾਂ ਥਾਂ ਤੇ ਜਾ ਕੇ ਜਗਾਇਆ ਵੀ ਤੁਸੀਂ ਬਹੁਤ ਭਰਮ 'ਚ ਪਏ ਹੋਏ ਹੋ। ਇਹ ਭੇਖ ਵੇਖ ਕੇ, ਅਡੰਬਰ ਵੇਖ ਕੇ, ਇਹ ਬਗਲੇ ਤੀਰਥਾਂ ਦੇ ਉੱਤੇ, ਤੀਰਥ ਮਤਲਬ ਨਦੀ ਦਾ ਤੱਟ, ਸਮਾਧੀਆਂ ਇੱਕ ਲੱਤ ਦੇ ਭਾਰ ਖੜੇ ਆ, ਪ੍ਰਭਾਵਿਤ ਹੋ ਗਏ, ਉਹ ਨਿਗਲ ਜਾਣਗੇ। ਮੁੱਖ ਝੂਠ, ਮੁੱਖ ਝੂਠ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਆਸਾ ਜੀ ਕੀ ਬਾਤ ਸੁਣਦੇ ਹੋ। ਪਰ ਝੂਠ ਨੂੰ ਇਦਾਂ ਪੇਸ਼ ਕੀਤਾ ਜਾ ਰਿਹਾ ਜਿਵੇਂ ਨਕਲੀ ਗਹਿਣਿਆਂ ਦੇ ਉੱਤੇ ਸੋਨੇ ਦੀ ਝਾਲ ਫੇਰੀ ਹੋਵੇ, ਮਲੰਮਾ ਚਾੜਿਆ ਹੋਵੇ, ਤੇ ਵੇਖਣ ਵਾਲਾ ਕਹਿੰਦਾ ਇੰਨੀ ਚਮਕ, ਇੰਨੇ ਖੂਬਸੂਰਤ। ਇਦਾਂ ਝੂਠ ਨੂੰ ਗਹਿਣਿਆਂ ਵਾਂਗ ਸ਼ਿੰਗਾਰ ਕੇ ਪੇਸ਼ ਕੀਤਾ ਜਾ ਰਿਹਾ। ਮੁੱਖ ਝੂਠ ਬਿਭੂਖਨ ਸਾਰੰਗ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ। ਵਾਹ, ਇੱਥੇ ਤਿਲਕ, ਇੱਥੇ ਹੱਥ 'ਚ ਮਾਲਾ, ਇੱਥੇ ਜਿੱਦਾਂ ਦਾ ਵੀ ਅਡੰਬਰ। ਤੇ ਉਹ ਤੇ ਤਿਲਕ ਤੇ ਮਾਲਾ ਵਾਲੇ ਸੀ ਨਾ। ਅੱਜ ਉਹ ਕਰਮਕਾਂਡ, ਪਖੰਡ ਨੂੰ, ਕੂੜ ਕਿਰਿਆ ਨੂੰ ਉਤਸ਼ਾਹਿਤ ਕਰਨ ਵਾਸਤੇ ਦੁਮਾਲੇ ਵਾਲੇ ਵੀ ਚੱਲ ਪਏ। ਮੁੱਖ ਝੂਠ ਬਿਭੂਖਨ ਸਾਰੰਗ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੋ ਜਾਨਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚ। ਫੋਕਟ ਕੂੜ, ਨਿਰਾ ਹੀ ਕੂੜ ਕਿਰਿਆ, ਔਰ ਜੋ ਸਭ ਹੀ ਜਗ। ਸਭ ਫੋਕਟ ਨਿਸ਼ਚੋ ਕਰਮੰ, ਕਹੋ ਨਾਨਕ ਨਿਸ਼ਚੋ ਧਿਆਵੈ, ਬਿਨ ਸਤਗੁਰ। ਜੇ ਤੁਰਨਾ ਨਾ ਸਫ਼ਰ ਤੇ, ਜੇ ਤੁਰਨਾ ਰਾਹ ਦੇ ਉੱਤੇ, ਤੇ ਫਿਰ ਸਤਗੁਰ ਦਾ ਪੱਲਾ ਫੜੇ ਤੋਂ ਬਿਨਾਂ। ਸਤਗੁਰ ਕੀ ਹੈ? ਮਤ, ਗਿਆਨ, ਸੋਝੀ, ਸਮਤ ਦੇ ਰਹੇ। ਬਿਨ ਸਤਗੁਰ ਬਾਟ ਨਾ ਪਾਵੇ। ਕਹਾਂ ਭਇਓ ਜਦੋਂ ਲੋਚਨ ਮੂੰਦ ਕੈ, बैठ रहे हो वक्त ध्यान लगायो, नहात फिरे लिए सात समुद्रन, लोग गयो पर लोक गवायो, बास कियो बखियान सुबैस कै, ऐसे ही ऐसे सुबैस बतायो। इदां ही जिंदगी सारी कढ़ दी। काहू लै पाहन पूज धरियो। नकारदे आ गुरु गोबिंद सिंह महाराज, नकारदे ने धन श्री गुरु ग्रंथ साहिब जी तो कहते जो पाहन की पाई पाए तिन की घाल। तुसी दसो अर्थ करो। ਅਸੀਂ ਕਿਉਂ ਉਤਸ਼ਾਹਿਤ ਕਰੀਏ ਭਲਾ ਪਈ, ਜਿਹਨੂੰ ਗੁਰੂ ਸਾਹਿਬ ਕਹਿੰਦੇ ਆ ਕੂਰ ਕਰਿਆ ਹੈ। ਜੋ ਪਾਹਨ ਕੋ ਕਹਤੇ ਦੇਵ। ਗੁਰਮੁਖੋ ਸਤਕਾਰ, ਇੱਜ਼ਤ, ਸਨਮਾਨ, ਸਮਾਜਿਕ ਸਾਂਝ, ਪਿਆਰ ਬਹੁਤ ਜ਼ਰੂਰੀ ਹੈ, ਸਭ ਦਾ ਕਰੋ। ਪਰ ਉਸ ਸਾਂਝ ਦੇ ਬਦਲੇ ਗੁਰੂ ਦੀ ਵਿਚਾਰਧਾਰਾ ਨੂੰ ਇਦਾਂ ਹੀ ਤੇ ਉਹਨੇ ਕੀਤਾ ਸੀ, ਰਾਮ ਰਾਏ ਨੇ। ਸਾਂਝ ਪਗਾਉਂਦੇ ਨੇ, ਗੁਰੂ ਦੀ ਵਿਚਾਰਧਾਰਾ ਹੀ ਬਦਲਤੀ। ਠੀਕ ਹੈ, ਔਰੰਗਜ਼ੇਬ ਦੇ ਕੋਲ ਰਹਿੰਦੇ ਆ, ਉਹਦੇ ਕੋਲ ਬਹਿੰਦੇ ਆ, ਕੋਈ ਚਿੰਤਾ ਨਹੀਂ ਹੈ, ਪਰ ਵਿਚਾਰ ਨੂੰ ਤਾਂ ਨਹੀਂ ਨਾ ਬਦਲਿਆ ਜਾ ਸਕਦਾ। ਉਹਦੇ ਸਾਂਝ ਦਾ ਤਕਲੀਫ ਨਹੀਂ ਹੈ, ਸਾਂਝ ਪੈ ਸਕਦੀ ਹੈ। ਚਲੋ ਕਿਸੇ ਦੀ ਰਾਜੇ ਨਾਲ ਪਏ, ਕਿਸੇ ਦੀ ਪਰਜਾ ਨਾਲ ਪਏ,
ਤਕਲੀਫ ਕੀ ਸੀ? ਜਦੋਂ ਉਸ ਸਾਂਝ ਨੂੰ ਪਗਾਉਂਦਿਆਂ ਗੁਰੂ ਦੇ ਸਿਧਾਂਤ ਤੋਂ ਹੀ ਮੁਨਕਰ ਹੋ ਗਏ। ਮਿੱਟੀ ਮੁਸਲਮਾਨ ਕੀ, ਕਹਿੰਦਾ ਨਹੀਂ ਲਿਖਿਆ, ਨਹੀਂ ਲਿਖਿਆ ਮਿੱਟੀ ਬੇਈਮਾਨ ਕੀ। ਆ ਤਕਲੀਫ ਸਾਧ ਸੰਗਤ को बुतान को पूजत है, काहू लै पाहन पूज धरियो सिर, काहू लै लिंग गरे लटकायो, काहू लखियो हर अवाची दसा मैं, काहू पछा को शीस नवायो। को बुतान को पूजत है, बस को मृतान को, लाशां नूं, कोई मुर्दियां नूं, कोई कबरां नूं, कोई मड़ियां नूं, कोई पत्थरां नूं, कोई दिशावां नूं, को मृतान को पूजन धायो। ते डिकलेयर करके गुरु गोबिंद सिंह महाराज ने क्या बिल्कुल घोषित करके क्या, सुनो लोको, इनू भगवान की इबादत पूजा ना समझियो, ये कूड़ की क्रिया है। जगत ये फसिया पिया जिवें मकड़ी के जाल च कीड़ा फसदा है। कूड़ क्रिया उर्जो सब ही जग, श्री भगवान को भेद ना पायो। भगवान नू पूजना सी, असी भगवान की आराधना करनी है। ਉਹਦੇ ਦਰਸ਼ਨ ਕਰਵਾਏ ਸਾਨੂੰ। ਮੈਂ ਹੁਣੇ ਬੋਲਿਆ ਚੱਕਰ ਚਹਿਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ, ਇਸ ਲਈ ਸਹਿ ਭੰਗ ਹੈ। ਨਾ ਪੁੱਤਰ ਹੈ, ਨਾ ਪੁੱਤਰ ਹੈ, ਨਾ ਸੱਤਰ ਹੈ, ਨਾ ਮਿੱਤਰ ਹੈ, ਨਾ ਤਾਤ ਹੈ, ਨਾ ਮਾਤ ਹੈ। ਕਿਸੇ ਦੇ ਘਰ ਨਹੀਂ ਜੰਮਿਆ। ਉਹ ਅਜੂਨੀ ਕਿਹਾ, ਜੇ ਪਹਿਲੇ ਸਰੂਪ ਚ ਅਜੂਨੀ ਕਿਹਾ, ਇੱਥੇ ਵਿਆਖਿਆ ਕਰਕੇ ਦੱਸੀ। ਸੋ ਆਹ ਪ੍ਰੋਬਲਮ ਸੀ ਸਾਧ ਸੰਗਤ ਜੀ। ਜੰਗਾਂ ਦੀ ਤਾਕਤ ਠੀਕ ਹੈ, ਜਿਹਦੇ ਕੋਲ ਹੁੰਦੀ ਫਿਰ ਉਹ ਵਰਤਦਾ। ਪਹਾੜੀ ਰਾਜਿਆਂ ਨੇ 12 ਜੰਗਾਂ ਆਪ ਕੀਤੀਆਂ। 2 ਜੰਗਾਂ ਚੋਂ ਔਰੰਗਜ਼ੇਬ ਨੂੰ ਸੱਦਿਆ। ਔਰੰਗਜ਼ੇਬ ਵੀ ਮੁਤੱਸਬ ਦਾ ਭਰਿਆ ਹੋਇਆ। ਮਲੀਆ ਮੇਟ ਕਰੋ ਕਹਿੰਦਾ। ਪਰ ਗੁਰੂ ਲਾਲ ਕਹਿੰਦੇ ਸਰੀਰ ਮਿਟ ਸਕਦੇ ਆ, ਵਿਚਾਰ ਦਾ ਸਮਝੌਤਾ ਨਹੀਂ ਹੋ ਸਕਦਾ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਕਿਹਾ ਸੀ, ਇਸ ਗ੍ਰੰਥ ਦੇ ਅੰਦਰ ਜੋ ਤੁਸੀਂ ਰਚਨਾ ਕਰ ਰਹੇ ਹੋ, ਆਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਜ਼ੂਰ ਬਾਬਤ ਕਿਹਾ, ਕਹਿੰਦੇ ਇਹਦੇ ਵਿੱਚ ਤਾਰੀਫ ਲਿਖਾਉਣੀ ਆ ਅਸੀਂ ਆਪਣੇ ਮੁਰਸ਼ਦ ਦੀ। ਗੁਰੂ ਸਾਹਿਬ ਕਹਿੰਦੇ ਇਹਦੇ ਚ ਬੰਦਿਆਂ ਦੀ ਤਾਰੀਫ ਨਹੀਂ, ਇਹਦੇ ਚ ਕਰਤੇ ਦੀ ਤਾਰੀਫ ਹੈ। ਖੁਣਸ ਖਾਦੀ, ਸਜ਼ਾ ਤੱਕ ਪਹੁੰਚ ਗਏ, ਦਰਦਨਾਕ ਮੌਤ ਦੇ ਮੰਜ਼ਰ ਤੱਕ ਲੈ ਆਂਦਾ। ਪਰ ਸਤਿਗੁਰੂ ਜੀ ਕਹਿੰਦੇ ਵਿਚਾਰ ਨਹੀਂ ਬਦਲੀ ਜਾ ਸਕਦੀ, ਸਿਧਾਂਤ ਨਹੀਂ ਬਦਲਿਆ ਜਾ ਸਕਦਾ। ਹਾਂ, ਵਿਚਾਰ ਨੂੰ ਪ੍ਰਗਟ ਕਰਨ ਦੀਆਂ ਐਗਜ਼ੈਂਪਲਸ ਬੜੀਆਂ ਹੋ ਸਕਦੀਆਂ, ਉਹ ਦਿੱਤੀਆਂ ਜਾ ਸਕਦੀਆਂ, ਉਦਾਹਰਨਾਂ ਦਿੱਤੀਆਂ ਜਾ ਸਕਦੀਆਂ। ਕਿਸੇ ਦੇ ਧਰਮ ਚੋਂ ਦਿੱਤੀਆਂ ਜਾ ਸਕਦੀਆਂ, ਕਿਸੇ ਦੀ ਕਵਿਤਾ ਚੋਂ, ਕਿਸੇ ਦੀ ਕਹਾਣੀ ਚੋਂ, ਕਿਸੇ ਦੇ ਗ੍ਰੰਥਾਂ ਚੋਂ, ਜਾਂ ਹੱਡ ਬੀਤੀਆਂ ਲੋਕਾਂ ਦੀਆਂ ਦੰਦ ਕਥਾਵਾਂ ਚੋਂ। ਪਰ ਉਹਦੇ ਅੰਦਰ ਜਿਹੜੀ ਰੂਹ ਹੈ ਸੱਚ ਦੀ, ਉਹ ਨਹੀਂ ਮਿਟਣੀ ਚਾਹੀਦੀ। ਉਦਾਹਰਨ ਮਹਾਰਾਜ ਨੇ ਇੱਥੇ ਬਰਤਨਾਂ ਦੀ ਦਿੱਤੀ ਆ, ਭਾਂਡਾ। ਤੇ ਆਪਾਂ ਇਹ ਵੀ ਬਚਨ ਪੜ੍ਹਦੇ ਹੁੰਦੇ ਹਾਂ, ਕਦੀ ਕਦੀ ਭਾਂਡਾ ਧੋਏ ਬੈਸ ਧੂਪ ਦੇਵੋ। ਕਹਿੰਦੇ ਵੀ ਸਿਆਣੀ ਇਸਤਰੀ ਕੀ ਕਰਦੀ ਹੈ, ਪਹਿਲਾਂ ਇਹ ਗਰੰਟਡ ਕਰਦੀ ਹੈ ਵਸਤ ਪਾਉਣ ਤੋਂ ਪਹਿਲਾਂ ਕਿ ਬਰਤਨ ਸਾਫ਼ ਹੈ, ਬਦਬੂ ਤੇ ਨਹੀਂ ਆਉਂਦੀ। ਤੋ ਦੁੱਧ ਹੈ ਕੋ ਜਾਓ, ਫਿਰ ਉਹ ਦੁੱਧ ਦੀ ਤਰੱਦਦ ਕਰਦੀ ਹੈ ਵੀ ਇਹਦੇ 'ਚ ਦੁੱਧ ਪਾਉਣਾ ਬਰਤਨ 'ਚ। ਇਸੇ ਤਰ੍ਹਾਂ ਸਾਡੀ ਜ਼ਿੰਦਗੀ, ਸਾਡਾ ਅੰਤਸ਼ਕਰਨ ਇੱਕ ਭਾਂਡਾ ਹੈ। ਪਹਿਲਾਂ ਇਹਨੂੰ ਸਾਫ਼ ਕਰ, ਪਹਿਲਾਂ ਉਜਰਾ ਕਰ, ਪਹਿਲਾਂ ਇਹਨੂੰ ਨਿਰਮਲ ਕਰ। ਇਸ ਭਾਂਡੇ ਨੂੰ ਸਾਧ ਸੰਗਤ ਸਾਨੂੰ ਹੁਕਮ ਕੀਤਾ ਮਹਾਰਾਜ ਨੇ। तो गुरुदेव पातशाह जी कहते भी ये भांडे सवारे किद्दां जाते हैं, किद्दां सबर दे सोहणे किद्दां बनते हैं। महाराज कहते जिनका भांडा भाओ तिना सवार सी। जिस भांडे विच रब्बी भाओ है ना, वो सवारे गए। इत्थे बचन किया अज गुरु नानक साहब जी ने कि हशा, हशा मतलब वधिया, बेस्ट क्वालिटी। असी सारे भांडे हाँ। सानू महाराज ने जिन्ने साजे ना, ये बरादरियां जातां ये साडियां बनाइयां हुई। वाहिगुरू ने की किया, आपे भांडे है ना, ठीक है। किहदे च किहड़ी वस्त पई है वो अगली गल है, पर साजन वाला इको ही है। आपे भांडे साजन आपे पूरन दे। वो अलग गल है कि भांडियां दे विच की है, एक ने दुध समाई, एक चुल्हे रहन चढ़े। तो साडे सारे जिन्ने इंसान असी दुनिया ते हाँ, साडे जीवन नूं बर्तन दे नाल तशबीह दित्ती, तुलना कीती। असी कहने आ बंदा बहुत वधिया है, बहुत चंगा है, बहुत नेक है, आम बंदियां नालों महान है। ते असी उपाधि दिंदे आ महापुरख, महामेला, महासेल, इदां शब्द वरतदे ना, महा वड्डी सेल लगी। ये पुरखां चों महा पुरख मतलब बाकियां नालों विशेष, बहुत वधिया। हशा, हशा मतलब नंबर 1 क्वालिटी। हुण की निशानी है, की वेखांगे भी ये कपड़े बड़े दुध चिट्टे आ,
ਚੰਗੀ ਗੱਲ ਹੈ, ਸਫਾਈ ਹੋਣੀ ਚਾਹੀਦੀ ਹੈ। ਕੀ ਵੇਖਾਂਗੇ ਕਿ ਇਹਨੇ ਤਿਲਕ ਤਸਬੀਹ ਲਾਈ ਹੋਈ ਹੈ, ਜਾਂ ਮੈਨੂੰ ਕੋਈ ਵੇਖੇਗਾ ਇਹਨੇ ਪੱਗ ਬੰਨੀ ਹੋਈ ਹੈ, ਫਿਰ ਹੱਸ਼ਾ ਨਹੀਂ ਪਈ। ਸਾਧ ਸੰਗਤ, ਗੁਰੂ ਸਾਹਿਬ ਕਹਿੰਦੇ ਉਸ ਦਿਨ ਹੱਸ਼ਾ ਜਿਸ ਦਿਨ ਖਸਮ ਨੂੰ ਭਾ ਗਿਆ ਤੇ ਮਾਲਕ ਨੂੰ ਭਾਇਆ, ਤੇ ਉਹਨੇ ਕਿਹਾ ਵੀ ਇਹ ਭਾਂਡਾ ਬੜਾ ਸਾਫ਼ ਹੈ, ਇਹਦੇ 'ਚ ਸਾਫ਼ ਚੀਜ਼ ਪਾਉਣੀ ਹੈ। ਆਹ ਭਾਂਡਾ ਗੰਦਾ ਹੈ ਤੇ ਇਹਨੂੰ ਡਸਟਬਿਨ ਬਣਾ ਲੈਣਾ। ਭਾਂਡੇ ਸੀ ਨਾ ਸਾਰੇ ਰਸੋਈ ਦੇ, ਇੱਕ ਵਿੱਚ ਭੈਣਾਂ ਦੁੱਧ ਪਾਉਂਦੀਆਂ ਤੇ ਦੂਜੇ 'ਚ ਚਾਹ ਪੁਣ ਕੇ ਸਾਰੀ ਪੱਤੀ ਸੁੱਟੀ ਜਾਂਦੀ ਹੈ। ਹੁਣ ਹੱਸ਼ਾ ਭਾਂਡਾ ਕਿਹੜਾ? ਹੁਣ ਬੀਬੀ ਰਾਣੀ ਨੂੰ ਪਤਾ ਲੱਗ ਗਿਆ ਵੀ ਆਹ ਭਾਂਡਾ ਸਾਫ਼ ਸੁਥਰਾ ਹੈ ਤੇ ਇਹਨੂੰ ਮੈਂ ਚੰਗੀ ਚੀਜ਼ ਵਾਸਤੇ ਵਰਤਣਾ। ਇੱਕ 'ਚ ਵੇਸਟ ਚੀਜ਼ ਪਾਉਣੀ ਹੈ, ਇੱਕ 'ਚ ਬੜੀ ਪਵਿੱਤਰ ਸਾਫ਼ ਉਜਲੀ ਚੀਜ਼ ਪਾਉਣੀ ਹੈ, ਤੇ ਉਹਦੇ ਲਈ ਗਰੰਟਡ ਉਹਨੇ ਕਰਨਾ ਵੀ ਉਹਨੂੰ ਚੰਗਾ ਲੱਗੇਗਾ ਕਿ ਆਹ ਬਰਤਨ ਸਾਫ਼ ਹੈ। ਜਿੱਦਣ ਗੁਰੂ ਨੂੰ ਭਾ ਗਿਆ ਨਾ ਕਿ ਆਹ ਭਾਂਡਾ ਮਤਲਬ ਸਾਡਾ ਨਿੱਜ, ਉਦਣ ਗੁਰੂ ਅੰਮ੍ਰਿਤ ਪਾ ਦਿੰਦਾ। ਸਾਧ ਸੰਗਤ, ਉਦਣ ਅੰਮ੍ਰਿਤ ਵਰਤਾਉਂਦਾ ਸਤਿਗੁਰੂ ਜੀ। ਭਾਂਡਾ ਹੱਸ਼ਾ ਸੋਏ, ਸਾਡਾ ਕੀ ਪੈਮਾਨਾ ਹੈ ਜੀ? ਮਾਫ ਕਰਿਓ, ਮੇਰੇ ਨਾਲ ਇੱਕ ਘਟਨਾ ਬੀਤੀ। ਰਾਤ ਨੂੰ ਸੌਣਾ ਸੀ, ਸੌਣ ਵਾਲਾ ਡਰੈਸ ਪਾਇਆ ਹੋਇਆ ਸੀ, ਤੇ ਮੈਨੂੰ ਕੋਈ ਗੁਰਸਿੱਖ ਮਿਲੇ। ਉਹ ਕਹਿੰਦੇ ਜੀ ਪਛਾਣਿਆ ਨਹੀਂ ਅਸੀਂ ਪਹਿਲਾਂ। ਸੌਣ ਵਾਲਾ ਡਰੈਸ ਸੀ, ਦਸਤਾਰ ਨਹੀਂ ਸੀ ਸਜਾਈ, ਛੋਟੀ ਕੇਸ ਕੀ ਬੰਨੀ ਸੀ, ਈਜੀ ਜਿਹਾ ਗਲ ਵਿੱਚ ਕੱਪੜੇ ਪਾਏ ਸੀ, ਜਿਹਦੇ ਨਾਲ ਆਸਾਨ ਬੰਦਾ ਰਹਿ ਸਕੇ ਸੌਣ ਲੱਗਿਆ। ਹੁਣ ਇਹ ਚੋਲਾ ਵੱਡਾ ਹੈ, ਸੌਣ ਲੱਗਿਆ ਇਹ ਚੋਲਾ ਪੈਰਾਂ ਤੱਕ ਆਏਗਾ। ਤੇ ਉਹਨਾਂ ਦਾ ਸ਼ਬਦ ਜਿਹੜਾ ਸੀ ਨਾ, ਮੈਂ ਤੁਹਾਨੂੰ ਸਾਂਝਾ ਕਰਨ ਲੱਗਾ। ਕਹਿੰਦੇ ਅਸੀਂ ਇਸ ਲਈ ਨਹੀਂ ਪਛਾਣਿਆ ਕਿ ਅੱਗੇ ਤੁਸੀਂ ਮਹਾਂਪੁਰਖਾਂ ਵਾਲੇ ਕੱਪੜਿਆਂ 'ਚ ਹੁੰਦੇ। ਹੁਣ ਕੱਪੜੇ ਲੱਥ ਗਏ ਤੇ ਮੈਂ ਮਹਾਂਪੁਰਖ ਲੱਥ ਗਿਆ। ਹੁਣ ਮਹਾਂਪੁਰਖ ਦੀ ਨਿਸ਼ਾਨੀ ਕੀ ਸੀ ਉਹਨਾਂ ਦੀਆਂ ਨਜ਼ਰਾਂ 'ਚ? ਕਿ ਮਹਾਂਪੁਰਖਾਂ ਵਾਲੇ ਕੱਪੜਿਆਂ ਵਿੱਚ ਦੋਸ਼ ਨਹੀਂ ਹੈ। ਸਾਡਾ ਸਾਰੀ ਸੋਚ ਦਾ ਲੈਵਲ ਇੱਥੇ ਆ ਕੇ ਖੜਾ ਹੋ ਗਿਆ ਵੀ ਇਹਦਾ ਕੁੜਤਾ ਬਹੁਤ ਨੀਵਾਂ ਹੈ, ਆ ਗਿਆਨੀ ਜੀ ਹੈ। ਕੁੜਤਾ ਉੱਚਾ ਹੋ ਕੇ ਟੀ-ਸ਼ਰਟ ਬਣ ਗਿਆ ਤੇ ਗਿਆਨ ਮੁੱਕ ਗਿਆ। ਫਿਰ ਅੰਦਰ ਦੀ ਭਗਤੀ। ਹੁਣ ਅਸੀਂ ਹੱਸ਼ਾ ਕਿਹਨੂੰ ਵੇਖਿਆ? ਆ ਸਾਰਿਆਂ ਤੋਂ ਵੱਡਾ ਗਿਆਨੀਆਂ ਦਾ ਸਭ ਤੋਂ ਵੱਡਾ ਕੁੜਤਾ ਹੈ। ਇਹ ਹੋ ਗਿਆ ਮਹਾਂ, ਬਾਕੀ ਪੁਰਖਾਂ 'ਚ ਮਹਾਂ, ਬਾਕੀਆਂ 'ਚ ਵਿਸ਼ੇਸ਼। ਗੁਰੂ ਸਾਹਿਬ ਕਹਿੰਦੇ ਧੋਖਾ ਹੋ ਜਾਂਦਾ ਹੁੰਦਾ। ਮੈਂ ਜਾਣਿਆ ਵਡਹੰਸ ਹੈ, ਮੈਂ ਰੰਗ ਹੀ ਵੇਖਿਆ ਸੀ ਤੇ ਮੈਂ ਕਿਹਾ ਇਹ ਬੜਾ ਵਿਸ਼ੇਸ਼ ਹੈ, ਇਹ ਬਾਕੀਆਂ ਨਾਲੋਂ ਵੱਡਾ ਮਹਾਂ ਆ। ਤਾਂ ਮੈਂ ਕੀਆ ਸੰਗ, ਤੇ ਫਿਰ ਮੈਂ ਮੱਥੇ ਤੇ ਹੱਥ ਮਾਰਿਆ। ਉਹ ਜਿਹਦੇ ਕੱਪੜੇ ਰੰਗ ਵੇਖ ਕੇ ਨਦੀ ਤੇ ਬੈਠਾ ਵੇਖ ਕੇ ਸਮਝ ਲਿਆ ਵੀ ਮਹਾਂ ਹੈ, ਮਹਾਹੰਸ। ਤੇ ਉਹਦਾ ਪਤਾ ਲੱਗਿਆ ਤੇ ਜੀਵਾਂ ਨੂੰ ਨਿਗਲਣ ਵਾਲਾ ਬਗਲਾ ਹੈ। ਜੇ ਜਾਣਾ ਬੱਗ ਬੱਪੜਾ, ਬਾਬਾ ਫਰੀਦ ਸਾਹਿਬ ਜੀ ਨੇ ਵੀ ਇਹ ਬਚਨ ਕਿਹਾ। ਤਾਂ ਜਨਮ ਨਾ ਭੇੜੀ ਅੰਗ, ਇਹ ਵੀ ਬਚਨ ਹੈ, ਜਨਮ ਨਾ ਦਿੰਦੀ ਅੰਗ। ਮਤਲਬ ਮੈਂ ਛੋਂਦੀ ਨਾ, ਨੇੜੇ ਨਾ ਢੁੱਕਦੀ, ਜੇ ਮੈਨੂੰ ਪਤਾ ਹੁੰਦਾ। ਹੁਣ ਜਦੋਂ ਅਸੀਂ ਪਰਖਿਆ, ਮੈਨੂੰ ਕਿਸੇ ਨੇ ਵੇਖਿਆ ਵੀ ਗਿਆਨੀ ਦੀ ਨਿਸ਼ਾਨੀ ਕੀ ਹੈ, ਚਿੱਟਾ ਕੁੜਤਾ ਪਜਾਮਾ ਹੈ ਤੇ ਕਾਫੀ ਨੀਵਾਂ ਪਾਇਆ ਹੋਇਆ ਹੈ, ਤੇ ਫਿਰ ਠੀਕ ਹੈ। ਗੁਰੂ ਸਾਹਿਬ ਕਹਿੰਦੇ ਵੀ ਮੇਰੇ ਕਰਤੇ ਨੂੰ ਕਿਹੜਾ ਭਾਂਡਾ ਅੱਛਾ ਲੱਗਦਾ? ਭਾਂਡਾ ਮਤਲਬ ਮੈਂ ਫੇਰ ਕਾਰਜ ਕਰ ਰਿਹਾ, ਅਸੀਂ ਸਾਰੇ। ਭਾਂਡਾ ਹੱਸ਼ਾ ਸੋਏ ਜੋ ਤਿਸ ਭਾਵਸੀ। ਆਹੀ ਹੈ ਨਿੱਜ ਨੂੰ ਧੋਣਾ ਤੀਰਥ ਤੇ। ਆਪਾਂ ਪੜ੍ਹਦੇ ਆ ਨਾ ਜੀ ਜਪਜੀ ਸਾਹਿਬ 'ਚ, ਤੀਰਥ ਨਹਾਵਾਂ। ਨਹਾਉਣ ਦਾ, ਨਹਾਤੇ ਹੋਏ ਹੋਣ ਦਾ, ਪਵਿੱਤਰ ਹੋਣ ਦਾ ਸਰਟੀਫਿਕੇਟ ਕਦੋਂ ਮਿਲਣਾ? ਜਦੋਂ ਮੇਰੇ ਵਾਹਿਗੁਰੂ ਜੀ ਨੂੰ ਭਾਂਡਾ ਪਾ ਗਿਆ। ਤੀਰਥ ਨਹਾਵਾਂ ਜੇ ਤਿਸ ਭਾਵਾਂ ਵਿਣ ਭਾਣੇ। 100 ਵਾਰੀ ਨਹਾਈ ਜਾ, ਕੀ ਫਾਇਦਾ ਤੇਰਾ? ਹਾਂ, ਇਹ ਨਹੀਂ ਕਿ ਸਫਾਈ ਨਹੀਂ ਰੱਖਣੀ, ਪਰ ਇਹ ਭਰਮ ਨਾ ਪਾਲੀ ਕਿ ਮੈਂ ਹੁਣ ਬੜਾ ਪਾਕ, ਪਵਿੱਤਰ, ਉਜਲਾ, ਨਿਰਮਲ। ਤੀਰਥ ਸ਼ਬਦ ਵਿਚਾਰ, ਗੁਰ ਗਿਆਨ ਸਾਚਾ ਥਾਨ ਤੀਰਥ। ਏਡੀ ਕਰਾਰੀ ਚੋਟ ਸੀ ਅਗਲਿਆਂ ਦੀ, ਹਜ਼ਾਰਾਂ ਸਾਲ ਦੀ ਐਨ ਇੱਕ ਜਾਲ ਵਿਛਿਆ ਹੋਇਆ ਵੀ ਤੀਰਥਾਂ ਤੇ ਆਓ ਤੇ ਸਾਡੇ ਚੁਗਲ 'ਚ ਫਸੋ। ਅੱਜ ਵੀ ਚਲੇ ਜਾਓ, ਵਹੀਆਂ ਲੈ ਕੇ ਬੈਠੇ ਆ ਵੀ ਤੁਹਾਡੇ ਦਾਦੇ ਦੇ ਦਾਦੇ ਦੀ ਤੁਹਾਨੂੰ ਪੀੜ੍ਹੀ ਦੱਸਦੇ ਆ, ਤੇ ਤੁਹਾਨੂੰ ਇਹ ਵੀ ਦੱਸਦੇ ਆ ਵੀ ਤੁਹਾਡੇ ਪਿੱਤਰਾਂ ਨੂੰ ਜਗ੍ਹਾ ਮਿਲੀ ਹੈ ਕਿ ਨਰਕ ਸੁਰਗ 'ਚ ਕਿ ਨਹੀਂ। ਕਿੱਡਾ ਬਿਜ਼ਨਸ ਚੱਲ ਰਿਹਾ ਸੀ। ਗੁਰੂ ਨਾਨਕ ਸਾਹਿਬ ਨੇ ਬੰਦ ਕਰਾ ਦਿੱਤਾ। ਤੇ ਜਿਨ੍ਹਾਂ ਦਾ ਬਿਜ਼ਨਸ ਬੰਦ ਹੁੰਦਾ, ਅੱਜ ਵੀ ਤੁਹਾਨੂੰ ਮਾਰਨ ਆ ਜਾਣਗੇ ਜੀ। ਉਦਣ ਵੀ ਆਏ ਕੰਧ ਥੱਲੇ ਦੇ ਕੇ ਸੱਚ ਮਿਟਾਉਣ, ਇੱਥੇ ਵੀ ਕੰਧਾਂ 'ਚ ਸੱਚ ਦੱਬਣ ਆਏ। ਪਰ ਸੱਚ ਕਦ ਡਰਦਾ ਕੰਧਾਂ ਤੋਂ, ਸੱਚ ਕਦ ਡਰਦਾ ਤਲਵਾਰਾਂ ਤੋਂ,
ਸੱਚ ਕੱਢ ਡਰਦਾ ਹਾਕਮ ਤੋਂ, ਸੱਚ ਕੱਢ ਡਰਦਾ ਸਰਕਾਰਾਂ ਤੋਂ। ਸੱਚ ਨੂੰ ਕਾਹਦਾ ਡਰ? ਇਸ ਵਾਸਤੇ ਸਰੀਰ ਮਿਟ ਸਕਦੇ ਆ, ਸੱਚ ਨਹੀਂ ਮਿਟ ਸਕਦਾ। ਤੇ ਅਸੀਂ ਕੀ ਜਿੰਦਾ ਰੱਖਣਾ? ਸਿੱਖੋ, ਸਾਡਾ ਕੀ ਫਰਜ਼ ਹੈ? ਅਸੀਂ ਆਪਣੇ ਸੀਨੇ 'ਚ ਇੱਥੋਂ ਕੀ ਲੈ ਕੇ ਜਾਣਾ? ਸੱਚ, ਧਰਮ। ਸੱਚ ਧਰਮ ਦਾ ਮਤਲਬ ਹੈ ਪਖੰਡ ਦਾ ਤਿਆਗ, ਕੂਰ ਕਿਰਿਆ ਨਹੀਂ ਉਰਜਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰੇ ਸਿੱਖ ਨੇ ਕੂਰ ਕਿਰਿਆ 'ਚ ਨਹੀਂ ਉਰਜਣਾ ਭਾਈ, ਬਾਕੀ ਜਗ ਉਰਜਿਆ ਪਿਆ। ਪੂਬਤਾਨ ਕੋ ਪੂਜਤ ਹੈ, ਉਹਨੂੰ ਕਿਹਾ ਕੂਰ ਕਿਰਿਆ ਉਰਜੋ ਸਭੀ ਜਗ। ਸਿੱਖ ਨੇ ਕੀ ਕਰਨਾ? ਪੂਜਾ ਅਕਾਲ ਦੀ, ਪਰਚਾ ਸ਼ਬਦ ਦਾ, ਦੀਦਾਰ। ਆਓ ਸਿੰਘਾਂ ਦੇ ਦਰਸ਼ਨ ਕਰੀਏ, ਆਓ ਸੰਗਤ ਵਿੱਚ ਜਾ ਕੇ ਬੈਠੀਏ। ਆ ਹੈ ਜੀ ਗੁਰੂ ਦਾ ਮਾਰਗ। ਤੁਹਾਰੇ ਸੱਚੇ ਪਾਤਸ਼ਾਹ ਬੜੀ ਸਾਡੇ ਤੇ ਰਹਿਮਤ ਕਰ ਰਹੇ, ਕਿਰਪਾ ਕਰ ਰਹੇ। ਸਾਹਿਬ ਜੀ, ਭਾਂਡਾ ਹੱਛਾ ਸੋਏ ਜੋ ਤਿਸ ਭਾਵ ਸੀ, ਤੈਨੂੰ ਭਾ ਜਾਣਾ ਮੇਰੀ ਪਵਿੱਤਰਤਾ ਹੈ। ਹੁਣ ਇੱਥੇ ਜ਼ੋਰ ਕੀ ਲੱਗਾ ਹੁੰਦਾ ਕਿ ਲੋਕਾਂ ਨੂੰ ਭਾ ਜਾਵਾਂ, ਲੋਕਾਂ ਨੂੰ ਮੇਰੇ ਕੱਪੜੇ ਕਿਹੜੇ ਚੰਗੇ ਲੱਗਦੇ ਆ, ਮੈਂ ਉਦਾਂ ਦੇ ਪਾਵਾਂਗਾ। ਲੋਕੀ ਕਿਸ ਚੀਜ਼ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੇ ਆ, ਮੈਂ ਉਦਾਂ ਦੀ ਪੱਗ ਬੰਨਾਂਗਾ। ਲੋਕੀ ਕਿਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਖੁਸ਼ ਹੁੰਦੇ ਆ, ਮੈਂ ਉਦਾਂ ਦੀ ਬੋਲੀ ਬੋਲਾਂਗਾ। ਇਹਨੂੰ ਮਾਨਸਿਕ ਗੁਲਾਮੀ ਕਹਿੰਦੇ ਆ। ਖਾਣਾ ਵੀ ਉਦਾਂ ਦਾ ਉਹਨਾਂ ਦਾ ਹੋਇਆ, ਪਹਿਨਣ, 3 ਚੀਜ਼ਾਂ ਮਾਨਸਿਕ ਗੁਲਾਮੀ ਹੁੰਦੀ ਹੈ ਜੀ। ਬਾਣੀ 'ਚ ਕਿਹਾ, ਮੈਂ ਨਹੀਂ ਕਹਿ ਰਿਹਾ, ਮੈਨੂੰ ਇੰਨੀ ਅਕਲ ਨਹੀਂ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਬੰਦੇ ਦੀ ਗੁਲਾਮੀ ਦੀ ਨਿਸ਼ਾਨੀ 3 ਚੀਜ਼ਾਂ ਨੇ, ਉਹਦਾ ਪਹਿਨਣਾ, ਉਹਦਾ ਖਾਣਾ ਤੇ ਉਹਦਾ ਬੋਲਣਾ। ਜਿਸ ਬੰਦੇ ਦੀ ਬੋਲੀ ਬਦਲ ਜਾਏ, ਜਿਸ ਬੰਦੇ ਦਾ ਖਾਣਾ ਬਦਲ ਜਾਏ, ਜਿਸ ਬੰਦੇ ਦਾ ਪਹਿਰਾਵਾ ਬਦਲ ਜਾਏ। ਹੁਣ ਪਹਿਰਾਵੇ ਵਿੱਚ ਸਾਨੂੰ ਕੀ ਦਿੱਤਾ? 5 ਕਕਾਰੀ ਰਹਿਤ। ਇੱਕ ਸਮਾਂ ਉਹ ਵੀ ਸੀ ਸਿੱਖਾਂ ਦੇ ਕੋਲ ਸਲਾਉਣ ਲਈ ਕੱਪੜਾ ਨਹੀਂ ਸੀ, ਤਨ ਦੇ ਉੱਤੇ ਭੂਰਿਆਂ ਦੀਆਂ ਗਲੀਤੀਆਂ ਬੰਨ੍ਹ ਕੇ ਗੁਜ਼ਾਰਾ ਕਰਦੇ ਸੀ, ਜਿਹਨੂੰ ਦਰਵੇਸ਼ਾਂ ਨੇ ਕਿਹਾ ਭੂਰਿਆਂ ਵਾਲੇ ਰਾਜੇ ਕੀਤੇ, ਮੁਗਲਾਂ ਜ਼ਹਿਰ ਪਿਆਲੇ ਪੀਤੇ। ਤੇ ਉੱਥੇ ਇਹ ਮਤਲਬ ਨਹੀਂ ਕਿ ਉਹ ਕੱਪੜੇ ਕਿਹੜੇ ਸਟਾਈਲ ਦੇ ਸਿਲਾ ਰਹੇ ਆ, ਉਹਨਾਂ ਕੋਲ 5 ਕਕਾਰੀ ਰਹਿਤ ਉਹਨਾਂ ਦਾ ਬਾਣਾ ਸੀ ਉਸ ਵੇਲੇ। ਕੰਗਾ, ਕੜਾ, ਕੇਸ, ਕਸ਼ਹਿਰਾ, ਕਿਰਪਾਨ, ਬਾਕੀ ਕੱਪੜਾ ਹੀ ਕੋਈ ਨਹੀਂ ਸੀ ਤਨ ਤੇ। ਇੱਕ ਭੂਰੇ ਵਿੱਚ ਹੀ ਜ਼ਿੰਦਗੀ ਕੱਢ ਦਿੰਦੇ ਸੀ। ਨਾ ਬਈ, ਇਹ ਨਹੀਂ ਗੱਲ ਹੈਗੀ। ਇਹ ਅਕੀਦਤ ਏਦਾਂ ਨਹੀਂ। ਸਿਮਰੋ ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ। ਭਾਂਡਾ ਹੱਛਾ, ਅਸੀਂ ਸੋਹਣੇ ਬਣਨਾ, ਚੰਗੇ ਬਣਨਾ, ਗੱਲਾਂ ਨਾਲ ਨਹੀਂ। ਬਹੁ ਗਿਣਤੀ ਨੂੰ ਕਿੱਦਾਂ ਚੰਗੇ ਲੱਗਾਂਗੇ? ਜਦੋਂ ਉਹਨਾਂ ਦੀ ਬੋਲੀ ਬੋਲਾਂਗੇ, ਜਦੋਂ ਉਹਨਾਂ ਦੇ ਪਹਿਰਾਵੇ ਨੂੰ ਪ੍ਰਭਾਵਿਤ ਹੋ ਕੇ ਪਹਿਨ ਅਖਤਿਆਰ ਕਰਾਂਗੇ। ਮੈਂ ਫਿਰ ਅਰਜ਼ ਕਰਦਾ ਕਿ ਗੱਲ ਕੱਪੜਿਆਂ ਦੀ ਨਹੀਂ ਹੈ। ਇੱਕ ਸਮਾਂ ਸੀ ਸਿੰਘਾਂ ਕੋਲ ਕੱਪੜੇ ਹੁੰਦੇ ਹੀ ਨਹੀਂ ਸੀ, ਭੂਰਿਆਂ ਵਿੱਚ ਹੀ ਜ਼ਿੰਦਗੀ ਗੁਜ਼ਾਰ ਦਿੰਦੇ ਸੀ, ਜੰਗਲਾਂ, ਬੇਲਿਆਂ, ਝੱਲਾਂ, ਛੰਭਾਂ 'ਚ ਰਹਿੰਦਿਆਂ ਹੋਇਆਂ। ਪਰ ਜਦੋਂ ਅਸੀਂ ਦੂਸਰੇ ਦੀ ਨਕਲ ਕਰਦੇ ਹਾਂ, ਖਿਮਾ ਕਰਿਓ, ਅੱਜ ਮਾਫੀ ਮੰਗ ਕੇ ਸ਼ਬਦ ਵਰਤਦਾ, ਸਾਡੀਆਂ ਧੀਆਂ ਫਿਲਮਾਂ ਵਿੱਚ ਦਿਖਾਏ ਜਾਣ ਵਾਲੇ ਕੱਪੜਿਆਂ ਤੋਂ ਪ੍ਰਭਾਵਿਤ ਹੋ ਕੇ, ਜਿਨ੍ਹਾਂ ਨੇ ਆਪਾ ਦਿਖਾ ਕੇ ਪੈਸੇ ਲੈਣੇ ਆ, ਇਕੱਠੇ ਕਰਨੇ ਆ, ਅਸੀਂ ਉਹਨਾਂ ਤੋਂ ਪ੍ਰਭਾਵਿਤ ਕਿਉਂ ਰਹੇ? ਮਾਤਾ ਸਾਹਿਬ ਕੌਰ ਦੀ ਧੀ ਨੂੰ ਤੇ ਗੁਰੂ ਗੋਬਿੰਦ ਸਿੰਘ ਨੇ ਬਾਣਾ ਦਿੱਤਾ ਸੀ। ਭਾਗਾਂ ਵਾਲਿਓ, ਉਹ ਤੇ ਮਾਈ ਭਾਗੋ ਉਹਦੀ ਵਿਰਸੇ ਦੀ ਵਾਰਸ ਸੀ, ਮਾਈ ਭਾਗੋ ਵਰਗੇ ਹੋਣਾ ਸੀ ਉਹਨਾਂ ਨੇ। ਹੁਣ ਇਹ ਜੇਨੀ ਗੁਲਾਮੀ ਹੈ। ਗੱਲ ਇੱਥੇ ਇਹ ਨਹੀਂ ਹੈ ਵੀ ਕੱਪੜਿਆਂ ਦੀ ਅਸੀਂ ਵਿਰੋਧ ਕਰਦੇ ਹਾਂ, ਦੁਸ਼ਮਣੀ ਹੈ ਸਾਡੀ, ਨਹੀਂ ਭਾਈ। ਜੀਵਨ ਢੰਗ ਉਦਾਂ ਦਾ ਬਣ ਜਾਂਦਾ। ਗੁਰੂ ਸਾਹਿਬ ਕਹਿੰਦੇ 3 ਤਰ੍ਹਾਂ ਦੀ ਗੁਲਾਮੀ ਹੈ। ਘਰ ਘਰ ਮੀਆਂ, ਸਭਨਾ ਜੀਆਂ, ਬੋਲੀ
ਅਵਰ ਤੁਮਾਰੀ। ਜਿੱਦਾਂ ਦਾ ਪ੍ਰਭਾਵ ਕਬੂਲਿਆ, ਉਹਨਾਂ ਦੀ ਖੁਸ਼ਾਮਦ ਕਰਦਿਆਂ ਉਦਾਂ ਦੀ ਬੋਲੀ ਬੋਲਣੀ ਸ਼ੁਰੂ ਕਰ ਦਿੱਤੀ। ਰਾਜ ਮੁਗਲਾਂ ਦਾ ਹੋਇਆ ਤੇ ਮੀਆਂ ਜੀ ਕਰਨ ਲੱਗ ਪਏ। ਤੁਸੀਂ ਵੇਖਿਓ ਵੱਡੇ ਵੱਡੇ ਚਾਪਲੂਸ ਕਿੱਦਾਂ ਸਟੇਜਾਂ ਤੇ ਬੋਲੀ ਬੋਲਦੇ ਆ। ਖਾਣਾ ਬਦਲਿਆ, ਅਪਾਖਿਆ ਕਾ ਕੁੱਠਾ ਬੱਕਰਾ ਖਾਨਾ ਜੀ ਨਾ। ਅਸੀਂ ਤੇ ਕਹਿੰਦੇ ਝਟਕੇ ਦੇ ਨਾਲ ਇਹ ਨਾਰਾਜ਼ ਹੋ ਜਾਂਦੇ, ਇਹਨਾਂ ਦੀ ਤਾਕਤ ਹੈ। ਅਸੀਂ ਤੇ ਅਪਾਖਿਆ, ਦੂਜੀ ਭਾਖਿਆ ਕਲਮਾ ਪੜ੍ਹ ਕੇ ਤਿਆਰ ਕੀਤਾ ਹੋਇਆ। ਬੱਲੇ ਬੱਲੇ। ਨੀਲ ਵਸਤਰ ਪਹਿਰ ਹੋਆ ਪ੍ਰਵਾਨ, ਮਲੇਸ਼ ਧਾਨ ਲੈ ਪੂਜਾ ਪ੍ਰਾਣ। ਹੁਣ ਉਹਨਾਂ ਨੂੰ ਖੁਸ਼ ਕਰਨ ਵਾਸਤੇ ਉਦਾਂ ਦੇ ਫਿਰ ਭੇਖ ਬਣਾ ਲੈਂਦੇ। ਅੱਛਾ ਇਹ ਇਦਾਂ ਦੇ ਪਹਿਨਦੇ, ਅਸੀਂ ਵੀ ਉਦਾਂ ਦੇ ਬਣ ਕੇ ਜਾਂਦੇ। ਇਹ ਹੈ ਜਿਹਨੀ ਗੁਲਾਮੀ। ਤੇ ਮੇਰੇ ਸਾਹਿਬ ਦੇ ਲਾਲਾਂ ਨੇ ਸਾਡੀ ਸੋਚ ਦੀ ਗੁਲਾਮੀ ਨੂੰ ਕੱਟਣ ਵਾਸਤੇ ਹੀ ਆਪ ਜੇਲ੍ਹਾਂ 'ਚ ਬੈਠੇ ਸੀ ਕਿ ਚਿੰਤਾ ਨਾ ਕਰਿਓ, ਸਰੀਰ ਕੈਦ ਹੋ ਜਾਣਗੇ, ਕੋਈ ਫਿਕਰ ਨਹੀਂ ਹੈ। ਜ਼ਿੰਦਗੀ ਉਦਣ ਮੁੱਕਦੀ ਹੈ, ਕੌਮ ਉਦਣ ਮੁੱਕਦੀ ਹੈ ਜਿੱਦਣ ਸੋਚ ਕੈਦ ਹੋ ਜਾਏਗੀ। ਸਰੀਰ ਕੈਦ ਹੋਇਆ ਕੋਈ ਚਿੰਤਾ ਨਹੀਂ, ਭਾਵੇਂ ਠੰਡੇ ਬੁਰਜ 'ਚ ਕੈਦ ਹੋ ਜਾਓ, ਭਾਵੇਂ ਕੋਤਵਾਲੀ ਮਰਿੰਡਾ 'ਚ ਕੈਦ ਹੋ ਜਾਓ, ਕੋਈ ਚਿੰਤਾ ਨਹੀਂ ਹੈ। ਭਾਵੇਂ ਲਾਹੌਰ ਦੇ ਅੰਦਰ ਪੰਚਮ ਪਾਤਸ਼ਾਹ ਕੈਦ ਨੇ, ਭਾਵੇਂ ਗਵਾਲੀਅਰ ਦੀ ਕੈਦ ਹੈ ਛੇਵੇਂ ਪਾਤਸ਼ਾਹ ਮਹਾਰਾਜ, ਭਾਵੇਂ ਨੌਵੇਂ ਪਾਤਸ਼ਾਹ ਦਿੱਲੀ 'ਚ ਕੈਦ ਨੇ, ਭਾਵੇਂ ਮਾਂ ਗੁਜਰੀ ਜੀ ਇੱਥੇ ਸਿੱਖਾਂ ਸਲਾਖਾਂ ਕੋਠੜੀਆਂ 'ਚ ਕੈਦ ਹੈ, ਪਰ ਸੋਚ ਨਹੀਂ ਕੈਦ। ਜਿੱਦਣ ਇਹ ਹੁਣ ਅਸੀਂ ਹੱਸ਼ੇ ਬਣਨ ਵਾਸਤੇ ਕੀ ਕਰਦੇ ਆ, ਉਹ ਭਾਸ਼ਾ ਉਹ ਬੋਲੀ ਬੋਲਣ ਲੱਗ ਪੈਂਦੇ ਆ, ਉਦਾਂ ਦੀ ਸੁਰ 'ਚ ਸੁਰ ਮਿਲਾ ਕੇ, ਜਿੱਦਾਂ ਔਰੰਗਜ਼ੇਬ ਨੂੰ ਰਾਮ ਰਾਏ ਖੁਸ਼ ਕਰਦਾ ਸੀ। ਗੁਰੂ ਸਾਹਿਬ ਕਹਿੰਦੇ ਹੱਸ਼ੇ ਕਿੱਦਾਂ ਬਣੀਦਾ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਆਓ ਗੁਰੂ ਦੇ ਚਰਨਾਂ 'ਚ ਜੁੜੀਏ, ਅਸੀਂ ਸੋਹਣੇ ਬਣ ਜਾਾਂਗੇ। ਭਾਂਡਾ ਹੱਸ਼ਾ ਸੋਏ ਜੋ ਤਿਸ ਭਾਵ ਸੀ, ਭਾਂਡਾ ਅਤ ਮਲੀਨ ਧੋਤਾ ਹੱਸ਼ਾ ਨਾ ਹੋਏ ਸੀ। ਇੱਕ ਬਰਤਨ 'ਚ 2 ਦਿਨ 3 ਦਿਨ 4 ਦਿਨ ਚਾਹ ਬਣਦੀ ਰਹੇ, ਬਾਹਰੋਂ ਚਮਕਾਈ ਜਾਓ ਤੇ ਅੰਦਰੋਂ ਕੀ ਹਾਲ ਹੋਏਗਾ ਜੀ। ਤੇ ਉਸ ਭਾਂਡੇ ਦਾ 3 ਦਿਨਾਂ 'ਚ ਇਹ ਹਾਲ ਹੋ ਜਾਂਦਾ, ਤੇ ਇਹ ਭਾਂਡੇ ਦਾ ਕੀ ਹਾਲ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ ਖਨਲੀ ਧੋਤੀ। ਇਹਦੀ ਤੁਲਨਾ ਕੀ ਹੈ ਕੋਲੂ ਦੀ ਟਾਕੀ ਦੇ ਨਾਲ, ਜਿਹੜਾ ਉਹ ਮਾਰਦਾ ਕੱਪੜਾ ਜਿਹਾ ਵੇਲਣ, ਚੀਕਣਾ ਕਿੱਦਾਂ ਮਲੀਨ ਹੋਇਆ ਪਿਆ, ਉਜਲ ਨਾ ਹੋਵੇ। ਕਿੱਦਾਂ ਧੋਵੇਂਗਾ ਤੂੰ ਇਸ ਜਿਹਨੂੰ ਜਨਮਾਂ ਦੀ ਮੈਲ ਲੱਗੀ ਹੈ। ਤੇ ਜੇ ਇਹ ਮੈਲਾ ਫਿਰ ਮਾਂਜ ਕੇ ਬਹਿ ਜਾ, ਕਾਇਆ ਮਾਂਜ ਕੌਣ ਗੁਣਾ ਜੋ ਘੱਟ ਪੀਤਰ ਹੈ ਮਲਣਾ, ਮਨ ਮੈਲੇ ਸਭ ਕਿਛ ਮੈਲਾ। ਭਾਂਡਾ ਅਤ ਮਲੀਨ ਧੋਤਾ ਹੱਸ਼ਾ ਨਾ ਹੋਏ ਸੀ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ। ਨਾ ਬਾਹਰ ਦੀ ਕਿਰਿਆ ਨਾਲ ਨਹੀਂ ਗੱਲ ਬਣਨੀ, ਭਰੀਆ ਮਤ। ਉਹਨੂੰ ਧੋਣ ਵਾਸਤੇ ਕੀ ਕਰਾਂਗੇ, ਕਾਹਦੇ ਨਾਲ ਭਰੀ, ਮੇਰੇ ਮਲੀਨ ਫੁਰਨਿਆਂ ਨਾਲ। ਭਰੀਆ ਮਤ ਪਾਪਾਂ ਕੈ ਸੰਗ, ਉਹ ਧੁੱਪ ਹੈ। ਧੋਤਾ ਹੱਸ਼ਾ ਨਾ ਹੋਏ ਸੀ, ਫਿਰ ਕਿੱਥੇ ਜਾਈਏ, ਕਿੱਦਾਂ ਪਤਾ ਲੱਗੇ ਵੀ ਮੈਨੂੰ ਤੇ ਇਹੀ ਨਹੀਂ ਪਤਾ, ਮੈਂ ਤੇ ਪਿੰਡਾ ਵੇਖ ਰਿਹਾ ਵੀ ਮੇਰਾ ਅੰਦਰ ਮੈਲਾ ਕਿ ਸੁੱਚਾ। ਗੁਰੂ ਸਾਹਿਬ ਕਹਿੰਦੇ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਏਤ ਦੁਆਰਾ ਧੋਏ ਹੱਸ਼ਾ ਹੋਏ ਸੀ। ਏਤ ਦੁਆਰਾ ਇੱਥੇ ਕੀ ਕਰਨਾ, ਮਾਂਜਣਾ। ਜਿਵੇਂ ਬੀਬੀਆਂ ਸੁਆਹ ਨਾਲ ਭਾਂਡੇ ਮਾਂਜਦੀਆਂ, ਕੋਈ ਰੇਤੇ ਨਾਲ ਬਰਤਨ ਬਾਟੇ ਮਾਂਜਦੇ ਸਿੰਘ, ਜਾਂ ਅੱਜ ਚੀਜ਼ਾਂ ਸਾਡੇ ਕੋਲ ਲਿਕੁਇਡ ਵਾਸ਼ਿੰਗ ਸਭ ਕੁਝ ਆ ਗਿਆ। ਤੇ ਮਨ ਕਿੱਥੇ ਮਾਂਜਣਾ, ਮਿਲ ਸੰਤ ਸਭਾ ਮਨ ਮਾਂਜੀਐ, ਮਿਲ ਸੰਤ ਸਭਾ ਮਨ ਮਾਂਜੀਐ, ਮਿਲ ਮਿਲ ਸੰਤ ਸਭਾ ਮਨ ਮਾਂਜੀਐ, ਮਿਲ ਸੰਤ ਸਭਾ ਮਨ ਮਾਂਜੀਐ। ਹਰ ਕੈ ਨਾਮ ਨਿਵਾਸ, ਹਰ ਕੈ ਨਾਮ ਨਿਵਾਸ।
ਆ ਸਾਡੇ ਸਵਾਲਾਂ ਦਾ ਜਵਾਬ ਹੈ। ਭਾਈ ਸਾਹਿਬ ਜੀ ਨਾਮ ਜਪਦੇ ਆ ਜੀ, ਹਿਰਦੇ 'ਚ ਨਹੀਂ ਵਸਦਾ, ਬਾਣੀ ਪੜ੍ਹਦੇ ਆ ਜੀ, ਹਿਰਦੇ 'ਚ ਨਹੀਂ ਵਸਦੀ। ਉਹ ਕਹਿੰਦੇ ਭਾਂਡਾ ਸਾਫ਼ ਕਰ, ਨਿਵਾਸ ਹੋ ਜਾਏਗਾ। ਤੇ ਭਾਂਡਾ ਕਿੱਥੇ ਸਾਫ਼ ਕਰਨਾ? ਆ ਸਤ ਸੰਗਤ ਰੂਪੀ ਸਭਾ 'ਚ ਮਾਂਝੀ ਜਾ, ਰੋਜ਼ ਮਾਂਜਾ। ਤਨ ਨਾਲ ਸੇਵਾ ਕਰਨੀ, ਮਨ ਨਾਲ ਸ਼ਬਦ ਨਾਲ ਜੁੜਨਾ, ਸਾਫ਼ ਹੋ ਜਾਏਗਾ। ਰਹਿਤ ਰਹਿਤ ਰਹਿ ਜਾਏ ਬਿਕਾਰਾ। ਹੌਲੀ ਹੌਲੀ ਧੋਂਦਿਆਂ ਮੈਲ ਉਤਰ ਗਈ। ਸਾਧ ਸੰਗਤ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਏਤ ਦੁਆਰਾ ਧੋਏ ਹੱਛਾ ਹੋਏ ਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ, ਮਤ ਕੋ ਜਾਣੈ ਜਾਏ ਅੱਗਾ ਪਾਏ ਸੀ। ਅਗਲੀਆਂ ਗੱਲਾਂ ਨਾ ਲੱਭਦਾ ਫਿਰੀ, ਮਤ ਕੋ ਜਾਣੈ ਜਾਏ। ਆ ਗੁਰੂ ਕੋਲ ਇੱਥੇ ਹੀ ਡਾਇਗਨੋਜ਼ ਹੋਣਾ। ਇੱਕ ਹੁੰਦਾ ਨਾ ਬਿਮਾਰੀ ਡਾਇਗਨੋਜ਼ ਹੀ ਨਹੀਂ ਹੋ ਰਹੀ, ਪਤਾ ਹੀ ਨਹੀਂ ਲੱਗ ਰਿਹਾ ਵੀ ਰੋਗ ਕੀ ਹੈ। ਵੈਦਾ ਵੈਦ ਸੁਜਾਨ ਤੋਂ ਪਹਿਲਾਂ ਰੋਗ ਪਛਾਣ। ਇੱਥੇ ਡਾਇਗਨੋਜ਼ ਹੋਣਾ, ਇੱਥੇ ਇਲਾਜ ਹੋਣਾ। ਸਾਧ ਸੰਗਤ ਜੀ ਇੱਥੇ ਤੈਨੂੰ ਸੋਝੀ ਆਉਣੀ ਹੈ ਕਿ ਮੈਂ ਕੀ ਹਾਂ। ਤੇ ਜਿੱਦਣ ਗੱਲ ਬਣ ਗਈ ਨਾ ਜੀ, ਸਾਡਾ ਤੇ ਜ਼ੋਰ ਲੱਗਿਆ ਹੁੰਦਾ ਨਾ ਵੀ ਮੈਂ ਆਪਣੀ ਚੰਗੀ ਗੱਲ ਫਲਾਣੇ ਬੰਦੇ ਨੂੰ ਸੁਣ ਜੇ ਨਾ, ਇਹ ਮੇਰਾ ਸੀਨੀਅਰ ਹੈ, ਮੇਰਾ ਵੱਡਾ, ਤੇ ਇਹਨੂੰ ਦੱਸ ਦਈਏ ਜੀ ਮੈਂ ਇੱਦਾਂ ਦਾ ਹੈ ਨਾ। ਗੁਰੂ ਸਾਹਿਬ ਜੀ ਕਹਿੰਦੇ ਫਿਰ ਚਿੰਤਾ ਨਾ ਕਰ, ਤੈਨੂੰ ਇਹ ਨਹੀਂ ਫਿਕਰ ਪਏਗਾ ਵੀ ਇੱਕ ਬੰਦੇ ਨੂੰ ਦੱਸਣਾ। ਫਿਰ ਧਰਤ ਆਕਾਸ਼ ਪਤਾਲ ਵਿੱਚ ਤੇਰੇ ਨਾਂ ਦੇ ਡੰਕੇ ਗੂੰਜਣਗੇ। ਜਿੱਦਣ ਤੂੰ ਗੁਰੂ ਦੇ ਮਾਰਗ ਤੇ ਤੁਰ ਕੇ ਵਾਕਈ ਅੰਦਰ ਸ਼ੁੱਧ ਕਰ ਲਿਆ ਤੇ ਗੁਰੂ ਨੇ ਅੰਮ੍ਰਿਤ ਟਿਕਾ ਦਿੱਤਾ। ਤੇ ਫਿਰ ਕੀ ਹੋਇਆ? ਚੱਲਿਆ ਪਤ ਸਿਉ ਜਨਮ ਸਵਾਰ, ਵਾਜਾ ਵਾਏ ਸੀ। ਵਾਜੇ ਵੱਜ ਰਹੇ ਨਾ ਉਹਨਾਂ ਦੀ ਸੋਭਾ ਦੇ ਜ਼ਰੂਰੀ ਨਹੀਂ ਆ ਵੀ ਬੈਂਡ ਵਾਜੇ ਲੈ ਕੇ ਪੈਸੇ ਤੇ ਵਜਾਉਣੇ ਆ। ਸਾਧ ਸੰਗਤ ਜੀ ਪੱਤ ਦੇ ਵਾਜੇ ਵੱਜ ਰਹੇ ਨਾ। ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ। ਪੈਸੇ ਸੁੱਚਾਨੰਦ ਕੋਲ ਬੜੇ ਹੋ ਸਕਦੇ ਆ, ਪੈਸੇ ਵਜੀਦੇ ਕੋਲ ਬੜੇ ਹੋ ਸਕਦੇ ਆ, ਹੋਰ ਬੜੀਆਂ ਇੱਥੇ ਤਾਕਤਾਂ ਹੋਣਗੀਆਂ, ਪਰ ਪੱਤ ਨਹੀਂ ਹੈ, ਸੋਭਾ ਨਹੀਂ ਹੈ। ਅੱਜ ਕਲੰਕਤ ਹੋ ਗਏ। ਸਮਾਂ ਆਇਆ ਕਲੰਕ ਖੱਟ ਕੇ ਜਗਤ ਤੋਂ ਚਲੇ ਗਏ। ਮੱਥੇ ਤੇ ਦਾਗ ਲਾ ਕੇ ਉਸ ਲੋਭੀ ਧਨ ਦੇ ਪਿੱਛੇ ਭਟਕਦੇ ਹੋਏ ਚਲੇ ਗਏ। ਪਰ ਦੂਜੇ ਪਾਸੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਜੁਗ ਜੁਗ ਹੋਈ। ਉਹਨਾਂ ਦੀ ਵਡਿਆਈ ਨੂੰ ਕੌਣ ਰੋਕ ਸਕਦਾ? ਸਾਧ ਸੰਗਤ ਜੀ ਚੱਲਿਆ ਪਤ ਸਿਉ ਜਨਮ ਸਵਾਰ, ਵਾਜਾ ਵਾਏ ਸੀ। ਵਾਜੇ ਵੱਜ ਰਹੇ ਆ। ਤੇ ਨਾਲ ਅਗਲੀ ਗੱਲ ਕਹੀ, ਕਹਿੰਦੇ ਮਾਨਸ ਕਿਆ ਵਿਚਾਰਾ। ਬੰਦੇ ਦੀ ਗੱਲ ਛੱਡੋ, ਧਰਤ ਆਕਾਸ਼ ਪਤਾਲ ਚ ਵਾਜੇ ਵੱਜਦੇ ਆ। ਉਹਨਾਂ ਦੀ ਸੋਭਾ ਦੇ, ਉਹਨਾਂ ਦੀ ਆ ਸਾਰੀ ਕਾਇਨਾਤ, ਸਾਰੀ ਦੁਨੀਆ ਦੇ ਉੱਤੇ ਇੱਕੋ ਹੀ ਮੁੱਖ ਤੋਂ ਬਚਨ, ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਮਾਤ ਗੁਜਰ ਕੌਰ ਜੀ। ਭਲੇ ਸੇਵਣ ਜਾਰੇ, ਭਲੇ ਸੇਵਣ ਜਾਰੇ, ਭਲੇ ਭਲੇ ਸੇਵਣ ਜਾਰੇ, ਭਲੇ ਸੇਵਣ ਜਾਰੇ। ਜਨਮ ਰਤਨ ਜਿਨੀ ਖਟਿਆ, ਜਨਮ ਰਤਨ ਜਿਨੀ ਖਟਿਆ। ਭਲੇ ਸੇਵਣ ਜਾਰੇ, ਭਲੇ ਸੇਵਣ ਜਾਰੇ, ਭਲੇ ਚੱਲਿਆ ਪਤ ਸਿਉ ਜਨਮ ਸਵਾਰ। ਜੈ ਜੈਕਾਰ ਕਰੇ ਸਭ ਕੋਈ, ਜੈਕਾਰ ਕੀਆ ਧਰਮੀਆਂ ਕਾ। ਐਦਾਂ ਸਾਹਿਬ ਪੱਤ ਰੱਖਦੇ ਜੀ ਆਪਣੇ ਪਿਆਰਿਆਂ ਦੀ। ਆਪਣੇ ਸੇਵਕ ਹੀ ਆਪੇ ਰੱਖਿਆ ਨਾ। ਹਰਨਾਕਸ਼ ਦੁਸ਼ਟ ਹਰ ਮਾਰਿਆ। ਐਦਾਂ ਦੁਸ਼ਟਾਂ ਦਾ ਨਾਸ ਹੁੰਦਾ। ਸਾਧ ਸੰਗਤ ਚੱਲਿਆ ਪਤ ਸਿਉ ਜਨਮ ਸਵਾਰ, ਵਾਜਾ ਵਾਏ ਸੀ ਮਾਨਸ ਕਿਆ ਵਿਚਾਰਾ। ਤੇਹ ਲੋਕ ਸੁਣਾਏ ਸੀ। ਧਰਤ ਆਕਾਸ਼, ਬੰਦਿਆਂ ਦੀ ਗੱਲ ਛੱਡੋ ਤੁਸੀਂ, ਸਭ ਖੰਡਾਂ ਬ੍ਰਹਮੰਡਾਂ 'ਚ ਸ਼ੋਭਾ। ਕੀ ਅਸੀਂ ਸੋਚਦੇ ਹਾਂ ਵੀ ਇਸੇ ਮੰਡਲ 'ਚ ਸ਼ੋਭਾ ਹੋ ਰਹੀ ਹੈ ਉਹਨਾਂ ਦੀ? ਸਾਡੀ ਤੇ ਪਹੁੰਚ ਵੀ ਨਹੀਂ ਜਿਸ ਮੰਡਲ 'ਚ ਸਾਹਿਬਜ਼ਾਦਿਆਂ ਦੀ ਸ਼ੋਭਾ ਹੋ ਰਹੀ ਹੈ।
ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਇੱਕ ਕੁਲ ਨਹੀਂ, ਬਹੁਵਚਨ ਸ਼ਬਦ ਆ। ਕੁੱਲਾਂ ਤਰ ਗਈਆਂ ਸਾਧ ਸੰਗਤ ਉਹਨਾਂ ਦੀਆਂ। ਇੱਕ ਵਚਨ ਕੁੱਲ ਹੁੰਦਾ ਨਾ, ਲੱਲੇ ਨੂੰ ਔਂਕੜ ਹੋਣੀ ਸੀ। ਕੁੱਲਾਂ ਤਰ ਗਈਆਂ, ਇਦਾਂ ਪੱਤ ਬਣਾ ਕੇ ਗਏ। ਭਾਂਡਾ ਸ਼ੁੱਧ ਹੋਇਆ, ਵਸਤਾਂ ਟਿਕੀਆਂ ਅੰਦਰ। ਸਾਧ ਸੰਗਤ ਜੀ, ਕੁਰਬਾਨ ਜਾਈਏ ਐਸੇ ਗੁਰਸਿੱਖਾਂ ਤੋਂ। ਪਰ ਤੁਹਾਨੂੰ ਸਾਰਿਆਂ ਨੂੰ ਬੇਨਤੀ, ਸਿੱਖੋ, ਇਹ ਨਹੀਂ ਕਿ ਕੱਲਾ ਗੁਰੂ ਘਰ ਆ ਕੇ, ਘਰਾਂ ਤੋਂ ਵੀ ਵੀਰੋ ਆਉਂਦੇ ਹੋ, ਭੈਣੋ ਆਉਂਦੇ ਹੋ, ਇੱਕ ਛਿਨ ਸੁਰਤ ਟਿਕਾ ਕੇ ਨਾ ਇੱਥੋਂ ਦੇ ਮੰਜ਼ਰ ਨੂੰ ਆਪਣੇ ਅੱਖਾਂ ਅੱਗੇ ਲਿਆਇਓ। ਮੇਰੇ ਸਾਹਿਬ ਦੇ ਲਾਲ ਕਿੱਦਾਂ ਗਲੇ ਜਿਵਾ ਹੋਏ ਆ, ਖੂਨ ਦੇ ਸੈਲਾਬ ਨੇ, ਤੇ ਪਵਿੱਤਰ ਸਰੀਰ ਹਿਲ ਹਿਲ ਕੇ ਸ਼ਾਂਤ ਹੋ ਰਹੇ ਆ। ਜਦੋਂ ਤੁਹਾਡੀ ਸੁਰਤ 'ਚ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੋਏਗੀ ਨਾ, ਤੇ ਫਿਰ ਜੀ ਨਹੀਂ ਕਰੇਗਾ ਬੋਲਣ ਨੂੰ ਉੱਚੀ। ਫਿਰ ਭਾਵੇਂ ਅੱਧਾ ਘੰਟਾ ਖੜੇ ਰਹੀਏ, ਕੋਈ ਗੱਲ ਨਹੀਂ। ਉਹ ਤੁਹਾਡਾ ਖੜੇ ਹੋਣਾ ਵੀ ਇਬਾਦਤ ਹੈ, ਬੰਦਗੀ ਹੈ। ਉਹ ਪ੍ਰਵਾਨ ਹੈ ਤੁਸੀਂ ਘਰੋਂ ਤੁਰੇ ਤੇ। ਇਹ ਨਹੀਂ ਕਿ ਛੇਤੀ ਜਾ ਕੇ ਆਇਆ ਸਿਰ ਝੁਕਾਵਾਂਗੇ ਫਿਰ ਗੁਰੂ ਨੂੰ ਪਤਾ ਲੱਗਣਾ। ਨਹੀਂ ਨਹੀਂ, ਉਹਨੂੰ ਪਤਾ ਹੈ, ਤੁਹਾਡੀ ਜੁੜੀ ਸੁਰਤ ਦਾ ਪਤਾ ਹੋਣਾ ਉਹਨੂੰ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਹਿਜ ਪਿਆਰ ਆਨੰਦ ਵਿੱਚ ਗੁਰੂ ਘਰ ਆਏ ਹੋ। ਐਸਾ ਆਨੰਦ ਲਈਏ ਕਿ ਫਿਰ ਉਹ ਸਦਾ ਬਰਕਰਾਰ ਰਹੇ। ਅਗਲੇ ਵਰੇ ਫਿਰ ਚਾਰਜ ਹੋਈਏ ਅਸੀਂ। ਮਹਾਰਾਜ ਆਇਆ ਸਫਲ ਕਰਨ। ਬਹੁਤ ਸੇਵਾਵਾਂ ਕੀਤੀਆਂ ਸਿੱਖਾਂ ਨੇ। ਇੱਕ ਇੱਕ ਸਿੱਖ ਜਿੱਥੇ ਜਿੱਥੇ ਸੀ ਨਾ, ਇੰਡੀਵਿਜੂਅਲੀ ਸੰਪਰਦਾਵਾਂ ਜਾਂ ਦਲ ਪੰਥ ਜਾਂ ਜਥੇਬੰਦੀਆਂ ਜਾਂ ਪਿੰਡਾਂ ਦੀਆਂ ਲੰਗਰ ਕਮੇਟੀਆਂ, ਉਹ ਤੇ ਵੱਡੀਆਂ ਗੱਲਾਂ ਹੈ ਹੀ ਸੀ ਨਾ ਜਥੇਬੰਦਕ ਹੋ ਕੇ। ਜਿੱਥੇ ਕੱਲਾ ਕੱਲਾ ਸਿੱਖ ਵੀ ਖੜਾ ਸੀ ਨਾ, ਉਹ ਵੀ ਯਤਨ ਕਰ ਰਿਹਾ ਸੀ ਕਿ ਇੱਕ ਕਾਗਜ਼ ਦਾ ਟੁਕੜਾ ਵੀ ਮੈਂ ਪਿਆ ਧਰਤੀ ਤੋਂ ਚੁੱਕ ਕੇ ਡਸਟਬਿਨ 'ਚ ਪਾ ਦਾਂ। ਉਹਦੀ ਵੀ ਸੇਵਾ ਨੂੰ ਨਮਸਕਾਰ ਹੈ ਜੀ। ਗੱਲ ਤੇ ਭਾਵਨਾ ਦੀ ਹੈ ਨਾ, ਭਾਵਨਾ ਨੂੰ ਨਮਸਕਾਰ ਹੈ। ਮਹਾਰਾਜ ਤੁਹਾਡੀ ਭਾਵਨਾ ਨੂੰ ਫਲ ਲਾਉਣ, ਸਿੱਖੀ ਬਖਸ਼ਣ, ਬਾਣੀ ਬਾਣਾ ਬਖਸ਼ਣ। ਇਹ ਜਜ਼ਬਾਤੀ ਨੌਜਵਾਨ ਬੜੇ ਜਕਾਰੇ ਲਾਉਂਦੇ, ਬੜਾ ਜੋਸ਼ ਜਜ਼ਬਾ। ਸਾਹਿਬਜ਼ਾਦਿਆਂ ਦੇ ਵਾਰਸ ਨੇ, ਸਾਹਿਬਜ਼ਾਦਿਆਂ ਵਰਗੇ ਮੁਖੜੇ ਬਣ ਜਾਣ, ਜੀਵਨ ਬਣ ਜਾਏ। ਸਤਿ ਸ਼੍ਰੀ ਅਕਾਲ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣਗੇ, ਮੈਂ ਤੁਹਾਡੇ ਚਿਹਰਿਆਂ ਚੋਂ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਵੇਖ ਰਿਹਾ। ਮੇਰੇ ਵੀਰੋ, ਵੈਰੀ ਨਾ ਬਣਿਓ ਗੁਰੂ ਦੇ ਸਰੂਪ ਦੇ। ਸਾਹਿਬਜ਼ਾਦਿਆਂ ਦੇ ਪਵਿੱਤਰ ਕਿਰਦਾਰ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਇਓ। ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ। ਭੁੱਲਾਂ ਬਖਸ਼ ਦੇ ਅਸੀਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਰਾਗ ਰਤਨ ਪਰਵਾਰ ਭਰੀਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ। ਕਹੈ ਨਾਨਕ ਆਨੰਦ ਹੋਆ, ਏ ਮਨ ਮੇਰਿਆ। ਹਰ ਨਾਲ ਰਹੋ ਤੂੰ ਮਨ ਮੇਰੇ, ਅੰਗੀਕਾਰ ਉਹ ਕਰੇ ਤੇਰਾ। ਸਭਨਾ ਗੱਲਾਂ ਸਮਰੱਥ ਸੁਆਮੀ, ਕਹੈ ਨਾਨਕ ਮਨ ਮੇਰੇ। ਸਾਚੇ ਸਾਹਿਬਾ ਘਰ ਤਾਂ ਤੇਰਾ ਸਭ ਕਿਛ ਹੈ, ਸਦਾ ਸਿਫਤ ਸਲਾਹ ਤੇਰੀ। ਨਾਮ ਜਿਨ ਕੈ ਮਨ ਵਸਿਆ, ਕਹੈ ਨਾਨਕ ਸੱਚੇ ਸਾਹਿਬ। ਸਾਚ ਨਾਮ ਆਧਾਰ ਮੇਰਾ ਜਿਨ, ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ, ਕਹੈ ਨਾਨਕ ਸੁਣੋ ਸੰਤੋ। ਸੱਚਾ ਨਾਮ ਮੇਰਾ ਆਧਾਰ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਪੰਚ ਦੂਤ ਤੁਧ ਵਸ ਕੀਤੇ, ਧੁਰ ਕਰਮ ਪਾਇਆ ਤੁਧ ਜਿਨ ਕਉ। ਕਹੈ ਨਾਨਕ ਤੈ ਸੁਖ ਹੋਆ, ਆਨੰਦ ਸੁਣੋ ਵਡ ਭਾਗਿਓ। ਪਾਰ ਬ੍ਰਹਮ ਪ੍ਰਭ ਪਾਇਆ, ਦੁਖ ਰੋਗ ਸੰਤਾਪ ਉਤਰੇ।
ਸੰਤ ਸਾਜਨ ਭਏ ਸਰਸੇ ਸੁਣਤੇ ਪੁਨੀਤ ਕਹਤੇ ਪਵਿੱਤ ਬਿਨਵੰਤ ਨਾਨਕ ਗੁਰ ਚਰਨ ਲਾਗੇ ਸੁਣਤੇ ਪੁਨੀਤ ਕਹਤੇ ਪਵਿੱਤ ਗੁਰ ਰਹਿਆ ਪਰ ਬਿਨਵੰਤ ਨਾਨਕ ਗੁਰ ਚਰਨ ਲਾਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂ ਠਾਕੁਰ ਤੁਮ ਪਹਿ ਅਰਦਾਸ ਜਿਉ ਪਿੰਡ ਸਭ ਤੁਮ ਮਾਤ ਪਿਤਾ ਹਮ ਬਾਰਿਕ ਤੇਰੇ ਤੁਮਰੀ ਕਿਰਪਾ ਬਹਿ ਕੋਇ ਨਾ ਜਾਣੈ ਤੁਮਰਾ ਅੰਤ ਉਚੇ ਤੇ ਊਚ ਸਗਲ ਸਮਗਰੀ ਤੁਮਰੈ ਸੂਤਰ ਤਾਰੀ ਤੁਮ ਤੇ ਹੋਏ ਸੋ ਤੁਮਰੀ ਗਤ ਮਿਤ ਤੁਮ ਹੀ ਜਾਨੀ ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ ਸਭ ਥਾਈ ਹੋਏ ਸਹਾਏ। 10ਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਏ। 10 ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੋਹਾਂ ਸਾਹਿਬ ਜਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾਂ ਤਾਹਾਂ ਰਛਿਆ ਰਿਆਇਤ ਦੇਗ ਤੇਗ ਫਤਿਹ ਵਿਰਦ ਕੇ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹਾ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਹੈ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਨ ਨਿਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ। ਆਪ ਜੀ ਕੇ ਹਜੂਰ ਅਰਦਾਸ ਹੈ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀਓ। ਆਪ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ ਸਜੇ ਦੀਵਾਨਾਂ ਅੰਦਰ ਆਸਾ ਜੀ ਦੀ ਵਾਰ ਦੇ ਸ਼ਬਦ ਕੀਰਤਨ ਅੱਜ ਦੇ ਪਾਵਨ ਹੁਕਮਨਾਮੇ ਦੀ ਵਿਚਾਰ 6 ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ। ਸਰਬੱਤ ਦੇ ਕਾਰਜ ਰਾਸ ਕਰਨੇ ਜੀ। ਦਰ ਆਈ ਸੰਗਤ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨੇ। ਤਿਲ ਫੁੱਲ ਭੇਟਾ ਚੱਲਿਆ ਹੋਇਆ ਕਦਮ ਲੇਖੇ ਵਿੱਚ ਲਾਉਣਾ ਜੀ। ਸਭ ਦੀਆਂ ਮਨੋ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ। ਆਪਣੇ ਦਰੋ ਘਰੋ ਗੁਰ ਸਿੱਖੀ ਸੇਵਾ ਸਿਮਰਨ ਭਰੋਸੇ ਦੀ ਦਾਤ ਬਖਸ਼ਿਸ਼ ਕਰਨੀ। ਖਾਲਸਾ ਪੰਥ ਦੀ ਚੜ੍ਹਦੀ ਕਲਾ ਬਖਸ਼ਣੀ ਜੀ। ਆਪ ਜੀ ਕੀ ਹਜ਼ੂਰੀ ਅੰਦਰ ਕੜਾ ਪ੍ਰਸ਼ਾਦ ਦੇਗ ਸਜ ਕੇ ਹਾਜ਼ਰ ਹੈ। ਦਰ ਤੇ ਪ੍ਰਵਾਨ ਹੋਵੇ। ਦਰ ਪਰਵਾਨਿਆ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਕਰੋ ਕਿਰਪਾ ਇਲਾਹੀ ਹੁਕਮ ਬਖਸ਼ੋ। ਸੰਗਤਾਂ ਨੂੰ ਕਿਰਤਾਰਥ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ ਸਭ ਸਿੱਖਨ ਕਾ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਬੋਚ ਹੈ ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੈਂਗੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਨਾਮ। ਚਾਰ ਕੁੰਟ ਦਹਿ ਦਿਸ ਭ੍ਰਮੇ ਥੱਕ ਆਏ ਪ੍ਰਭ ਕੀ ਸ਼ਾਮ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸੋ ਕਹੋ ਟਲ ਗੁਰ ਅਹਨਸ ਸਹਿਜ ਦਰਸ਼ਨ ਪਰਸਿਆ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹੰਦ। ਜਿਸ ਪਾਸ ਬੈਠਿਆ ਸੋਹੀ ਹੈ ਸਭਨਾਂ ਦਾ ਵਿਸਾਹ। ਵਾਹਿਗੁਰੂ ਸਾਹਿਬ ਜੀ ਸੂਹੀ ਮਹੱਲਾ ਪਹਿਲਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵ ਸੀ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਭਾਂਡਾ ਹੱਛਾ ਸੋਏ ਜੋ ਤਿਸ ਭਾਵ ਸੀ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਗੁਰੂ ਦੁਆਰਾ ਹੋਏ ਸੋਝੀ ਪਾਏ ਸੀ।
ਏਤ ਦੁਆਰੈ ਧੋਏ ਹੱਛਾ ਹੋਏ ਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ। ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਜਿਹੇ ਕਰਮ ਕਮਾਏ ਤਿਹਾ ਹੋਏ ਸੀ। ਅੰਮ੍ਰਿਤ ਹਰਿ ਕਾ ਨਾਉ ਆਪ ਵਰਤਾਏ ਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ। ਮਾਨਸ ਕਿਆ ਵਿਚਾਰਾ ਤਿਹ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰ ਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ। ਮਾਨਸ ਕਿਆ ਵਿਚਾਰਾ ਤਿਹ ਲੋਕ ਸੁਣਾਏ ਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰ ਸੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ੁਰੂ ਕਰੋ ਯਾਰ, ਸੰਗਤ ਨੂੰ ਨਾਮ ਜਪਾਣਾ ਪੈ ਰਿਹਾ। ਇਹੀ ਕੰਮ ਅੰਮ੍ਰਿਤ ਵੇਲੇ ਹੁੰਦਾ। ਵਾਹਿਗੁਰੂ ਜੀ ਵਾਹਿਗੁਰੂ ਜੀ। ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ
नंद गुणी निधान गुरु गरीब निवाज गरीब निवाज गरीब निवाज गरीब निवाज। राखा एक हमारा स्वामी राखा एक हमारा स्वामी राखा एक हमारा स्वामी राखा एक हमारा स्वामी सगल कटागा अंतर जामे। सगल कटागा अंतर जामी राखा एक हमारा स्वामी राखा एक हमारा स्वामी। उठत सुखिया बैठत सुखिया उठत सुखिया बैठत सुखिया पाँव नहीं लागे जा ऐसे बुझिया। पाँव नहीं लागे जा ऐसे बुझिया जा ऐसे बुझिया जा ऐसे बुझिया। राखा एक हमारा स्वामी राखा एक हमारा स्वामी राखा एक हमारा स्वामी राखा एक हमारा स्वामी। सोए अचिंता जागे अचिंता अचिंता सोए अचिंता जाग जाग अचिंता जाग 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 सोए अचिंता जाग अचिंता सोए अचिंता जागे अचिंता। सोए अचिंता जागे अचिंता जहाँ कहाँ प्रभ तू बरतंता। जहाँ कहाँ प्रभ तू
ਘਰ ਸੁਖ ਵਸਿਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਬਾਹਰ ਸੁਖ ਪਾਇਆ ਬਾਹਰ ਸੁਖ ਪਾਇਆ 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 ਘਰ ਸੁਖ ਵਸਿਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਗੋ ਨਾਨਕ ਗੁਰ ਮੰਤਰ ਦਰੜਾਇਆ ਪਾਇਆ ਪਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰ ਮੰਤਰ ਦਰੜਾਇਆ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ ਮੰਤਰ ਦ੍ਰਿੜਾਇਆ ਮੰਤਰ ਦ੍ਰਿੜਾਇਆ ਰਾਖਾ ਏਕ ਹਮਾਰਾ ਸੁਆਮੀ ਰਾਖਾ ਏਕ ਹਮਾਰਾ ਸੁਆਮੀ ਰਾਖਾ ਏਕ ਹਮਾਰਾ ਸੁਆਮੀ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ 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 ਘਰ ਸੁਖ ਵਸਿਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ ਰਾਖਾ ਏਕ ਹਮਾਰਾ ਸੁਆਮੀ ਰਾਖਾ ਏਕ ज्योति ज्योत ज्योति ज्योत रली संपूर्ण थी आराम ज्योति ज्योत ज्योति ज्योत रली संपूर्ण थी ज्योति ज्योत ज्योति ज्योत रली संपूर्ण थी संपूर्ण थी
संपूर्ण किया राम, संपूर्ण किया राम। सूरज किरण मिले, जल का जल हुआ राम, जल का जल हुआ राम। आप करता, आप भुगता, आप कारण किया। आप करता, आप करता, आप पुगता, आप कारण किया। आप करता, आप पुगता, आप कारण किया। आप करता, आप करता, आप भुगता, आप कारण किया। बिनवंत नानक सेई जाने, जिन्नी हर रस पिया। आप करता, आप भुगता, आप कारण किया। बिनवंत नानक सेई जाने, जिन्नी हर रस पिया। ज्योति जोत, ज्योति जोत रली, संपूर्ण किया राम, संपूर्ण किया राम, संपूर्ण किया राम, संपूर्ण किया राम, संपूर्ण थिया राम। इश्क मौला, इश्क मौला, मर तुरा मौला।
मौला कुनद इश्क मौला इश्क मौला मरतुरा मौला कुनद इश्क मौला इश्क मौला मरतुरा मौला कुनद इश्क मौला इश्क मौला मरतुरा मौला कुनद भर दो आलम महतरा औला कुनद धर दो आलम महतरा औला कुनद इश्क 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 मौला इश्क मौला मरतुरा मौला कुनद इश्क मौला इश्क मौला मरतुरा मौला कुनद इश्क मौला इश्क मौला मरतुरा मौला कुनद भर दो आलम महतरा औला कुनद भर दो आलम महतरा औला कुनद इश्क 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 मौला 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 इश्क मौला मरतुरा मौला कुनद इश्क मौला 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 इश्क मौला मरतुरा मौला कुनद राजन के राजा महाराजन के महाराजा राजन के राजा महाराजन के महाराजा ऐसो राज छोड़े और दूजा कौन जाए ऐसो राज छोड़े और दूजा कौन जाए राजन के राजा महाराजन के
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਤੁਧ ਬਿਨ ਰੋਗ ਰਜਾਈਆਂ ਦਾ ਓਡਣ, ਨਾਗ ਨਿਵਾਸਾਂ ਦੇ ਰਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਡਣ, ਨਾਗ ਨਿਵਾਸਾਂ ਤੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਯਾਰੜੇ ਦਾ ਸਾਨੂੰ ਸਾਥਰ ਚੰਗਾ, ਪਾਠ ਖੇੜਿਆਂ ਦਾ ਰਹਿਣਾ, ਯਾਰੜੇ ਦਾ ਸਾਨੂੰ ਸਾਥਰ ਚੰਗਾ, ਪਾਠ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ,
दीन दयाल भरोसे तेरे, सब परवार चढ़ाया बेड़े, सब परवार चढ़ाया बेड़े, दीन दयाल भरोसे तेरे, दीन दयाल भरोसे तेरे, सब परवार चढ़ाया बेड़े, सब परवार चढ़ाया बेड़े, दीन दयाल भरोसे तेरे, दीन दयाल भरोसे तेरे। राम जपो जी ऐसे ऐसे, ध्रुव प्रहलाद जपयो हर जैसे। राम जपो जी ऐसे ऐसे, ध्रुव प्रहलाद जपयो हर जैसे, ध्रुव प्रहलाद जपयो हर जैसे, ध्रुव प्रहलाद जपयो हर जैसे, दीन दयाल भरोसे तेरे, दीन दयाल भरोसे तेरे, सब परवार चढ़ाया बेड़े, सब परवार चढ़ाया बेड़े, दीन दयाल भरोसे तेरे, दीन दयाल भरोसे तेरे। जा तिस पावे ता हुक्म मनावे, इस बेड़े को पार लंघावे। जा तिस पावे ता हुक्म मनावे, इस बेड़े को
ऐसी बुद्ध समानी चूक गई फिर आवन जानी। गुर प्रसाद ऐसी बुद्ध समानी चूक गई फिर आवन जानी। कहो कबीर भज सारंग पानी उर्वार पार सब एको जानी। कहो कबीर भज सारंग पानी उर्वार पार सब एको जानी। उर्वार पार सब एको जानी। उर्वार पार सब एको जानी। दीन दयाल भरोसे तेरे दीन दयाल भरोसे तेरे सब परिवार चढ़ाया बेड़े। सब परिवार चढ़ाया बेड़े। दीन दयाल भरोसे तेरे दीन दयाल भरोसे तेरे। गुर प्रसाद ऐसी बुद्ध समानी चूक गई फिर आवन जानी। गुर प्रसाद गुर प्रसाद ऐसी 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 गुर प्रसाद गुर प्रसाद गुर प्रसाद गुर प्रसाद गुर प्रसाद ऐसी बुद्ध समानी चूक गई फिर आवन जानी। गुर प्रसाद ऐसी बुद्ध समानी चूक गई फिर आवन जानी। गुर प्रसाद ऐसी बुद्ध समानी चूक गई फिर आवन जानी। कहो कबीर भज सारंग पानी उर्वार पार सब एको जानी।
ਦਇਆਲ ਭਰੋਸੇ ਤੇਰੇ, ਦੀਨ ਦਇਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ, ਸਭ ਪਰਿਵਾਰ ਚੜਾਇਆ ਬੇੜੇ, ਦੀਨ ਦਇਆਲ ਭਰੋਸੇ ਤੇਰੇ, ਦੀਨ ਦਇਆਲ ਭਰੋਸੇ राम जपो जी ऐसे ऐसे ध्रु प्रहलाद जपयो हर जैसे। राम जपो राम जपो राम जपो राम जपो जी ऐसे ऐसे ध्रु प्रहलाद जपयो हर जैसे। राम जपो राम जपो राम जपो राम जपो राम जपो जी ऐसे ऐसे ध्रु प्रहलाद जपयो हर जैसे। ध्रु प्रहलाद जपयो हर जैसे। ध्रु प्रहलाद जपयो हर जैसे। दीन दयाल भरोसे तेरे, दीन दयाल भरोसे तेरे, सब परिवार चढ़ाया बेड़े, सब परिवार चढ़ाया बेड़े, दीन दयाल भरोसे तेरे, दीन दयाल बड़ी बड़ी बड़ा पार तेरा मर्तबा, रंग प्रंग अनेक न जपन करतबा, जिया अंदर जियो सबकी जाला, सबकी तेरा रस तेरा करपरा, तेरे कर आनंद बधाई तुद कर, मान मता तेरे अपना आप कर, सर्ब कला भरपूर दी सहजत कथा, नानक दासन दास तुद आगे बिन बता बिन बता। पौड़ी वड्डी वड्डाया पार तेरा मर्तबा, रंग प्रंग अनेक न जापन करतबा, जिया इंद्र जियो सब की जान ला, सब किश तेरे वस तेरा कर भला, तेरा घर आनंद ਵਧਾਈ ਤੁਧ ਕਰ, ਮਾਣ ਮਾਤਾ ਤੇਜ ਆਪਣਾ ਆਪ ਜਰ, ਸਰਬ ਕਲਾ ਭਰਪੂਰ ਦੀ ਸਹਿਜਤ ਕਥਾ, ਨਾਨਕ ਦਾਸਨ ਦਾਸ ਤੁਦੇ ਆਗੇ ਬਿਨਵਤਾ ਸਲੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ, ਚੰਗੇ ਆਇਆ ਬੁਰੇ ਆਇਆ, ਵਾਚੈ ਧਰਮ ਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਰੇ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰਥ ਡੋਲਨ ਤੇ ਰਾਖੋ ਪ੍ਰਭੂ ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸ਼ਰਨਾਏ ਨਾਨਕ ਕੀ ਪ੍ਰਭ ਬੇਨਤੀ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਜੋ ਤੋ ਪ੍ਰੇਮ ਖਿਲਨ ਕਾ ਚਾਓ ਸਿਰ ਤਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀ ਜੈ ਇਤ ਮਾਰਗ ਪੈਰ ਤਰੀ ਜੈ ਸਿਰ ਦੀਜੈ ਕਾਨ ਨ ਕੀਜੈ ਉਡ ਹੋ ਨ ਕਾਗਾ ਕਾਰੇ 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 ਵੇਗ ਮਲੀ ਜੈ ਆਪਣੇ ਰਾਮ ਪਿਆਰੇ ਵੇਗ ਮਲੀ ਜੈ ਆਪਣੇ ਰਾਮ ਪਿਆਰੇ ਉਡ ਹੋ ਨ ਕਾਗਾ ਕਾਰੇ ਉਡ ਹੋ ਨ ਕਾਗਾ ਕਾਰੇ ਵੇਗ ਮਲੀ ਜੈ ਆਪਣੇ ਰਾਮ ਪਿਆਰੇ ਵੇਗ ਮਲੀ ਜੈ ਆਪਣੇ ਰਾਮ ਪਿਆਰੇ ਉਡ ਹੋ ਨ ਕਾਗਾ ਕਾਰੇ ਉਡ ਹੋ ਨ ਕਾਗਾ ਕਾਰੇ ਪੰਥ ਨਿਹਾਰੇ ਕਾਮਨੀ ਪੰਥ ਨਿਹਾਰੇ ਕਾਮਨੀ ਲੋਚਨ ਪਰੀ ਲਿਉ ਸਾਸਾ ਲੋਚਨ ਪਰੀ ਲਿਉ ਸਾਸਾ ਉਰ ਨ ਪੀਜੇ ਪਗ ਨ ਖੀਸੇ ਉਰ ਨ ਪੀਜੇ
हर दर्शन की आसा। हर दर्शन की आसा, हर दर्शन की आसा, हर दर्शन की आसा। उठो न काका कारे, उठो न काका कारे। बेग मली जय अपने राम प्यारे। बेग मली जय अपने राम प्यारे। उठो न काका कारे, उठो न काका कारे। कह कबीर जीवन पद कारण। कह कबीर जीवन पद कारण। हर की भगत करी जय। हर की भगत करी जय। एक आधार नाम नारायण। एक आधार नाम नारायण। रस न राम रवि जय। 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 उठो न काका कारे, उठो न काका कारे। बेग मली जय अपने राम प्यारे। बेग मली जय अपने राम प्यारे। उठो न काका कारे, उठो न काका कारे। उठो न काका, उठो न काका, उठो न काका कारे। दुख पंजन तेरा नाम जी। दुख पंजन तेरा नाम। दुख पंजन तेरा नाम जी। दुख पंजन तेरा नाम। दुख पंजन तेरा नाम जी। दुख पंजन तेरा नाम। आठ पहर आराधिए।
ਗੁਰ ਗਿਆਨ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਜਿਤ ਕਟ ਵਸੇ ਪਾਰ ਬ੍ਰਹਮ ਜਿਤ ਕਟ ਵਸੇ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨਾ ਆਵਈ ਜਮ ਕੰਕਰ ਨੇੜ ਨਾ ਆਵਈ ਰਸਨਾ ਹਰ ਗੁਣ ਗਾਓ ਰਸਨਾ ਹਰ ਗੁਣ ਗਾਓ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਠ ਪਹਿਰ ਆਰਾਧੀਏ ਆਠ ਪਹਿਰ ਆਰਾਧੀਏ ਪੂਰਨ ਸਤ ਗੁਰ ਗਿਆਨ ਪੂਰਨ ਸਤ ਗੁਰ ਗਿਆਨ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਸੇਵਾ ਸੁਰਤ ਨਾ ਜਾਣੀਆ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਨਾ ਜਾਪੈ ਆਰਾਧ ਓਟ ਤੇਰੀ
ਆਗਾਦ। ਮੇਰੇ ਠਾਕੁਰ ਅਗਮ ਆਗਾਦ, ਦੁਖ ਪੰਜਨ ਤੇਰਾ ਨਾਮ ਜੀ, ਦੁਖ ਪੰਜਨ ਤੇਰਾ ਨਾਮ, ਦੁਖ ਪੰਜਨ ਤੇਰਾ ਨਾਮ ਜੀ, ਦੁਖ ਪੰਜਨ ਤੇਰਾ ਨਾਮ। ਆਠ ਪਹਿਰ ਆਰਾਧੀਏ, ਆਠ ਪਹਿਰ ਆਰਾਧੀਏ, ਪੂਰਨ ਸਤ ਗੁਰ ਗਿਆਨ। ਪੂਰਨ ਸਤ ਗੁਰ ਗਿਆਨ, ਦੁਖ ਪੰਜਨ ਤੇਰਾ ਨਾਮ ਜੀ, ਦੁਖ ਪੰਜਨ ਤੇਰਾ ਨਾਮ, ਦੁਖ ਪੰਜਨ ਤੇਰਾ ਨਾਮ ਜੀ, ਦੁਖ ਪੰਜਨ ਤੇਰਾ ਨਾਮ। ਪਏ ਕਿਰਪਾਲ ਗੁਸਾਈਆਂ, ਪਏ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ, ਨਠੇ ਸੋਗ ਸੰਤਾਪ, ਤਤੀ ਬਾਹੁ ਨ ਲੱਗਈ, ਤਤੀ ਬਾਹੁ ਨ ਲੱਗਈ, ਸਤ ਗੁਰ ਰਖੇ ਆਪ। ਸਤ ਗੁਰ ਰਖੇ ਆਪ, ਦੁਖ ਪੰਜਨ ਤੇਰਾ ਨਾਮ ਜੀ, ਦੁਖ ਪੰਜਨ ਤੇਰਾ ਨਾਮ, ਦੁਖ ਪੰਜਨ ਤੇਰਾ ਨਾਮ ਜੀ, ਦੁਖ ਪੰਜਨ ਤੇਰਾ ਨਾਮ। ਆਠ ਪਹਿਰ ਆਰਾਧੀਏ, ਆਠ ਪਹਿਰ ਆਰਾਧੀਏ, ਪੂਰਨ ਸਤ ਗੁਰ ਗਿਆਨ। ਪੂਰਨ ਸਤ ਗੁਰ ਗਿਆਨ, ਦੁਖ ਪੰਜਨ ਤੇਰਾ ਨਾਮ ਜੀ,
तेरा नाम, दुख पंजन तेरा नाम जी, दुख पंजन तेरा नाम। गुर नारायण दयो गुर, गुर नारायण दयो गुर, गुर सच्चा सिरजनहार। गुर सच्चा सिरजनहार, गुर तुठे सब किछ पाया। गुर तुठे सब किछ पाया, जन नानक सद बलिहार। जन नानक सद बलिहार, दुख पंजन तेरा नाम जी, दुख पंजन तेरा नाम, दुख पंजन तेरा नाम जी, दुख पंजन तेरा नाम। आठ पहर आराधिए, आठ पहर आराधिए, पूरन सतगुर ज्ञान। पूरन सतगुर ज्ञान, दुख पंजन तेरा नाम जी, दुख पंजन तेरा नाम, दुख पंजन तेरा नाम जी, दुख पंजन तेरा नाम, दुख पंजन तेरा नाम, दुख पंजन तेरा नाम। जिन के चोले रतड़े प्यारे, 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 कंत तेना के पार
ते नाके पास जिनके चोले रतड़े प्यारे जिनके चोले रतड़े प्यारे कंत ते नाके पास कंत ते नाके पास जिनके चोले रतड़े प्यारे जिनके चोले रतड़े प्यारे तोड़ते ना कीजे मिले जी तोड़ते ना कीजे मिले जी कहो नानक की अरदास कहो नानक की अरदास जिनके चोले रतड़े प्यारे जिनके चोले रतड़े प्यारे कंत ते नाके पास कंत ते नाके पास जिनके चोले रतड़े प्यारे जिनके चोले रतड़े प्यारे एहो तन माया पाहिया प्यारे एहो तन माया पाहिया प्यारे लितड़ा लब रंगाए लितड़ा लब रंगाए मेरे कंत न पावे चोलड़ा प्यारे मेरे कंत न पावे चोलड़ा प्यारे क्यों तन से जाए क्यों तन से जाए जिनके चोले रतड़े प्यारे जिनके चोले रतड़े प्यारे कंत ते नाके पास
ਕੰਤ ਤੇਨਾ ਕੇ ਪਾਸ ਜਿਨ ਕੇ ਚੋਲੇ ਰਤੜੇ ਪਿਆਰੇ ਜਿਨ ਕੇ ਚੋਲੇ ਰਤੜੇ ਪਿਆਰੇ ਹੋ ਕੁਰਬਾਨ ਜਾਉ ਮਿਹਰਬਾਨਾ ਹੋ ਕੁਰਬਾਨ ਜਾਉ ਮਿਹਰਬਾਨਾ ਹੋ ਕੁਰਬਾਨ ਜਾਉ ਹੋ ਕੁਰਬਾਨ ਜਾਉ ਹੋ ਕੁਰਬਾਨ ਜਾਉ ਤਿਨਾ ਕੇ ਹੋ ਕੁਰਬਾਨ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ ਲੈਣ ਜੋ ਤੇਰਾ ਨਾਉ ਲੈਣ ਜੋ ਤੇਰਾ ਨਾਉ ਤਿਨਾ ਕੇ ਲੈਣ ਜੋ ਤੇਰਾ ਨਾਉ ਤਿਨਾ ਕੇ ਹੋ ਸਦ ਕੁਰਬਾਨ ਜਾਉ ਹੋ ਸਦ ਕੁਰਬਾਨ ਜਾਉ ਜਿਨ ਕੇ ਚੋਲੇ ਰਤੜੇ ਪਿਆਰੇ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤੇਨਾ ਕੇ ਪਾਸ ਕੰਤ ਤੇਨਾ ਕੇ ਪਾਸ ਜਿਨ ਕੇ ਚੋਲੇ ਰਤੜੇ ਪਿਆਰੇ ਜਿਨ ਕੇ ਚੋਲੇ ਰਤੜੇ ਪਿਆਰੇ ਕਾਇਆ ਰੰਗਣ ਜੇਥੀਏ ਪਿਆਰੇ ਕਾਇਆ ਰੰਗਣ ਜੇਥੀਏ ਪਿਆਰੇ ਪਾਏ ਨਾਮ ਵਜੀਠ ਪਾਏ ਨਾਮ ਵਜੀਠ ਰੰਗਣ ਵਾਲਾ ਜੇ ਰੰਗੇ ਸਾਹਿਬ ਰੰਗਣ ਵਾਲਾ ਜੇ ਰੰਗੇ ਸਾਹਿਬ ਐਸਾ ਰੰਗ ਨਾ ਦੀਠ
जिन के चोले रतड़े प्यारे, जिन के चोले रतड़े प्यारे, कंत तेना के पास। कंत तेना के पास, जिन के चोले रतड़े प्यारे, जिन के चोले रतड़े प्यारे। तोड़ते ना की जे मिले जी, तोड़ते ना की जे मिले जी, कहूँ नानक की अरदास। कहूँ नानक की अरदास, जिन के चोले रतड़े प्यारे, जिन के चोले रतड़े प्यारे, कंत तेना के पास। कंत तेना के पास, जिन के चोले रतड़े प्यारे, जिन के चोले रतड़े प्यारे। आपे साजे आपे रंगे, आपे साजे आपे रंगे, आपे नदर करे। आपे नदर करे, नानक कामन कंते पावे। नानक कामन कंते पावे, आपे ही रावे। आपे ही रावे, जिन के चोले रतड़े प्यारे, जिन के चोले रतड़े प्यारे, कंत तेना के पास। कंत तेना के पास, जिन के चोले रतड़े प्यारे,
ਅਰਦਾਸ। ਕਹੋ ਨਾਨਕ ਕੀ ਅਰਦਾਸ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤੇ ਨਾ ਕੇ ਪਾਸ। ਕੰਤ ਤੇ ਨਾ ਕੇ ਪਾਸ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ, ਜਿਨ ਕੇ ਚੋਲੇ, ਜਿਨ ਕੇ ਚੋਲੇ ਰਤੜੇ ਪਿਆਰੇ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਸੱਚਾ ਸਿਰਜਣ ਹਾਰਾ, ਸੱਚਾ ਸਿਰਜਣ ਹਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਸਤਿਗੁਰ ਪਾਸ ਬੇਨੰਤੀਆਂ, ਸਤਿਗੁਰ ਪਾਸ ਬੇਨੰਤੀਆਂ। ਮਿਲੇ ਨਾਮ ਆਧਾਰਾ, ਮਿਲੇ ਨਾਮ ਆਧਾਰਾ। ਤੋਠਾ ਸੱਚਾ ਪਾਤਸ਼ਾਹੋ, ਤੋਠਾ ਸੱਚਾ ਪਾਤਸ਼ਾਹੋ। ਤਾਪ ਗਿਆ ਸੰਸਾਰਾ, ਤਾਪ ਗਿਆ ਸੰਸਾਰਾ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ। ਸੱਚਾ ਸਿਰਜਣ ਹਾਰਾ, ਸੱਚਾ ਸਿਰਜਣ ਹਾਰਾ। ਭਗਤਾਂ ਕੀ ਟੇਕ
टेक तू संतां की ओट तू भगतां की टेक तू संतां की ओट तू सच तेरी समगरी सच तेरी समगरी सच तेरा दरबारा सच तेरा दरबारा सच तेरे खाजीने सच तेरे खाजीने सच तेरा पसारा सच तेरा पसारा भगता की टेक तू संता की ओट तू भगता की टेक तू संता की ओट तू सच्चा सिरजन हारा सच्चा सिरजन हारा भगता की टेक तू संता की ओट तू भगता की टेक तू संता की ओट तू तेरा रूप अगम है तेरा रूप अगम है अनूप तेरा दरसारा अनूप तेरा दरसारा हो कुर्बानी तेरिया सेवका हो कुर्बानी तेरिया सेवका जिन हर नाम प्यारा जिन हर नाम प्यारा भगता की टेक तू संता की ओट तू भगता की टेक तू संता की ओट तू सच्चा सिरजन हारा सच्चा सिरजन हारा भगता की टेक तू संता की ओट तू भगता की टेक तू संता की ओट तू
ਜਾਂ ਪਾਇਆ ਗਮ ਅਪਾਰਾ ਗੁਰ ਨਾਨਕ ਮਿਲਿਆ ਪਾਰ ਬ੍ਰਹਮ ਗੁਰ ਨਾਨਕ ਮਿਲਿਆ ਪਾਰ ਬ੍ਰਹਮ ਤੇਰਿਆ ਚਰਨਾ ਕੋ ਬਲਿਹਾਰਾ ਤੇਰਿਆ ਚਰਨਾ ਕੋ ਬਲਿਹਾਰਾ ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ ਤੂੰ ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ ਤੂੰ ਸੱਚਾ ਸਿਰਜਣ ਹਾਰਾ ਸੱਚਾ ਸਿਰਜਣ ਹਾਰਾ ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ ਤੂੰ ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ ਤੂੰ ਸੱਚਾ ਸਿਰਜਣ ਹਾਰਾ ਸੱਚਾ ਸਿਰਜਣ ਹਾਰਾ ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ ਤੂੰ ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ ਤੂੰ ਭਗਤਾਂ ਕੀ ਟੇਕ ਤੂੰ ਭਗਤਾਂ ਕੀ ਟੇਕ ਤੂੰ ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ ਤੂੰ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਸਿਰ ਸ਼ਾਹ ਪਾਤਸ਼ਾਹ ਨੇ ਚਲ ਚੌਰ ਛਤ ਪੌੜੀ ਵੱਡਿਓ ਵੱਡਾ ਪਾਰ ਤੇਰਾ ਮਰਤਬਾ ਰੰਗ ਪ੍ਰਾਗ ਅਨੇਕ ਨ ਜਪਨ ਕਰਤਬਾ ਜੀਆਂ ਅੰਦਰ ਜੀਓ ਸਭ ਜਾਣਦਾ ਸਭ ਕਿਸ ਤੇਰੇ ਬਸ ਤੇਰਾ ਕਰ ਪਾਲਾ ਤੇਰੇ ਕਰ ਆਨੰਦ ਵਧਾਈ ਤੁਧ ਕਰ ਮਾਨ ਮਹਤਾ ਤੇ ਜਪਨਾ ਆਪ ਜਰ ਸਰਬ ਕਲਾ ਭਰਪੂਰ ਦੀਸੈ ਜਤ ਕਤਾ ਨਾਨਕ ਦਾਸਨ ਦਾਸ ਤੁਧ ਆਗੇ ਬਿਨ ਬਤਾ ਪੌੜੀ ਵੱਡੀਓ ਵੱਡਾ ਅਪਾਰ ਤੇਰਾ ਮਰਤਬਾ ਰੰਗ ਪਰੰਗ ਨੇਕ ਨ ਜਪਨ ਕਰਤਬਾ ਜੀਆਂ ਅੰਦਰ ਜੀਓ ਸਭ ਕਿਛ ਜਾਣ ਲਾ ਸਭ ਕਿਛ ਤੇਰੇ ਵਸ ਤੇਰਾ ਕਰ ਭਲਾ ਤੇਰੇ ਕਰ ਆਨੰਦ ਵਧਾਈ ਤੁਧ ਕਰ ਮਾਣ ਮਖਤਾ ਤੇ ਜਪਣਾ ਆਪ ਜਰ ਸਰਬ ਕਲਾ ਭਰਪੂਰ ਦਿਸੈ ਜਤ ਕਤਾ ਨਾਨਕ ਦਾਸਨ ਦਾ ਤੁਧ ਆਗੇ ਬਿਨ ਬਤਾ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖੀ ਉਜਲੇ
ਕੀਤੀ ਛੁੱਟੀ ਨਾਲ, ਜਿਨੇ ਨਾਮ ਤੇ ਆਇਆ, ਗਏ ਮਸ਼ਕਤ ਕਾਲ। ਨਾਨਕ ਤੇ ਮੁਖੀ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਸ਼੍ਰੀ ਵਾਹਿਗੁਰੂ दंडौत बंधन आने के बाद सर्व कला समरथ डोलन तेरा को प्रभु नानक दे नेओ
ਦੀ ਓਟ ਨੇ ਆਸਰਿਆਂ ਦਾ ਆਸਰਾ ਡੰਡੋਤ ਬੰਧਨ ਅਨੇਕ ਬਾਰ ਸਰਬ ਕਲਾ ਸਮਰੱਥ ਡੋਲਨ ਤੇ राखो प्रभु नानक दे कर हथ पूरा प्रभ आराध्या पूरा जाता नानक पूरा पाया पूरे के गुण गाओ पूरे के गुण गाओ आनंद गुणी निधान धन धन साहिब श्री गुरु ग्रंथ साहिब जीओ महाराज वाहिगुरु। कवन गुण प्राण पात मिलो मेरी माँ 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 कवन गुण प्राण पात मिलो मेरी कवन गुण प्राण पात मिलो मेरी माँ कवन गुण प्राण पात मिलो मेरी माँ कवन गुण प्राण पात मिलो मेरी माँ कवन गुण प्राण पात रूपहीन बोध बलहीन रूपहीन बोध बलहीन मोहे परदेसन दूर ते आई मोहे परदेसन दूर ते आई कवन गुण प्राण पात मिलो मेरी माँ कवन गुण प्राण पात मिलो मेरी माँ कवन गुण प्राण पात मिलो मेरी माँ कवन गुण प्राण पात मिलो मेरी माँ। रूपहीन बोध बलहीन रूपहीन बोध बलहीन मोह परदेसन दूर ले आई मोह परदेसन दूर ले आई कवन गुण प्राण पात मिलो मेरी माँ कवन गुण प्राण पात मिलो मेरी माँ कवन गुण प्राण पात मिलो मेरी माँ कवन गुण प्राण पात मिलो मेरी माई मिलो मेरी माई कवन गुण प्राण पात मिलो मेरी माई कवन गुण प्राण कवन गुण प्राण पात कवन गुण प्राण पात मिलो मेरी माई मिलो मेरी
मोहे अनाथ की कर हो समाई, कवन गुण प्राण भक्त मिलो मेरी माई, कवन गुण प्राण भक्त मिलो मेरी माई, कवन गुण प्राण भक्त मिलो मेरी माई। खोजत खोजत भई बैरागन, खोजत खोजत भई बैरागन, प्रभ दर्शन को हो फिरत तिसाई, प्रभ दर्शन को हो फिरत तिसाई, दीन दयाल कृपाल प्रभ नानक, दीन दयाल कृपाल प्रभ नानक, साध संग मेरी जलन बुझाई, साध संग मेरी जलन बुझाई, दीन दयाल कृपाल प्रभ नानक, दीन दयाल कृपाल प्रभ नानक, साध संग मेरी जलन बुझाई, कवन गुण प्राण भक्त मिलो मेरी माई, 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 कवन गुण प्राण भक्त मिलो मेरी माई। दीन दयाल कृपाल प्रभ नानक, दीन दयाल कृपाल प्रभ नानक, दीन दयाल कृपाल प्रभ नानक, साध संग मेरी जलन बुझाई, दीन दयाल कृपाल प्रभ नानक, साध संग मेरी जलन बुझाई, कवन गुण प्राण पद मिलो मेरी माई, कवन गुण प्राण पद मिलो मेरी माई, रूपहीन बुध बलहीनी मोह परदेसन दूर आई, नाहिन दर्पण जोबन माती मोह अनाथ की करो समाई, खोजत खोजत भई बैरागन, प्रभ दर्शन को फिरत तिसाई, दीन दयाल कृपाल प्रभ नानक, दीन दयाल कृपाल प्रभ नानक, दीन दयाल कृपाल प्रभ नानक, साध संग मेरी जलन बुझाई, साध संग मेरी जलन बुझाई, साध संग मेरी जलन बुझाई, दीन दयाल कृपाल प्रभ नानक, दीन दयाल कृपाल प्रभ नानक, साध संग मेरी जलन बुझाई, साध संग मेरी जलन बुझाई, कवन गुण प्राण पद मिलो मेरी माँ, कवन गुण प्राण पद मिलो मेरी माँ, कवन गुण प्राण पद मिलो मेरी माँ, रूपहीन बुध बलहीनी, रूपहीन बुध बलहीनी, रूपहीन बुध बलहीनी, रूपहीन बुध बलहीनी मोह परदेसन दूर ते आई, रूपहीन बुध बलहीनी मोह परदेसन दूर ते आई, नाहिन दर्पण जोबन माती मोह नाथ की करो समाई, खोजत खोजत पई बरागन प्रभ दर्शन को फिरत साई, दीन दयाल कृपाल प्रभ नानक, सार संग मेरे जलन बुझाई, दीन दयाल कृपाल प्रभ नानक, सार संग मेरे जलन बुझाई,
दीन दयाल कृपाल प्रभु नानक दीन दयाल कृपाल प्रभु नानक साध संग मेरी जलन बुझाई साध संग मेरी जलन बुझाई कवन गुण प्राण पद कवन गुण प्राण पद कवन गुण प्राण मिलो मेरी माई मिलो मेरी माई कवन गुण प्राण पत मिलो मेरी माई मिलो मेरी माई। एह पुपत सब दिवस चार के झूठे करत दिवाजा को हर समान नहीं राजा नहीं राजा नहीं राजा। एह पुपत सब दिवस चार एह पुपत सब दिवस चार के झूठे करत दिवाजा को हर समान नहीं राजा नहीं राजा नहीं राजा को हर समान नहीं राजा नहीं राजा नहीं राजा। एह पुपत सब दिवस चार के झूठे करत दिवाजा एह पुपत सब दिवस चार के झूठे करत दिवाजा को हर समान नहीं राजा नहीं राजा नहीं राजा को हर समान नहीं राजा नहीं राजा नहीं राजा। तेरो जन होए सोए कत डोले तीन पवन पर छा जा तेरो जन होए सोए कत पवन पर छा जा हाथ पसार सके को जन को बोल सके ना अंदाजा
चेत अचेत मूड मन मेरे बाजे अनहद बाजा। चेत अचेत मूड मन मेरे बाजे अनहद बाजा। कहे कबीर संसा भ्रम चूको ध्रुव प्रहलाद निवाजा। चेत अचेत मूड मन मेरे बाजे अनहद बाजा। कहे कबीर संसा भ्रम चूको ध्रुव प्रहलाद निवाजा। एह भूपत सब दिवस चार के झूठे करत दिवाजा। एह भूपत सब दिवस चार के झूठे करत दिवाजा। हर समान नहीं राजा, नहीं राजा, नहीं राजा। हर समान नहीं राजा, नहीं राजा, नहीं राजा। देह भूपत सब दिवस चार के झूठे करत दिवाजा। देह भूपत सब दिवस चार के झूठे करत दिवाजा। हर समान नहीं राजा, नहीं राजा, नहीं राजा। हर समान नहीं राजा, नहीं राजा, नहीं राजा। चेत अचेत मूड मन मेरे बाजे अनहद बाजा। चेत अचेत बाजे अनहद बाजा। कह कबीर संसा भ्रम चूको ध्रुव प्रहलाद निवाजा। ध्रुव प्रहलाद निवाजा। कह कबीर संसा भ्रम चूको ध्रुव प्रहलाद निवाजा। कह कबीर संसा भ्रम चूको ध्रुव प्रहलाद निवाजा। देह भूपत सब दिवस चार के झूठे करत दिवाजा। देह भूपत सब दिवस चार के झूठे करत दिवाजा। हर समान नहीं राजा, नहीं राजा, नहीं राजा। हर समान नहीं राजा, नहीं राजा, नहीं राजा। एह भूपत सब दिवस चार के झूठे करत दिवाजा। एह भूपत सब दिवस चार
जो तो प्रेम खेलन का जाओ, सिर तर तली गली मेरी आओ। जो तो प्रेम खेलन का जाओ, सिर तर तली गली मेरी आओ। जो तो प्रेम खेलन का जाओ, सिर तर तली गली मेरी आओ। जो तो प्रेम खेलन का जाओ, सिर तर तली गली मेरी आओ। जो तो प्रेम खेलन का जाओ, सिर तर तली गली मेरी आओ। इत मार्ग पैर तरी जय, इत मार्ग पैर तरी जय, सिर दी जगान न कीजे, सिर दी जगान न कीजे। जो तो प्रेम खेलन का जाओ, सिर तर तली गली मेरी आओ। जो तो प्रेम खेलन का जाओ, सिर तर तली गली मेरी आओ। जो तो प्रेम खेलन का जाओ, सिर तर तली गली मेरी आओ।
मार्ग पैर धरी जय, सिर दीजै कान न कीजै। इत मार्ग पैर धरी जय, सिर दीजै कान न कीजै। जो तो प्रेम खिलन का जाओ, सिर तर तली गली मेरी आओ। जो तो प्रेम खिलन का जाओ, सिर तर तली गली मेरी आओ। सिर तर तली गली मेरी आओ। सिर तर तली गली मेरी आओ। वाहेगुरु। सिमर मना राम नाम चितारे, बस रहे हृदय गुर चरण प्यारे। भूले मार्ग जिन है बताया, भूले मार्ग जिन है बताया। ऐसा गुर, ऐसा गुर, ऐसा गुर वड पागी माया। भूले मार्ग जिन है बताया, भूले मार्ग जिन है बताया। ऐसा गुर, ऐसा गुर, ऐसा गुर वड पागी पाया। ऐसा गुर, ऐसा गुर, ऐसा गुर वड पागी पाया। सिमर मना राम नाम चितारे, बस रहे हृदय गुर चरण प्यारे। सिमर मना राम नाम चितारे, बस रहे हृदय गुर चरण प्यारे। भूले मार्ग जिन है बताया, भूले मार्ग जिन है बताया। ऐसा गुर, ऐसा गुर, ऐसा गुर वड पागी पाया। ऐसा गुर, ऐसा गुर, ऐसा गुर वड पागी पाया। सिमर मना राम नाम चितारे, राम नाम, राम नाम
बस रहे हृदय गुर चरण प्यारे। भूले मार्ग जिन है बताया, भूले मार्ग जिन है बताया। ऐसा गुर ऐसा गुर ऐसा गुर बट भागी पाया। ऐसा गुर ऐसा गुर ऐसा गुर बट भागी पाया। काम क्रोध लोभ मोह मन लीना। काम क्रोध लोभ मोह मन लीना। बंधन काट मुकत गुर कीना। काम क्रोध लोभ मोह मन लीना। बंधन काट मुकत गुर दीना। भूले मार्ग जिन है बताया, भूले मार्ग जिन है बताया। ऐसा गुर ऐसा गुर ऐसा गुर बट भागी पाया। ऐसा गुर ऐसा गुर ऐसा गुर बट भागी पाया। मार्ग जिन है बताया, भूले मार्ग जिन है बताया। ऐसा गुर बट भागी पाया। ऐसा गुर बट भागी पाया। दुख सुख करते जन्म फुन मुआ। दुख सुख करते दुख सुख करते जन्म फुन मुआ। दुख सुख करते जन्म फुन मुआ। चरण कमल चरण कमल गुर आश्रम दिया। दुख सुख करत जन्म फुन मुआ। दुख सुख करत जन्म फुन मुआ। चरण कमल गुर आश्रम दिया। दुख सुख करत जन्म फुन मुआ। दुख सुख करत
ਸਿਮਰ ਮਨਾ ਰਾਮ ਨਾਮ ਚਿਤਾਰੇ ਸਿਮਰ ਮਨਾ ਰਾਮ ਨਾਮ ਚਿਤਾਰੇ ਬਸ ਰਹੇ ਹਿਰਦੈ ਗੁਰ ਚਰਨ ਪਿਆਰੇ ਬਸ ਰਹੇ ਹਿਰਦੈ ਗੁਰ ਚਰਨ ਪਿਆਰੇ ਭੋਲੇ ਮਾਰਗ ਜਿਨ ਹੈ ਬਤਾਇਆ ਭੋਲੇ ਮਾਰਗ ਜਿਨ ਹੈ ਬਤਾਇਆ ਐਸਾ ਗੁਰ ਐਸਾ ਗੁਰ ਐਸਾ ਗੁਰ ਵਡ ਭਾਗੀ ਪਾਇਆ ਐਸਾ ਗੁਰ ਐਸਾ ਗੁਰ ਐਸਾ ਗੁਰ ਵਡ ਭਾਗੀ ਪਾਇਆ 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 ਵਾਹਿਗੁਰੂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਹਾਲ ਮੁਰੀਦਾਂ ਦਾ ਕਹਿਣਾ ਕਹਿਣਾ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਯਾਰੜੇ ਦਾਸ ਨੂੰ ਸਥਰ ਚੰਗਾ ਪਾਠ ਖੇੜਿਆ ਦਾ ਰਹਿਣਾ ਯਾਰੜੇ ਦਾਸ ਨੂੰ ਸਥਰ ਚੰਗਾ
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਸਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, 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 ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸਖਰ ਚੰਗਾ,
ਦਾਨ ਦਾ ਕਹਿਣਾ ਵਾਹਿਗੁਰੂ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹੋ ਨਿਸ਼ਚਲ ਚਾਰ ਛਤ। ਔੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ, ਰੰਗ ਰੰਗ ਨੇ ਪ੍ਰਜਾ ਪ੍ਰਗਟਵਾ। ਜੀਆਂ ਅੰਦਰ ਜੀਓ ਸਭ ਕੀ ਜਾਣਦਾ, ਸਭ ਕੀ ਤੇਰੇ ਵਾਸ ਤੇਰਾ ਕਰ ਭਲਾ। ਤੇਰੇ ਕਰ ਨਰ ਵਧਾਈ ਤੁਧ ਕਰ, ਮਾਨ ਮਤਾ ਤੇਰੇ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦੀ ਸਹਿਜਤ ਕਥਾ, ਨਾਨਕ ਦਾਸ ਨਿਦਾਸ ਤੁਧ ਆਗੇ ਬਿਨ ਬਤਾ, ਤੁਧ ਆਗੇ ਬਿਨ ਬਤਾ। ਪੌੜੀ ਵੱਡੀ ਵੱਡਾ ਅਪਾਰ ਤੇਰਾ ਮਰਤਬਾ, ਰੰਗ ਫਰੰਗ ਅਨੇਕ ਨਾ ਜਾਪਣ ਕਰਤਬਾ। ਜੀਆਂ ਅੰਦਰ ਜੀਓ ਸਭ ਕੀ ਜਾਣ ਲਾ, ਸਭ ਕਿਛ ਤੇਰੇ ਵਸ ਤੇਰਾ ਕਰ ਭਲਾ। ਤੇਰੇ ਕਰ ਆਨੰਦ ਵਿਧਾਈ ਤੁਧ ਕਰ ਮਾਣ ਮਹਤਾ ਤੇ, ਜੇ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦੀ ਸਹਿਜਤ ਕਥਾ, ਨਾਨਕ ਦਾਸਨ ਦਾਸ ਤੁਧ ਆਗੇ ਬਿਨ ਵਤਾ ਸਲੋ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿ